ਮੇਰੇ ਪੰਜਾਬ 600 AM ਤੇ ਨਿੱਘਾ ਹਾਰਦਿਕ ਸਵਾਗਤ ਹੈ। ਮੈਂ ਤੁਹਾਡਾ ਮੇਜ਼ਬਾਨ ਹਰਜੀਤ ਸਿੰਘ ਗਿੱਲ ਦਾ ਹਰਜੀਤ ਸਿੰਘ ਗਿੱਲ ਸ਼ੋਅ ਲੈ ਕੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। 10:11 ਹੋਏ ਨੇ ਤੇ 17 ਨਵੰਬਰ ਦਾ ਦਿਨ ਹੈ, ਵਰਾ 2023 ਦਾ ਸ਼ੁੱਕਰਵਾਰ ਹੈ, ਯੌਮਲ ਯੁਮਾ ਤੇ 2 ਹੋ ਗਿਆ ਮੱਘਰ, ਨਾਨਕੇ ਸੰਮਤ ਹੋ ਗਈ 555। ਅਹਲਨ व सहलन ਲਾਂਗੇ ਪੰਜਾਬ ਨੂੰ। ਦੇਸ਼ ਪੰਜਾਬ ਦੇ ਝਰੋਖੇ ਚੋਂ ਸਰ ਨਵਕੀਰ ਸਿੰਘ ਪੱਤੀ ਨਾਲ ਕਰਾਂਗੇ ਗੱਲਬਾਤ। ਫਿਰ ਉਸ ਤੋਂ ਬਾਅਦ 11:20 ਤੇ ਮੇਅਰ ਐਬਸਫੋਰਡ ਦੇ ਰੌਸ ਸੀਮਨਸ, ਹਿਸ ਵਰਸ਼ਿਪ ਰੌਸ ਸੀਮਨਸ ਆਉਣਗੇ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ। ਭਾਈ ਸਾਡੀ ਸੁਮਸ ਪ੍ਰੇਰੀ ਦਾ ਕੀ ਹਾਲ ਹੈ, ਪਾਣੀ ਦਾ ਬੰਨ ਸੁੱਭ ਕੀਤਾ ਕਿ ਨਹੀਂ ਜਾਂ ਇਉਂ ਹੀ ਆਊ। ਗੁਆਂਢੀ ਦੇਸ਼ ਦਾ ਵਾਸ਼ਿੰਗਟਨ ਗੁਆਂਢੀ ਦੇਸ਼ ਕੀ ਬੜੇ ਭਾਈ ਹੋਏ ਨੇ। ਮੈਂ ਤਾਂ ਕਈ ਵਾਰ ਕਿਹਾ ਵੀ ਆ ਅਸੀਂ ਵਿੱਚ ਤਿਰਕ ਜਿਹੀਆਂ ਤੁਹਾਡੇ ਤੇ ਅਲਾਸਕਾ ਦੇ ਵਿੱਚ, ਸਾਨੂੰ ਆਪਣੇ ਨਾਲੇ ਰਲਾ ਲਓ, ਸਾਡਾ ਨਿੱਤ ਫਸਤਾ ਵੱਡੋ, ਪਾਣੀ ਫਿਰਦੇ ਫਿਰ ਜਿੱਧਰ ਫਿਰਦਾ ਆਪੇ ਸਾਂਭੋਗੇ। ਤੇ ਰੌਸ ਸੀਮਨਸ ਨਾਲ ਗੱਲਬਾਤ ਹੋਏਗੀ। ਉਸ ਤੋਂ ਬਾਅਦ 1-2 ਖਾਸ ਖਬਰਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ ਤੇ ਮੇਰਾ ਪਿੰਡ ਮੇਰੇ ਖੇਤ ਦੇ ਵਿੱਚ ਅੱਜ ਪ੍ਰਵਾਸ ਦੇ ਸੰਤਾਪ ਦੀ ਗੱਲ ਕਰਨੀ ਹੈ। ਵੀ ਪ੍ਰਵਾਸ ਹੈ ਕੀ, ਜਦ ਬੈਠੇ ਨਾ ਝੂਰਦੇ ਨੇ 60 ਵਰਿਆਂ ਵਾਲੇ, 25-25 30-30 40-40 ਸਾਲ ਹੋ ਗਏ। ਪਿਛਲਾ ਪਿੰਡ ਯਾਦ ਆਉਂਦਾ ਵੀ ਹੁਣ ਦਾਦੇ ਬਾਬੇ ਵਾਲੀਆਂ ਵੇਚਣੀਆਂ ਪੈਣੀਆਂ ਇੱਕ ਦਿਨ, ਘਰ ਖਾਲੀ ਪਏ ਨੇ। ਫਿਰ ਬਹੁਤ ਦੁੱਖ ਨੂੰ ਹੇਰਵਾ ਹੁੰਦਾ ਵੀ ਯਾਰ ਕਰਾਂਗੇ ਕੀ ਕਰਕੇ ਬਹਿ ਗਏ, ਇਹ ਕੀ ਸ਼ੁਰੂ ਕਰ ਲਿਆ ਜਿਹੜਾ ਸੱਤੇ ਰੈਪ ਨਹੀਂ ਹੋਣਾ। ਜਾਂ ਫਿਰ ਇਸ ਸ੍ਰਿਸ਼ਟੀ ਦਾ ਨਿਯਮ ਇਹ ਆ ਵੀ ਆਈ ਜਾਣਾ ਜਾਈ ਜਾਣਾ, ਬਾਰੀ ਆਪੋ ਆਪਣੀ ਆ, ਧਰਤੀ ਇੱਥੇ ਸੀ, ਮਿੱਟੀ ਇੱਥੇ ਸੀ, ਇੱਥੇ ਰਹਿ ਜਾਣੀ। ਇੱਧਰੋਂ ਕੰਨ ਫੜ ਕੇ ਦੂਜੇ ਪਾਸੇ ਜੇ ਫੜਨਾ ਫਿਰ ਇਉਂ ਹੈ। ਮੇਰਾ ਪਿੰਡ ਮੇਰੇ ਖੇਤ 'ਚ ਇਸ ਦੀ ਗੱਲਬਾਤ ਹੋਏਗੀ। ਸ਼ਾਮਲ ਹੋਇਓ 604-204-0600 6042040600। ਇਹੀ ਨੰਬਰ ਹੈ ਜਿਹੜਾ ਉਹ ਵਟਸਐਪ ਦਾ 6042040600। ਵਟਸਐਪ ਤੇ ਸੁਨੇਹਾ ਭੇਜਿਆ ਕਰੋ, ਪੜ੍ਹ ਕੇ ਸੁਣਾ ਦਿਆ ਕਰੂੰ। 604-729-1224 ਇਹ ਮੇਰਾ ਸੈੱਲ ਨੰਬਰ ਹੈ, ਜਿੱਥੇ ਤੁਸੀਂ ਕੋਈ ਵੀ ਸੁਨੇਹਾ ਭੇਜਦੇ ਹੋ, ਗੱਲਬਾਤ ਕਰਨੀ ਚਾਹੁੰਦੇ ਹੋ। ਤੇ ਨਾਲ ਕੱਲ੍ਹ ਵਾਲੀ ਗੱਲਬਾਤ ਤੁਸੀਂ ਸੁਨੀਲ ਭਾਈ ਸਾਹਿਬ ਉਹਨਾਂ ਦੀ ਬੜੀ ਪਸੰਦ ਕੀਤੀ, ਉਸ ਨੂੰ ਅਲੱਗ ਕਰਕੇ ਫਿਰ ਮੈਂ ਫੇਸਬੁੱਕ 'ਤੇ ਅੱਜ ਪਾਵਾਂਗਾ ਤੇ ਤੁਸੀਂ ਵੀਕਐਂਡ 'ਤੇ ਉਸ ਦੁਆਰਾ ਸੁਣ ਲਿਓ। ਪਤਾ ਲੱਗੇ ਨਸਲਕੁਸ਼ੀ ਹੈ ਕੀ, ਕਿਵੇਂ ਬਿਰਤਾਂਤ ਸਿਰਜਿਆ ਜਾਂਦਾ, ਕਿਵੇਂ ਝੂਠ ਬੋਲਿਆ ਜਾਂਦਾ, ਕਿਵੇਂ ਸ਼ਿਕਾਰ ਖੇਡਿਆ ਜਾਂਦਾ, ਕਿਵੇਂ ਡਿਨਾਇਲ ਦੇ ਵਿੱਚ ਜਾਇਆ ਜਾਂਦਾ, ਜਿਹੜਾ ਫਿਰ ਜਸਟਿਸ ਡਿਲੇਡ ਤੇ ਡਿਨਾਈਡ ਇੱਕੋ ਹੀ ਗੱਲ ਹੋ ਜਾਂਦੀ ਹੈ। 604-204-0600 ਇੱਥੇ ਆ ਕੇ ਗੱਲ ਹੁੰਦੀ ਆ ਮੂੰਹ ਤੇ। ਸ਼ਬਦ ਪੀਰ ਪੱਥੇ ਤਕਦੀਰ ਹੋਏ, ਜਾਪ ਚੌਪਈ ਆਦ ਜੁਗਾਦ ਗੂੰਜੇ, ਤੇਰੀ ਸੋਹਬਤ ਮਿਲੀ ਜਦ ਨੇਤਰਾਂ ਨੂੰ, ਸਾਹਾਂ ਸੁਰਤ 'ਚ ਇਸ਼ਕ ਦੇ ਨਾਦ ਗੂੰਜੇ। ਕੀਨੇ ਠੱਲਣੇ ਵੇਗ ਅਕੀਦਤਾਂ ਦੇ ਡੱਕੇ ਬੁੱਲਿਆਂ, ਕਦੋਂ ਅਕਾਬ ਬਾਬਾ, ਹੁਸਨ ਮੱਥਿਆਂ ਤੇ ਤੇਰੀ ਤੇਗਦਾ ਹੈ, ਵੱਜੇ ਦੇਹਾਂ 'ਚ ਤੇਰੀ ਰਬਾਬ ਬਾਬਾ। ਚੜੇ ਹੁਸਨ ਹੌਸਲੇ ਜਜ਼ਬਿਆਂ ਨੂੰ, ਸੁੱਚੇ ਇਸ਼ਕ ਦਾ ਜਦ ਪ੍ਰਕਾਸ਼ ਹੋਇਆ, ਮੱਥੇ ਚਮਕੇ ਸਿਦਕ ਦੀ ਬਾਤ ਚੱਲੀ, ਅਰਪਤ ਦੀਨ ਨੂੰ ਹਰ ਸਵਾਸ ਹੋਇਆ। ਬ੍ਰਹਮੰਡ ਬਿਰਾਗ ਚ ਲੀਨ ਹੋਏ, ਤੇਰੇ ਹੱਥਾਂ ਛੂਹੇ ਜਦ ਆਬ ਬਾਬਾ, ਹੁਸਨ ਮੱਥਿਆਂ ਤੇ ਤੇਰੀ ਤੇਗਦਾ ਹੈ, ਵੱਜੇ ਦੇਹਾਂ 'ਚ ਤੇਰੀ ਰਬਾਬ ਬਾਬਾ। ਉੱਡੀ ਮਹਿਕ ਤੇਰੀ ਰਬਾਬ ਵਿੱਚੋਂ ਢਲਕੇ ਤੇਗਾਂ 'ਚ ਨਿਰਾ ਜਮਾਲ ਹੋਈ, ਜੋਸ਼ ਗਏ ਤਰਾਸ਼ੇ ਆਣ ਪੰਧ ਉੱਤੇ, ਬਿੰਦਗੀ ਹੋਰ ਦੀ ਹੋਰ ਕਮਾਲ ਹੋਈ। ਵਾਕ ਬਾਣੀਆਂ ਦੇ ਤਰਨ ਪਾਣੀਆਂ ਤੇ, ਗਾਥਾ ਇਸ਼ਕ ਦੀ ਗਾਏ ਪੰਜਾਬ ਬਾਬਾ, ਹੁਸਨ ਮੱਥਿਆਂ ਤੇ ਤੇਰੀ ਤੇਗਦਾ ਹੈ, ਵੱਜੇ ਦੇਹਾਂ 'ਚ ਤੇਰੀ ਰਬਾਬ ਬਾਬਾ। ਨਿਰਭਉ ਨਿਰਵੈਰ ਦੇ ਹੁਕਮ ਹੋਏ, ਮਿਟੇ ਫਾਸਲੇ ਮਜ਼ਹਬ ਤੇ ਜਾਤ ਵਾਲੇ, ਰਤ ਵਿੱਚ ਚੰਡੀ ਦਾ ਵਾਸ ਹੋਇਆ, ਪੀਤੇ ਘੁੱਟ ਤੇਰੀ ਜਦ ਦਾਤ ਵਾਲੇ। ਬਰਸੇ ਮੇਘ ਜੀਕਣ ਅਸਮਾਨ ਵਿੱਚੋਂ, ਰਚੀ ਸਿਦਕਾਂ 'ਚ ਐਸੀ ਤਾਬ ਬਾਬਾ, ਹੁਸਨ ਮੱਥਿਆਂ ਤੇ ਤੇਰੀ ਤੇਗਦਾ ਹੈ, ਵੱਜੇ ਦੇਹਾਂ 'ਚ ਤੇਰੀ ਰਬਾਬ ਬਾਬਾ। ਹੁਸਨ ਮੱਥਿਆਂ 'ਚ ਤੇਰੀ ਤੇਗਦਾ ਹੈ, ਵੱਜੇ ਦੇਹਾਂ 'ਚ ਤੇਰੀ ਰਬਾਬ ਬਾਬਾ। ਮੇਰੀ ਪੀਰੀ ਭਗਤੀ ਸ਼ਕਤੀ ਇਹ 6ਵੇਂ ਪਾਤਸ਼ਾਹ ਦੀ ਹੈ, ਅਕੀਦਤ 'ਚ ਨਵਾਬ ਖਾਨ ਲਿਖਦਾ ਹੈ। ਇਹ ਪੰਜਾਬ ਨੂੰ ਦੇਸ਼ ਪੰਜਾਬ ਦੇ ਝਰੋਖੇ 'ਚ ਸਰ ਨਵਕੀਰ ਸਿੰਘ ਪੱਤੀ ਨਾਲ ਕਰਦੇ ਹਾਂ ਗੱਲਬਾਤ। ਪੱਤੀ ਸੇਖਵਾਂ ਬਰਨਾਲਿਓ। ਸਰ ਨਵਕੀਰ ਸਿੰਘ ਪੱਤੀ ਜੀ, ਸਵਾਗਤ, ਸਤਿ ਸ੍ਰੀ ਅਕਾਲ। ਸ਼ੁਕਰੀਆ ਜੀ ਗਿੱਲ ਸਾਹਿਬ, ਸਭ ਤੋਂ ਪਹਿਲਾਂ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਗਿੱਲ ਸਾਹਿਬ, ਸੁਖਬੀਰ ਸਿੰਘ ਬਾਦਲ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੀਗਲ ਨੋਟਿਸ ਭੇਜਤਾ, ਕੀ ਲਿਖਿਆ ਉਹਦੇ 'ਚ? ਜੀ ਗਿੱਲ ਸਾਹਿਬ, ਵਾਕਈ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਵੱਲੋਂ ਅੱਜ 2 ਪੇਜਾਂ ਦਾ ਕਾਨੂੰਨੀ ਨੋਟਿਸ ਆ ਜਿਹੜਾ ਉਹ ਭਗਵੰਤ ਮਾਨ ਹੋਰਾਂ ਨੂੰ ਭਿਜਵਾ ਦਿੱਤਾ ਗਿਆ।
ਦਰਅਸਲ ਮਸਲਾ 1 ਨਵੰਬਰ ਦੀ ਜਿਹੜੀ ਲੁਧਿਆਣਾ ਦੇ ਵਿੱਚ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਡਿਬੇਟ ਹੋਈ ਉਹਦੇ ਨਾਲ ਜੁੜਿਆ ਹੋਇਆ ਗਾ, ਕਿਉਂਕਿ ਉਸ ਡਿਬੇਟ ਦੇ ਵਿੱਚ ਭਗਵੰਤ ਮਾਨ ਹੋਰਾਂ ਦੇ ਵੱਲੋਂ ਟਿੱਪਣੀਆਂ ਕੀਤੀਆਂ ਗਈਆਂ, ਜਿਨ੍ਹਾਂ ਦੇ ਵਿੱਚੋਂ ਇੱਕ ਟਿੱਪਣੀ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਦੇ ਲੀਡਰ ਸੁਨੀਲ ਜਾਖੜ ਦੇ ਉੱਤੇ ਕੀਤੀ ਕਿ ਜਦੋਂ ਕਪੂਰੀ ਦੇ ਵਿੱਚ ਇੰਦਰਾ ਗਾਂਧੀ ਦੇ ਵੱਲੋਂ ਟੱਕ ਲਾਇਆ ਗਿਆ SYL ਨਹਿਰ ਦਾ, ਤਾਂ ਉਸ ਵਕਤ ਸੁਨੀਲ ਜਾਖੜ ਦੇ ਪਿਤਾ ਬਲਰਾਮ ਜਾਖੜ ਇੰਦਰਾ ਗਾਂਧੀ ਦੇ ਨਾਲ ਸੀ। ਦੂਸਰੀ ਟਿੱਪਣੀ ਜਿਹੜੀ ਹੈਗੀ ਉਹ ਉਸ ਦਿਨ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਪਰਿਵਾਰ ਦੇ ਉੱਤੇ ਕੀਤੀ। ਦਰਅਸਲ ਸਭ ਨੂੰ ਪਤਾ ਹੈ ਕਿ ਹਰਿਆਣਾ ਦੇ ਵਿੱਚ ਸਿਰਸਾ ਟੱਪ ਕੇ ਬਾਲਾਸਰ ਫਾਰਮ ਹਾਊਸ ਹੈ ਬਾਦਲ ਪਰਿਵਾਰ ਦਾ, ਹਰਿਆਣੇ ਦੇ ਵਿੱਚ ਇਹਨਾਂ ਦੀ ਜ਼ਮੀਨ ਆ ਉੱਥੇ। ਉਸ ਜ਼ਮੀਨ ਦੇ ਬਾਰੇ ਦੇ ਵਿੱਚ ਪਿਛਲੇ ਸਮੇਂ ਤੋਂ ਚਰਚਾ ਚੱਲਦੀ ਰਹੀ ਆ, ਹਾਲਾਂਕਿ ਉਹ ਪੁਖਤਾ ਹੈ ਨਹੀਂ ਹੈ ਇਹ ਤਾਂ ਅਜੇ ਤੱਕ ਪਤਾ ਨਹੀਂ ਲੱਗਿਆ, ਪਰ ਇੱਕ ਚਰਚਾ ਚੱਲਦੀ ਰਹੀ ਆ ਕਿ ਪੰਜਾਬ ਦੇ ਹਿੱਤਾਂ ਦੇ ਉਲਟ ਜਾ ਕੇ ਹਰਿਆਣਾ ਦੀ ਕਥਿਤ ਸਪੋਰਟ ਕੀਤੀ ਬਾਦਲ ਪਰਿਵਾਰ ਨੇ, ਜਿਹਦੇ ਬਦਲਵੇਂ ਰੂਪ ਦੇ ਵਿੱਚ ਇੱਕ ਸੂਆ ਗਾ ਜਿਹੜਾ ਜਾਂ ਨਹਿਰ ਦਾ ਸੂਆ ਕਹਿ ਲਈਏ, ਕੱਸੀ ਕਹਿ ਲਈਏ, ਕਈ ਰਜਵਾਹਾ ਕਹਿੰਦੇ ਨੇ, ਉਹ ਬਾਦਲ ਪਰਿਵਾਰ ਦੇ ਬਾਲਾਸਰ ਫਾਰਮ ਹਾਊਸ ਨੂੰ ਜਿਹੜਾ ਉਹ ਦਿੱਤਾ ਗਿਆ। ਇਹ ਚਰਚਾ ਜਿਹੜੀ ਹੈਗੀ ਉਹ ਚੱਲਦੀ ਰਹੀ ਹੈ। ਜਦੋਂ ਭਗਵੰਤ ਮਾਨ ਹੋਰਾਂ ਨੇ 1 ਨਵੰਬਰ ਦੇ ਦਿਨ ਉੱਥੇ ਬੋਲਿਆ ਤਾਂ ਉੱਥੇ ਭਗਵੰਤ ਮਾਨ ਹੋਰਾਂ ਨੇ ਇਹ ਜ਼ਿਕਰ ਕਰ ਦਿੱਤਾ ਕਿ ਬਾਲਾਸਰ ਫਾਰਮ ਹਾਊਸ ਨੂੰ ਕਿਵੇਂ ਪਾਣੀ ਗਿਆ। ਦੂਜਾ ਜ਼ਿਕਰ ਉਹਨਾਂ ਨੇ ਕਰ ਦਿੱਤਾ ਕਿ ਉਸ ਦਿਨ ਜਦੋਂ SYL ਨਹਿਰ ਦਾ ਮਸਲਾ ਉੱਭਰਿਆ ਸੀਗਾ ਤਾਂ ਬਾਦਲ ਪਰਿਵਾਰ ਨੇ ਕਿਸ ਤਰੀਕੇ ਦੇ ਨਾਲ ਹਰਿਆਣੇ ਦੇ ਵਿੱਚ ਆਪਣੀ ਜਾਇਦਾਦ ਆ ਜਿਹੜੀ ਉਹ ਬਣਾਈ। ਇਹਨੂੰ ਲੈ ਕੇ ਹੁਣ ਸੁਖਬੀਰ ਬਾਦਲ ਦੇ ਵੱਲੋਂ ਕਾਨੂੰਨੀ ਨੋਟਿਸ ਭੇਜਿਆ ਗਿਆ। ਅਕਾਲੀ ਦਲ ਦੇ ਲੀਡਰ ਨੇ, ਵਕੀਲ ਨੇ, ਨੌਜਵਾਨ ਅਰਸ਼ਦੀਪ ਸਿੰਘ ਕਲੇਰ, ਉਹ ਵਕੀਲ ਅਰਸ਼ਦੀਪ ਸਿੰਘ ਕਲੇਰ ਦੇ ਰਾਹੀਂ ਹੀ ਸੁਖਬੀਰ ਬਾਦਲ ਦੇ ਵੱਲੋਂ ਨੋਟਿਸ ਭੇਜਿਆ ਗਿਆ। ਉਹਦੇ ਚ ਹੁਣ ਸੁਖਬੀਰ ਬਾਦਲ ਨੇ ਕਿਹਾ ਗਾ ਕਿ ਉਹਨਾਂ ਦੇ ਪਰਿਵਾਰ ਨੂੰ ਬਦਨਾਮ ਕੀਤਾ ਗਿਆ, ਉਹਨਾਂ ਦੇ ਪਰਿਵਾਰ ਦੇ ਉੱਤੇ ਇਲਜ਼ਾਮ ਲਾਏ ਗਏ ਨੇ, ਜਾਂ ਤਾਂ 5 ਦਿਨਾਂ ਦੇ ਵਿੱਚ ਭਗਵੰਤ ਮਾਨ ਤੱਥਾਂ ਸਮੇਤ ਉਸ ਗੱਲ ਨੂੰ ਪ੍ਰੂਵ ਕਰਨ ਕਿ ਆ ਭਾਈ ਆ ਤੱਥ ਨੇ, ਆ ਏਦਾਂ ਜੋ ਮੈਂ ਬੋਲਿਆ ਉਹ ਆ ਜਸਟੀਫਿਕੇਸ਼ਨ ਆ ਉਹਦੀ, ਜਾਂ ਫਿਰ ਮਾਫੀ ਮੰਗਣ। ਨਹੀਂ ਫਿਰ 5 ਦਿਨ ਬਾਅਦ ਮੈਂ ਕੋਰਟ ਕੇਸ ਆ ਜਿਹੜਾ ਉਹ ਕਰੂੰਗਾ। ਹੁਣ ਇਹ ਮਹਿਜ਼ 5 ਦਿਨਾਂ ਦਾ ਵਕਫਾ ਦੇ ਕੇ, ਕਿਉਂਕਿ ਪਹਿਲਾਂ ਵੀ ਐਲਾਨ ਕੀਤਾ ਗਿਆ ਸੁਖਬੀਰ ਬਾਦਲ ਦੇ ਵੱਲੋਂ ਭਗਵੰਤ ਮਾਨ ਹੋਰਾਂ ਨੂੰ ਉਲਝਾਉਣ ਦੀ ਤਿਆਰੀ ਹੈ ਜੀ ਕਾਨੂੰਨੀ ਤੌਰ ਦੇ ਉੱਤੇ। ਪਹਿਲਾਂ ਅਰਵਿੰਦ ਕੇਜਰੀਵਾਲ ਨੂੰ ਉਲਝਾਇਆ ਗਿਆ ਸੀਗਾ ਜਦੋਂ 2017 ਦੀ ਇਲੈਕਸ਼ਨ ਦੇ ਵਿੱਚ ਵਿਕਰਮਜੀਤ ਮਜੀਠੀਆ ਦਾ ਨਾਂ ਜਿਹੜਾ ਗਾ ਉਹ ਸ਼ਰਾਬ ਮਾਫੀਆ ਦੇ ਨਾਲ ਜਾਂ ਡਰੱਗਸ ਮਾਫੀਆ ਦੇ ਨਾਲ ਪੰਜਾਬ ਦੇ ਵਿੱਚ ਜੋੜਿਆ ਗਿਆ ਸੀ ਕੇਜਰੀਵਾਲ ਵੱਲੋਂ। ਤਾਂ ਉਦੋਂ ਬਾਅਦ ਸੇਮ ਥਿੰਗ ਕੇਜਰੀਵਾਲ ਨੇ ਕੀਤੀ ਸੀ ਜੋ ਅੱਜ ਸੁਖਬੀਰ ਕਰ ਰਹੇ ਨੇ ਕਿ ਕੇਜਰੀਵਾਲ ਦੇ ਵੱਲੋਂ ਜਿਹੜਾ ਗਾ ਉਹ ਮਾਫੀ ਮੰਗ ਲਈ ਗਈ ਸੀ ਮਜੀਠੀਆ ਤੋਂ, ਕਿਉਂਕਿ ਮਜੀਠੀਆ ਨੇ ਕੋਰਟ ਕੇਸ ਕਰਤਾ ਸੀ ਮਾਨਹਾਨੀ ਦਾ ਕਿ ਮੈਨੂੰ ਬਦਨਾਮ ਕੀਤਾ ਗਿਆ, ਤੱਥ ਦਿਓ। ਤਾਂ ਹੁਣ ਸ਼ਾਇਦ ਸੁਖਬੀਰ ਬਾਦਲ ਸੋਚਦਾ ਹੋਵੇ ਵੀ ਅੱਗੇ ਮਜੀਠੀਆ ਜਿਹੜਾ ਉਹ ਭਗਵੰਤ ਮਾਨ ਕੇਜਰੀਵਾਲ ਤੋਂ ਮਾਫੀ ਮੰਗਾ ਗਿਆ ਤੇ ਹੁਣ ਮੈਂ ਭਗਵੰਤ ਮਾਨ ਤੋਂ ਮਾਫੀ ਮੰਗਾ ਜਾ, ਸ਼ਾਇਦ ਸੁਖਬੀਰ ਬਾਦਲ ਇਸ ਤਰੀਕੇ ਨਾਲ ਸੋਚਦਾ ਹੋਵੇ। ਪਰ ਹਾਲਾਤ ਇਹ ਆ, ਦੇਖੋ ਲੀਡਰ ਇੱਕ ਦੂਜੇ ਨੂੰ ਬੋਲਦੇ ਹੁੰਦੇ ਨੇ, ਲੀਡਰ ਇੱਕ ਦੂਜੇ ਨੂੰ ਬਹੁਤ ਕੁਛ ਕਹਿੰਦੇ ਹੁੰਦੇ ਨੇ, ਲੇਕਿਨ ਇਸ ਤਰੀਕੇ ਦੇ ਨਾਲ ਪੰਜਾਬ ਦੇ ਮੰਗਾਂ ਮਸਲਿਆਂ ਨੂੰ ਛੱਡ ਕੇ ਇੱਕ ਦੂਜੇ ਦੇ ਖਿਲਾਫ ਅਦਾਲਤਾਂ ਦੇ ਵਿੱਚ ਚਲੇ ਜਾਣਾ, ਇਹਦੇ ਨਾਲ ਪੰਜਾਬ ਦੇ ਬਹੁਤੇ ਫਾਇਦੇ ਨਹੀਂ ਹੋਣ ਵਾਲੇ ਜੀ। ਕੋਟਕਪੂਰੇ ਦੇ ਸ਼ੈਲਰ ਦੇ ਵਿੱਚ ਬਾਹਰਲੇ ਕਿਸੇ ਸੂਬੇ ਦਾ ਝੋਨਾ ਲੱਭਿਆ, ਕਿਵੇਂ ਲੱਭਿਆ? ਗਿੱਲ ਸਾਹਿਬ, ਵਾਕਈ ਇਹ ਮਸਲਾ ਦਰਅਸਲ ਇਹ ਹੈ ਕਿ ਪੰਜਾਬ ਤੇ ਹਰਿਆਣਾ ਦੇ ਵਿੱਚ ਹੀ ਜਿਹੜਾ ਗਾ ਉਹ MSP ਦੇ ਉੱਤੇ, ਮਿਨੀਮਮ ਸਪੋਰਟਿੰਗ ਪ੍ਰਾਈਸ ਦੇ ਉੱਤੇ ਜਿਹੜਾ ਝੋਨੇ ਦੀ ਖਰੀਦ ਹੁੰਦੀ ਹੈ। ਪੰਜਾਬ, ਹਰਿਆਣਾ ਤੇ ਯੂਪੀ ਦੇ 2 ਜ਼ਿਲ੍ਹਿਆਂ ਨੂੰ ਛੱਡ ਕੇ ਬਾਕੀ ਦੇਸ਼ ਦੇ ਹਿੱਸਿਆਂ ਦੇ ਵਿੱਚ ਜਿਹੜਾ ਝੋਨਾ ਗਾ ਉਹ ਮਨਮਰਜ਼ੀ ਦੇ ਭਾਅ ਵਿੱਚ ਖਰੀਦਿਆ ਜਾਂਦਾ। ਕੋਈ 400 ਨੂੰ ਦੇ ਲਓ, 500 ਨੂੰ ਦੇ ਲਓ, ਲੱਗਦੀ ਮੁੱਲ ਜਿਹੜਾ ਗਾ ਉਹ ਵਪਾਰੀ ਲੈਂਦੇ ਨੇ। ਉਹ ਹੁੰਦਾ ਇਹ ਆ ਵੀ ਉੱਥੋਂ 400 ਨੂੰ, 500 ਨੂੰ, 600 ਨੂੰ ਝੋਨਾ ਲੈ ਕੇ ਇੱਥੇ ਆਪਣੇ ਦਾ 2000 ਤੋਂ ਉੱਤੇ ਰੇਟ ਹੈ,
ਔਰ ਉਹ ਲਿਆ ਕੇ ਫਿਰ ਇੱਥੇ MSP ਦੇ ਉੱਤੇ ਸਰਕਾਰੀ ਰੇਟ ਦੇ ਉੱਤੇ ਜਿਹੜਾ ਉਹ ਆੜਤੀਏ ਵੇਚਦੇ ਨੇ, ਆੜਤੀ ਉਹਦੇ ਚੋਂ ਕਰਦੇ ਨੇ ਕਮਾਈ। ਹੁਣ ਕੋਟਕਪੂਰਾ ਪੁਲਿਸ ਨੇ ਪੰਜਾਬ ਤੋਂ ਬਾਹਰੋਂ ਜਾਂ ਕਿਸਾਨਾਂ ਤੋਂ ਬਿਨਾਂ ਸਸਤਾ ਝੋਨਾ ਖਰੀਦਣ ਵਾਲਿਆਂ ਦੇ ਵਿਰੁੱਧ ਵੱਡਾ ਕਦਮ ਚੁੱਕਦਿਆਂ ਕੋਟਕਪੂਰਾ ਦੇ ਇੱਕ ਹਾਈ ਪ੍ਰੋਫਾਈਲ ਚੌਲ ਮਿੱਲ ਦੀ ਮਾਲਕੀ ਵਾਲੀ ਫਰਮ ਖਿਲਾਫ ਧੋਖਾਧੜੀ ਦਾ ਮੁਕੱਦਮਾ ਦਰਜ ਕੀਤਾ। ਦਰਅਸਲ ਛਾਪਾ ਮਾਰਿਆ ਗਿਆ ਜੀ ਔਰ ਛਾਪੇ ਦੇ ਵਿੱਚ ਚੌਲ ਮਿੱਲ ਮਾਲਕ ਦੀ ਪੰਜਾਬ ਦੀ ਨੌਕਰਸ਼ਾਹੀ ਦੇ ਵਿੱਚ ਜਾਣੀ ਕਿ ਅਫਸਰਸ਼ਾਹੀ 'ਚ ਇੰਨੀ ਪੈਂਠ ਦੱਸੀ ਜਾ ਰਹੀ ਹੈ ਕਿ ਸੱਤਾਧਾਰੀ ਧਿਰ ਦੇ ਸੀਨੀਅਰ ਆਗੂਆਂ ਤੇ ਖੁਰਾਕ ਤੇ ਸਪਲਾਈ ਵਿਭਾਗ ਦੇ ਅਧਿਕਾਰੀਆਂ ਦੇ ਦਬਾਅ ਮਗਰੋਂ ਵੀ ਪੁਲਿਸ ਨੇ ਕੇਸ ਦਰਜ ਕਰਨ ਤੋਂ ਪੂਰਾ ਇੱਕ ਦਿਨ ਟਾਲਾ ਵੱਟੀ ਰੱਖਿਆ। ਹਾਲਾਂਕਿ ਘਪਲਾ ਕੱਲ ਬੇਪਰਦ ਹੋ ਗਿਆ ਸੀ, ਪਰੰਤੂ ਪੁਲਿਸ ਨੇ ਅੱਜ ਕੇਸ ਆ ਜਿਹੜਾ ਉਹ ਦਰਜ ਕੀਤਾ ਹੈ ਔਰ ਕੋਟਕਪੂਰਾ ਪੁਲਿਸ ਨੇ ਕੋਟਕਪੂਰਾ ਰਾਈਸ ਮਿਲ ਦੇ ਮਾਲਕਾਂ ਦਾ ਨਾਮ ਲਏ ਬਿਨਾਂ ਜ਼ਰੂਰੀ ਵਸਤਾਂ ਐਕਟ ਦੀ ਧਾਰਾ 7 ਤੇ IPC ਦੀ ਧਾਰਾ 420 ਤਹਿਤ ਮਾਮਲਾ ਦਰਜ ਕੀਤਾ। ਮਾਰਕਫੈਡ ਵੱਲੋਂ ਇਸ ਚੌਲ ਮਿੱਲ ਨੂੰ ਜਿਹੜਾ ਗਾ ਉਹ 49,598 ਬੋਰੀਆਂ ਝੋਨੇ ਦੀ ਅਲਾਟਮੈਂਟ ਕੀਤੀ ਗਈ ਸੀ ਕਿ ਤੁਸੀਂ 49,598 ਬੋਰੀਆਂ ਝੋਨਾ ਰੱਖ ਸਕਦੇ ਹੋ, ਜਦ ਕਿ ਰਾਈਸ ਮਿੱਲ ਦੇ ਵਿੱਚੋਂ ਜੋ ਛਾਪਾ ਮਾਰਿਆ ਤਾਂ ਝੋਨੇ ਦਾ ਅਸਲ ਸਟਾਕ ਆ ਜਿਹੜਾ ਉਹ 70,000 ਬੋਰੀਆਂ ਦੇ ਕਰੀਬ ਮਿਲਿਆ। ਮਾਰਕਫੈਡ ਦੇ ਅਧਿਕਾਰੀਆਂ ਵੱਲੋਂ ਚੌਲ ਮਿੱਲ ਦੀ ਪੜਤਾਲ ਦੌਰਾਨ ਕਰੀਬ 20,000 ਬੋਰੀਆਂ ਵੱਧ ਸਟਾਕ ਮਿਲਿਆ। ਉਸ ਤੋਂ ਬਾਅਦ ਜੀ ਇਹਦੀ ਜਾਂਚ ਕੀਤੀ ਗਈ ਤਾਂ ਪਤਾ ਲੱਗਿਆਗਾ ਕਿ ਇਹ ਝੋਨਾ ਗਾ ਜਿਹੜਾ ਉਹ ਪਿੰਗੇ ਟੇਢੇ ਢੰਗ ਨਾਲ ਬਾਹਰਲੇ ਸੂਬਿਆਂ ਚੋਂ ਲਿਆ ਕੇ 700-800 ਰੁਪਏ ਮੁਨਾਫਾ ਲੈਣ ਦੇ ਲਈ ਇੱਥੇ ਲਾਇਆ ਗਿਆ ਸੀਗਾ ਜੀ। ਕਮਾਲ ਹੋ ਗਈ। ਭਗਵੰਤ ਮਾਨ ਹੋਣੀ ਹੁਣ ਕਹਿੰਦੇ ਘਰੇ ਬੈਠਿਆਂ ਨੂੰ ਸੇਵਾਵਾਂ ਮਿਲਣੀਆਂ, ਕਿਹੜੀਆਂ ਮਿਲਣੀਆਂ ਨੇ ਆਟੇ ਤੋਂ ਬਿਨਾਂ? ਹੋਰ ਇਹ ਜੀ ਐਂ ਕਹਿੰਦੇ ਨੇ ਕਿ 40-41 ਸੇਵਾਵਾਂ ਨੇ ਜਿਹੜੀਆਂ ਉਹ ਘਰ ਬੈਠਿਆਂ ਨੂੰ ਮਿਲਣਗੀਆਂ, ਕਿਉਂਕਿ ਇਹ ਕੰਮ ਸ਼ੁਰੂ ਕੀਤਾ ਸੀਗਾ ਸੁਖਬੀਰ ਬਾਦਲ ਹੋਰਾਂ ਨੇ ਵੀ ਲਓ ਜੀ ਤੁਸੀਂ 7 ਦਿਨਾਂ ਦੇ ਵਿੱਚ ਸੌਦਾ ਸੈਂਟਰ ਬਣਾਏ ਸੀਗੇ ਪ੍ਰਾਈਵੇਟ ਕੰਪਨੀ ਦੇ ਨਾਲ, ਇੱਕ ਦੇ ਨਾਲ MOU ਸਾਈਨ ਕਰਕੇ ਕਿ ਤੁਸੀਂ ਸੌਦਾ ਸੈਂਟਰਾਂ ਦੇ ਵਿੱਚੋਂ ਕੋਈ ਜਨਮ ਸਰਟੀਫਿਕੇਟ ਹੈ, ਕੋਈ ਡੈਥ ਸਰਟੀਫਿਕੇਟ ਹੈ, ਇਸ ਤੋਂ ਇਲਾਵਾ ਕਈ ਤਰ੍ਹਾਂ ਦੀ ਵੈਰੀਫਿਕੇਸ਼ਨ ਹੈ ਪਾਸਪੋਰਟ ਦੀ ਜਾਂ ਹੋਰ, ਉਹ ਤੁਸੀਂ ਸੁਵਿਧਾ ਸੈਂਟਰ ਦੇ ਵਿੱਚੋਂ 7 ਦਿਨਾਂ 'ਚ ਹਾਸਲ ਕਰ ਸਕਦੇ ਹੋ ਜਾ ਕੇ। ਉਹ ਸੁਖਬੀਰ ਬਾਦਲ ਹੋਰਾਂ ਨੇ ਸ਼ੁਰੂ ਕੀਤਾ ਸੀਗਾ। ਉਦੋਂ ਬਾਅਦ ਕਾਂਗਰਸ ਆਈ। ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਅੱਜ ਵੱਡਾ ਐਲਾਨ ਕੀਤਾ, ਭਗਵੰਤ ਮਾਨ ਹੋਰਾਂ ਨੇ, ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਜਿਹੜਾ ਪ੍ਰਕਾਸ਼ ਪੁਰਬ ਆ ਰਿਹਾ, ਗੁਰਪੁਰਬ ਆ ਰਿਹਾ ਹੈਗਾ ਆਉਣ ਵਾਲੇ ਦਿਨਾਂ 'ਚ, ਕਿ ਉਦੋਂ ਤੋਂ ਤੁਹਾਨੂੰ 40 ਸੇਵਾਵਾਂ ਘਰੇ ਬੈਠੀਆਂ ਨੂੰ ਮਿਲਿਆ ਕਰਨਗੀਆਂ। ਤੁਸੀਂ ਘਰੇ ਬੈਠੇ ਜਿਹੜਾ ਗਾ ਉਹ ਅਪਲਾਈ ਕਰਿਆ ਕਰੋਗੇ ਔਰ ਘਰੇ ਤੁਹਾਡੇ ਜਿਹੜਾ ਉਹ ਬਣ ਕੇ ਆ ਜਾ ਕਰਨਾ। ਹੁਣ ਇਹ 40 ਸੇਵਾਵਾਂ ਕੀ ਹੋਣਗੀਆਂ? ਇਹ ਬਰਥ ਸਰਟੀਫਿਕੇਟ ਹੋਣਗੇ ਜਾਂ ਹੋਰ ਕਿਹੜੀਆਂ ਸੇਵਾਵਾਂ ਹੋਣਗੀਆਂ, ਇਹ ਗੁਰਪੁਰਬ ਵਾਲੇ ਦਿਨ ਪਤਾ ਲੱਗਣਾ ਜੀ। ਅਦਰਵਾਈਜ਼ ਸਥਿਤੀ ਇਹ ਹੈ, ਦੇਖੋ ਕਰਪਸ਼ਨ ਬਹੁਤ ਜ਼ਿਆਦਾ ਹੈ। ਅਕਾਲੀ ਸਰਕਾਰ ਵੇਲੇ ਸੀ, ਕਾਂਗਰਸ ਸਰਕਾਰ ਵੇਲੇ ਵੀ ਸੀ, ਹੁਣ ਵੀ 1.5 ਸਾਲ ਹੋ ਗਿਆ। ਕਰਪਸ਼ਨ ਬਹੁਤ ਜ਼ਿਆਦਾ ਆ ਦਫ਼ਤਰਾਂ ਦੇ ਵਿੱਚ, ਕਈ ਗੇੜੇ ਕਢਾਉਂਦੇ ਨੇ, ਕਈ ਤਰ੍ਹਾਂ ਦੇ ਜਿਹੜਾ ਉਹਨਾਂ ਚਿਰ ਕੰਮ ਹੀ ਨਹੀਂ ਹੁੰਦਾ ਜਿੰਨਾ ਚਿਰ ਤੁਸੀਂ ਪੈਸੇ ਨਹੀਂ ਦਿੰਦੇ। ਇਸ ਕਰਕੇ ਹੁਣ ਕਿੰਨਾ ਕਿ ਕਾਰਗਰ ਸਾਬਤ ਹੁੰਦਾ ਘਰੋਂ ਬੈਠਿਆਂ ਵਾਲਾ, ਉਹ ਦੇਖਣਾ ਹੋਊਗਾ ਜੀ। ਬਰਾਨ ਕਰਦੇ ਨੇ। ਅੱਛਾ, ਵਰਲਡ ਕੱਪ ਦਾ ਫਾਈਨਲ ਮੈਨੂੰ ਲੱਗਦਾ ਐਤਵਾਰ ਨੂੰ ਹੋਣਾ। ਆਸਟ੍ਰੇਲੀਆ ਵਾਲੇ ਪ੍ਰਧਾਨ ਮੰਤਰੀ ਵੀ ਆ ਰਹੇ ਨੇ ਭਾਰਤ। ਦੇਖੋ ਜੀ, ਵਰਲਡ ਕੱਪ ਦਾ ਫਾਈਨਲ ਮੈਚ ਜਿਹੜਾ ਐਤਵਾਰ ਨੂੰ 19 ਨਵੰਬਰ ਨੂੰ ਜਿਹੜਾ ਗਾ ਉਹ ਗੁਜਰਾਤ ਦੇ ਵਿੱਚ ਹੋ ਰਿਹਾ ਜੀ। ਗੁਜਰਾਤ ਦੇ ਵਿੱਚ ਇੱਕ ਬਹੁਤ ਵੱਡਾ ਸਟੇਡੀਅਮ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੇ ਆਪਦੇ ਨਾਂ ਤੇ ਬਣਾਇਆ ਸੀ, ਨਰਿੰਦਰ ਮੋਦੀ ਸਟੇਡੀਅਮ ਅਹਿਮਦਾਬਾਦ। ਔਰ ਉਸ ਸਟੇਡੀਅਮ ਦੇ ਵਿੱਚ ਫਾਈਨਲ ਹੋ ਰਿਹਾ। ਫਾਈਨਲ ਭਾਰਤ ਤੇ ਆਸਟ੍ਰੇਲੀਆ ਦੇ ਵਿੱਚ ਹੋ ਰਿਹਾ। ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਆਸਟ੍ਰੇਲੀਆ ਦੇ ਉਪ ਪ੍ਰਧਾਨ ਮੰਤਰੀ ਬਹਿ ਕੇ ਮੈਚ ਦੇਖਣਗੇ ਜੀ ਦੋਨੇ, ਔਰ ਇਕੱਠੇ ਮੁੱਖ ਮਹਿਮਾਨ ਹੋਣਗੇ ਦੋਨੇ ਔਰ ਉਸ ਮੈਚ ਦੇ ਵਿੱਚ। ਸੋ ਉਹਦੀ ਪੂਰੀ ਤਿਆਰੀ ਉੱਥੇ ਵੀ ਹੋ ਗਈ ਹੈ ਜੀ, ਪੂਰੀਆਂ ਤਿਆਰੀਆਂ ਉਹਦੀਆਂ ਚੱਲ ਰਹੀਆਂ ਨੇ। ਔਰ ਦੋਨੇ ਜਾਣੇ ਜਿਹੜਾ ਭਾਰਤ ਦੇ ਪ੍ਰਧਾਨ ਮੰਤਰੀ ਤੇ ਆਸਟ੍ਰੇਲੀਆ ਦੇ ਉਪ ਪ੍ਰਧਾਨ ਮੰਤਰੀ ਉਸ ਮੈਚ ਦਾ ਆਨੰਦ ਲੈਣਗੇ। ਉਹ ਕਾਫੀ ਚਰਚਾ ਜਿਹੜੀ ਹੈਗੀ ਉਹ ਮੈਚ ਨੂੰ ਲੈ ਕੇ ਵੀ ਚੱਲ ਰਹੀ ਹੈ, ਪਿਛਲੇ ਸਮੇਂ 'ਚ ਵੀ ਚੱਲੀ ਸੀ। ਇਹ ਜਿਹੜਾ ਵਰਲਡ ਕੱਪ ਐਤਕੀ ਭਾਰਤ ਦੇ ਵਿੱਚ ਹੋਇਆ, ਇਹਦਾ ਇੱਕ ਵੀ ਮੈਚ ਪੰਜਾਬ 'ਚ ਨਹੀਂ ਹੋਇਆ। ਇਹ ਇੱਕ ਮਤਲਬ ਵੱਡੀ ਚਰਚਾ ਦਾ ਵਿਸ਼ਾ ਰਿਹਾ ਹੈਗਾ। ਇਹਦੀ ਸ਼ੁਰੂਆਤ ਵੀ ਗੁਜਰਾਤ 'ਚ ਹੋਈ ਤੇ ਹੁਣ ਇਹਦੀ ਸਮਾਪਤੀ ਵੀ ਗੁਜਰਾਤ ਦੇ ਵਿੱਚ ਹੋਣ ਜਾ ਰਹੀ ਹੈਗੀ। ਬਾਕੀ ਇਹ ਹੈ ਜੀ ਕਿ ਪਹਿਲੀ ਵਾਰ ਹੈ ਕਿ ਕਿਸੇ ਜਿਉਂਦੇ ਜੀ ਵਿਅਕਤੀ ਦੇ ਨਾਂ ਦੇ ਉੱਤੇ ਏਡੇ ਵੱਡੇ ਸਟੇਡੀਅਮ ਦਾ ਨਾਂ ਹੈਗਾ ਜਿਹੜਾ ਰੱਖਿਆ ਗਿਆ ਹੈਗਾ।
ਹੁਣ ਵਰਲਡ ਕੱਪ ਨੂੰ ਵੀ ਕਿੰਨਾ ਕੁ ਆਉਣ ਵਾਲੇ ਸਮੇਂ ਦੇ ਵਿੱਚ ਪੋਲੀਟਿਕਸ ਨਾਲ ਜੋੜਿਆ ਜਾਂਦਾ, ਇਹ ਦੇਖਣਾ ਹੋਊਗਾ ਜੀ। ਅੱਛਾ ਜੀ, ਇਹ ਦੱਸਿਓ ਬਈ ਹਰਿਆਣਾ ਸਰਕਾਰ, ਹਰਿਆਣੇ ਦੇ ਵਿੱਚ ਪ੍ਰਾਈਵੇਟ ਨੌਕਰੀਆਂ 'ਚ ਹਰਿਆਣੇ ਨੂੰ ਪਹਿਲ ਦੀ ਗੱਲ ਇਹ ਕਿਵੇਂ ਚੱਲੀ ਤੇ ਪੰਜਾਬ 'ਚ ਹਰਿਆਣੇ ਵਾਲਿਆਂ ਨੂੰ ਨੌਕਰੀਆਂ ਮਿਲੀ ਜਾਂਦੀਆਂ? ਸਾਡੇ ਕੋਈ ਬੰਨ ਸੁਭ ਹੈ ਕਿ ਨਹੀਂ? ਨਾ ਜੀ, ਆਪਣੇ ਕੋਈ ਬੰਨ ਸੁਭ ਨਹੀਂ ਹੈ। ਆਪਣੇ ਤਾਂ ਪੰਜਾਬ ਦੇ ਵਿੱਚ ਬਹੁਤੀਆਂ ਨੌਕਰੀਆਂ ਨੇ ਜਿਹੜੀਆਂ ਉਹ ਬਾਹਰੀ ਰਾਜਾਂ ਦੇ ਉਮੀਦਵਾਰ ਲਿਜਾ ਰਹੇ ਨੇ। ਪਿਛਲੇ ਸਮੇਂ ਦੇ ਵਿੱਚ ਮੈਂ ਦੇਖਿਆਗਾ ਬਹੁਤ ਸਾਰੀਆਂ ਨੌਕਰੀਆਂ ਦੇ ਵਿੱਚ, ਜਿਵੇਂ ਵੈਟਰਨਰੀ ਇੰਸਪੈਕਟਰਾਂ ਦੀ ਭਰਤੀ ਹੋਈ, ਉਹਦੇ 'ਚ ਅੱਧਿਓਂ ਵੱਧ ਬਾਹਰਲੀਆਂ ਸਟੇਟਾਂ ਦੇ, ਔਰ ਕੋਈ ਵੀ ਨੌਕਰੀ ਦੇ ਲਈ ਅੱਧਿਓਂ ਵੱਧ ਜਿਹੜੇ ਅਪਲਾਈ ਕਰਨ ਵਾਲੇ ਹੁੰਦੇ ਨੇ ਉਹ ਬਾਹਰਲੀਆਂ ਸਟੇਟਾਂ ਦੇ ਹੁੰਦੇ ਨੇ। ਉਦੋਂ ਬਾਅਦ ਨੌਕਰੀਆਂ ਹਾਸਲ ਕਰਨ ਵਾਲਿਆਂ ਦੇ ਵਿੱਚ ਇੱਕ ਗਿਣਨਯੋਗ ਹਿੱਸਾ ਹੈਗਾ ਬਾਹਰਲੀਆਂ ਸਟੇਟਾਂ ਵਾਲਿਆਂ ਦਾ ਹੁੰਦਾ। ਉਹਨੇ ਹਰਿਆਣਾ ਸਰਕਾਰ ਦਾ ਅੱਜ ਫੈਸਲਾ ਹਾਈ ਕੋਰਟ ਨੇ ਉਲੱਦ ਦਿੱਤਾ ਹੈ। ਹਰਿਆਣਾ ਸਰਕਾਰ ਤਾਂ ਇਦੋਂ ਗਾਂਹ ਤੁਰ ਪਈ ਸੀ ਨਾ, ਆਪਣੇ ਤਾਂ ਸਰਕਾਰੀ ਨੌਕਰੀਆਂ ਦੀ ਗੱਲ ਹੈ, ਪ੍ਰਾਈਵੇਟ ਦੇ ਵਿੱਚ ਤਾਂ ਗੱਲ ਹੀ ਕੋਈ ਨਹੀਂ। ਪ੍ਰਾਈਵੇਟ ਦੇ ਵਿੱਚ ਤਾਂ ਇਹ ਆ ਵੀ ਸਾਡੇ ਨੇੜੇ ਟਰਾਈਡੈਂਟ ਫੈਕਟਰੀ ਆ, ਉਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਬਾਹਰਲੀਆਂ ਸਟੇਟਾਂ ਦੇ ਮਜ਼ਦੂਰ ਕੰਮ ਕਰਦੇ ਨੇ। ਔਰ ਹਰਿਆਣਾ ਸਰਕਾਰ ਨੇ ਪਿੱਛੇ ਜੇ ਇੱਕ ਫੈਸਲਾ ਬਣਾਤਾ ਸੀ, ਸਰਕਾਰੀ 'ਚ ਤਾਂ ਹੈਗਾ ਹੀ ਹੈਗਾ ਗਿੱਲ ਸਾਹਿਬ, ਹਰਿਆਣਾ ਸਰਕਾਰ ਨੇ ਤਾਂ ਗਾਹਾਂ ਜਾ ਕੇ ਫੈਸਲਾ ਕਰਤਾ ਵੀ ਹਰਿਆਣੇ ਦੇ ਵਿੱਚ ਜਿੰਨੀਆਂ ਪ੍ਰਾਈਵੇਟ ਨੌਕਰੀਆਂ ਨੇ, ਚਾਹੇ ਉਹ ਫੈਕਟਰੀਆਂ ਦੀਆਂ ਨੇ, ਕੰਪਨੀਆਂ ਦੀਆਂ ਨੇ, ਮਿੱਲਾਂ ਦੀਆਂ ਨੇ, ਜਿੱਥੇ ਵੀ ਪ੍ਰਾਈਵੇਟ ਨੌਕਰੀ ਆ 75% ਆ ਜਿਹੜੇ ਉਹ ਹਰਿਆਣਾ ਦੇ ਮੁਲਾਜ਼ਮ, ਹਰਿਆਣਾ ਦੇ ਨੌਜਵਾਨ ਹੀ ਰੱਖਣੇ ਹੋਣਗੇ। ਇਹ ਡਿਸੀਜਨ ਦਿੱਤਾ ਸੀ। ਇਹ ਡਿਸੀਜਨ ਦੇ ਖਿਲਾਫ ਫੈਕਟਰੀਆਂ ਵਾਲੇ, ਕਾਰਖਾਨਿਆਂ ਵਾਲੇ, ਮਿੱਲਾਂ ਵਾਲੇ ਉਹ ਹਾਈ ਕੋਰਟ ਚਲੇ ਗਏ। ਉਹ ਕਹਿੰਦੇ ਜੀ ਇਹ ਤਾਂ ਸਾਡੀ ਮਰਜ਼ੀ ਆ, ਸਾਨੂੰ ਬਿਹਾਰ ਦੇ ਮਜ਼ਦੂਰ ਸਸਤੇ ਪੈਂਦੇ ਨੇ, ਸਾਨੂੰ ਝਾਰਖੰਡ ਵਾਲੇ ਸਸਤੇ ਪੈਂਦੇ ਨੇ। ਹੁਣ ਉਹ ਕਹਿੰਦੇ ਅਸੀਂ ਕਿਹਨੂੰ ਰੱਖਣਾ ਹੈ, ਇਹ ਪ੍ਰਾਈਵੇਟ ਨੌਕਰੀ ਦੇਣੀ ਹੈ ਅਸੀਂ, ਤੇ ਜੇ ਅਸੀਂ ਹਰਿਆਣਾ ਦੇ ਨੂੰ ਹੀ ਰੱਖਣਾ ਗਾ ਤਾਂ ਫਿਰ ਸਾਡਾ ਕੰਮ ਕਿਵੇਂ ਚੱਲੂਗਾ? ਉਹ ਤਾਂ ਫਿਰ ਸਾਥੋਂ ਪੇ ਵੱਧ ਲੈਣਗੇ। ਤਾਂ ਇਸ ਕਰਕੇ ਇਹ ਕੇਸ ਦੇ ਵਿੱਚ ਹਰਿਆਣਾ ਸਰਕਾਰ ਨੂੰ ਹਾਈ ਕੋਰਟ ਨੇ ਇੱਕ ਵੱਡਾ ਝਟਕਾ ਦਿੱਤਾ। ਫੈਕਟਰੀ ਮਾਲਕਾਂ ਦੇ ਪੱਖ 'ਚ ਫੈਸਲਾ ਦਿੱਤਾ ਹੈ ਕਿ ਨਿੱਜੀ ਨੌਕਰੀਆਂ ਦੇ ਵਿੱਚ, ਪ੍ਰਾਈਵੇਟ ਨੌਕਰੀਆਂ ਦੇ ਵਿੱਚ ਤੁਸੀਂ ਰਾਖਵਾਂਕਰਨ ਲਾਗੂ ਨਹੀਂ ਕਰ ਸਕਦੇ। ਤੁਸੀਂ ਨਿੱਜੀ ਨੌਕਰੀਆਂ ਦੇ ਵਿੱਚ ਕਿਸੇ ਨੇ ਕੰਪੈਲ ਨਹੀਂ ਕਰ ਸਕਦੇ ਕਿ ਸਿਰਫ ਤੁਹਾਡੇ ਲੋਕ। ਸੋ ਗੱਲ ਤਾਂ ਜੀ ਇਹ ਦੇਖੋ, ਪੰਜਾਬ ਸਰਕਾਰ ਨੂੰ ਵੀ ਸਮਝਣੀ ਚਾਹੀਦੀ ਹੈ ਵੀ ਅਗਲੇ ਪ੍ਰਾਈਵੇਟ ਨੌਕਰੀਆਂ ਦੇ ਵਿੱਚ ਵੀ ਆਪਦਿਆਂ ਨੂੰ ਪਹਿਲ ਦਿੰਦੇ ਆ, ਤਾਂ ਤੁਸੀਂ ਸਰਕਾਰੀ ਦੇ ਵਿੱਚ ਵੀ ਮਤਲਬ ਪੰਜਾਬ ਦੇ ਨੌਜਵਾਨਾਂ ਨੂੰ ਇਗਨੋਰ ਕਰ ਰਹੇ ਹੋ ਜੀ। ਉੱਤਰਾਕਾਸ਼ੀ 'ਚ ਮਜ਼ਦੂਰਾਂ ਦਾ ਕੋਈ ਬਣਿਆ ਜੀ ਕੁਛ ਨਹੀਂ? ਅੰਦਰ ਹੀ ਨੇ, ਉਹ ਤਾਂ 125 ਘੰਟਾ ਹੋ ਗਿਆ ਮੈਂ ਨਾ। ਵਾਕਈ ਜੀ ਮਜ਼ਦੂਰ ਅਜੇ ਅੰਦਰ ਹੀ ਨੇ ਜੀ। ਉਹਨਾਂ ਮਜ਼ਦੂਰਾਂ ਨੂੰ ਜਿਹੜਾ ਉਹ 6 ਦਿਨ ਦੇ ਲਗਭਗ ਹੋ ਚੁੱਕੇ ਨੇ ਔਰ ਅਜੇ ਤੱਕ ਉਹਨਾਂ ਨੂੰ ਬਾਹਰ ਨਹੀਂ ਕੱਢਿਆ ਗਿਆ। ਹੁਣ ਇਹ ਲੱਗ ਰਿਹਾ ਹੈਗਾ ਕਿ ਆਉਣ ਵਾਲੇ ਕੁਝ ਘੰਟਿਆਂ ਤੱਕ ਉਹਨਾਂ ਨੂੰ ਬਾਹਰ ਕੱਢਣ ਦੀ ਸਥਿਤੀ ਹੈ ਜਿਹੜੀ ਬਣ ਸਕਦੀ ਹੈ, ਕਿਉਂਕਿ ਉੱਤਰਾਖੰਡ ਦੇ 4 ਧਾਮ ਕੌਮੀ ਮਾਰਗ ਦੇ ਉੱਤੇ ਉੱਤਰਾਕਾਸ਼ੀ ਦੇ ਵਿੱਚ ਜਿਹੜੀ ਸੁਰੰਗ ਦਾ ਇੱਕ ਹਿੱਸਾ ਢਹਿਣ ਕਰਕੇ ਮਜ਼ਦੂਰ 40 ਉਹਦੇ ਵਿੱਚ ਫਸੇ ਹੋਏ ਨੇ। ਹੁਣ ਆਸ ਜਾਗੀ ਹੈ ਕਿਉਂਕਿ ਅਮਰੀਕਨ ਦੀ ਕੰਪਨੀ ਦੀ ਇੱਕ ਮਸ਼ੀਨ ਹੈ, ਔਗਰ ਮਸ਼ੀਨ, ਉਹਦੇ ਨਾਲ ਬੋਰ ਕੀਤਾ ਜਾ ਰਿਹਾ। ਦੱਸਦੇ ਨੇ ਕਿ 20 ਮੀਟਰ ਤੋਂ ਵੱਧ ਬੋਰ ਕਰ ਦਿੱਤਾ ਗਿਆ ਹੈਗਾ ਔਰ ਬਹੁਤ ਜਲਦ ਆ ਜਿਹੜਾ ਉਹ ਮਜ਼ਦੂਰਾਂ ਤੱਕ ਪਹੁੰਚਿਆ ਜਾਵੇਗਾ। ਉਹ ਇਹ ਬੜੀ ਚੰਗੀ ਗੱਲ ਵੀ ਹੈ, ਪਰ ਦੂਜੇ ਪਾਸੇ ਇਹ ਗਿੱਲ ਸਾਹਿਬ ਮੰਦਭਾਗੀ ਗੱਲ ਇਹ ਹੈਗੀ ਕਿ ਅਜੇ ਤੱਕ ਉਹਨਾਂ ਮਜ਼ਦੂਰਾਂ ਨੂੰ ਬਾਹਰ ਨਹੀਂ ਕੱਢਿਆ ਜਾ ਸਕਿਆ ਜੀ। ਫਰੀਦਕੋਟ ਜ਼ਿਲ੍ਹੇ 'ਚ ਇੱਕ ਸਕੂਲ ਦੇ ਵਿੱਚ ਨੌਜਵਾਨ ਮੁੰਡੇ ਕੁੜੀ ਦੀਆਂ ਲਾਸ਼ਾਂ ਮਿਲੀਆਂ। ਇਹ ਕੀ ਕੇਸ ਹੈ ਜੀ? ਇਹ ਬੜਾ ਮੰਦਭਾਗਾ ਵਰਤਾਰਾ ਜੀ। ਇਹ ਜਦੋਂ ਸਵੇਰੇ ਅੱਜ ਜਾ ਕੇ ਸਕੂਲ ਖੋਲਿਆ ਸਫਾਈ ਕਰਮਚਾਰੀਆਂ ਨੇ, ਮਿਡਲ ਸਕੂਲ ਆ ਫਰੀਦਕੋਟ ਜ਼ਿਲ੍ਹੇ ਦੇ ਇੱਕ ਪਿੰਡ ਦਾ, ਔਰ ਉੱਥੇ ਉਹਨਾਂ ਨੇ ਦੇਖਿਆ ਵੀ ਸਕੂਲ ਦੇ ਬਾਥਰੂਮ ਕੋਲੇ ਇੱਕ ਮੁੰਡੇ ਦੀ ਲਾਸ਼ ਪਈ ਹੈ, ਇੱਕ ਕੁੜੀ ਦੇ ਸਾਹ ਚੱਲ ਰਹੇ ਆ, ਉਹਦੇ ਡੈਡ ਬੋਡੀ ਵਾਂਗ ਹੀ ਹੈਗੀ, ਮਤਲਬ ਸਿਰਫ ਸਾਹ ਚੱਲ ਰਿਹਾ ਸੀ, ਤੜਫ ਰਹੀ ਸੀ। ਪਰ ਉਹਨਾਂ ਨੇ ਦੇਖਿਆ ਕੋਲੇ ਜ਼ਹਿਰੀਲੀ ਦਵਾਈ ਪਈ ਆ ਕਿ ਦੋਨਾਂ ਨੇ ਸੁਸਾਈਡ ਕੀਤਾ। ਬਾਥਰੂਮ ਦੀਆਂ ਕੰਧਾਂ ਦੇ ਉੱਤੇ ਉਹਨਾਂ ਨੇ ਲਿਖਿਆ ਹੋਇਆ, ਕੁੜੀ ਨੇ ਲਿਖਿਆ ਹੋਇਆ ਕਿ ਮੈਂ ਜ਼ਿਲ੍ਹਾ ਸੰਗਰੂਰ ਨੂੰ ਬਿਲੋਂਗ ਕਰਦੀ ਹਾਂ, ਕਾਂਜਲਾ ਪਿੰਡ ਹੈ। ਮੁੰਡੇ ਨੇ ਲਿਖਿਆ ਹੋਇਆ ਕਿ ਮੈਂ ਬਰਨਾਲਾ ਜ਼ਿਲ੍ਹੇ ਦੇ ਕਾਲੇਕੇ ਪਿੰਡ ਨੂੰ ਬਿਲੋਂਗ ਕਰਦਾ। ਥੱਲੇ ਆਪਦੇ ਘਰਾਂ ਦੇ ਮੋਬਾਈਲ ਨੰਬਰ ਲਿਖੇ ਹੋਏ ਸੀ। ਇਹ ਖੁਦਕੁਸ਼ੀ ਨੋਟ ਲਿਖਿਆ ਹੋਇਆ, ਉਹਦੇ 'ਚ ਲਿਖਿਆ ਹੋਇਆ ਕਿ ਸਾਡੇ ਦੋਨਾਂ ਦੇ ਆਪਸੀ ਪ੍ਰੇਮ ਸੰਬੰਧ ਸੀਗੇ ਔਰ ਅਸੀਂ ਖੁਦਕੁਸ਼ੀ ਕਰ ਰਹੇ ਹਾਂ।
ਹੁਣ ਇਹਦੇ ਉੱਤੇ ਇੱਕ ਗੱਲ ਜ਼ਾਹਰ ਹੁੰਦੀ ਹੈ ਕਿ ਖੁੱਲਾ ਸਕੂਲ ਪਿਆ ਸੀ ਬੰਦ, ਔਰ ਉਸ ਸਕੂਲ ਦੇ ਵਿੱਚ ਉਹ ਪਹੁੰਚੇ ਮੋਟਰਸਾਈਕਲ ਦੇ ਉੱਤੇ ਤੇ ਉੱਥੇ ਰਾਤ ਰਹੇ ਔਰ ਰਾਤ ਨੂੰ ਜਿਹੜਾ ਉਹਨਾਂ ਨੇ ਖੁਦਕੁਸ਼ੀ ਕਰ ਲਈ। ਪਰ ਸਵਾਲ ਇਹ ਵੀ ਪੈਦਾ ਹੁੰਦਾ 100 ਕਿਲੋਮੀਟਰ ਤੋਂ ਵੱਧ ਪੈ ਜਾਂਦਾ ਫਰੀਦਕੋਟ ਬਰਨਾਲੇ ਸੰਗਰੂਰ ਤੋਂ, ਕਿਉਂ ਐਡੀ ਦੂਰ ਗਏ, ਕਿਉਂ ਮੋਟਰਸਾਈਕਲ ਦੇ ਉੱਤੇ? ਕੀ ਕਿਤੇ ਕੋਈ ਮਰਡਰ ਵਾਲਾ ਮਸਲਾ ਤਾਂ ਨਹੀਂ ਹੈ? ਇਹਦੀ ਤਹਿਕੀਕਾਤ ਹੋਣੀ ਚਾਹੀਦੀ ਹੈ ਜੀ। ਦੋਨਾਂ ਦੀ ਮੌਤ ਹੋ ਗਈ ਆ। ਕੁੜੀ 30 ਸਾਲ ਦੀ ਦੱਸੀ ਜਾਂਦੀ ਆ ਔਰ ਅਨਮੈਰਿਡ ਸੀ, ਮੁੰਡਾ 35 ਸਾਲ ਦਾ ਦੱਸਿਆ ਜਾਂਦਾ, ਮੈਰਿਡ ਦੱਸਿਆ ਜਾ ਰਿਹਾ। ਇਹ ਘਟਨਾ ਜਿਹੜੀ ਹੈਗੀ ਬੜੀ ਮੰਦਭਾਗੀ ਵਾਪਰੀ ਹੈ। ਏਦਾਂ ਦੀਆਂ ਬੜੀਆਂ ਘਟਨਾਵਾਂ ਵਾਪਰ ਰਹੀਆਂ ਨੇ। ਇੱਕ ਅੱਜ ਹੋਰ ਘਟਨਾ ਵਾਪਰੀ ਹੈਗੀ, ਇੱਕ ਬਾਪ ਨੇ ਆਪਦੇ 3 ਬੱਚਿਆਂ ਨੂੰ ਨਹਿਰ 'ਚ ਸਿੱਟ ਕੇ ਉੱਤੋਂ ਦੀ ਆਪ ਵੀ ਵਿੱਚ ਛਾਲ ਮਾਰਤੀ। ਤੋ ਇਹ ਕਾਫੀ ਘਟਨਾਵਾਂ ਨੇ ਜਿਹੜੀਆਂ ਹਰ ਰੋਜ਼ ਵਾਪਰਦੀਆਂ ਨੇ ਜੀ। ਕਮਾਲ ਹੋ ਗਈ, ਐਡੀ ਦੂਰ ਜਾ ਕੇ। ਇਹਦੇ ਪਿੱਛੇ ਕੋਈ ਗੱਲ ਹੋਰ ਹੋਣੀ ਆ ਜੀ। ਤੇ ਸ਼ਾਹਪੁਰ ਕੰਢੀ ਡੈਮ ਦੇ ਕੋਲ ਕਰੋੜਾਂ ਦੀ ਜ਼ਮੀਨ ਕਿਹਨੇ ਨੱਪ ਲਈ? ਗਿੱਲ ਸਾਹਿਬ, ਜਲ ਸਰੋਤ ਵਿਭਾਗ ਦੇ ਮਾਧੋਪੁਰ ਵਿਚਲੇ ਨਹਿਰੀ ਰਾਮਘਰ ਦੀ ਜ਼ਮੀਨ ਵੀ ਤੇ ਸ਼ਾਹਪੁਰ ਕੰਢੀ ਡੈਮ ਦੀ ਕਰੋੜਾਂ ਰੁਪਏ ਦੀ ਜ਼ਮੀਨ ਆ ਜਿਹੜੀ ਉਹਦੇ ਤੇ ਨਜਾਇਜ਼ ਕਬਜ਼ਾ ਹੋ ਗਿਆ। ਔਰ ਇਹਦੇ ਚ ਪਠਾਨਕੋਟ ਦੇ DC ਦੀ ਭੂਮਿਕਾ ਦੇ ਉੱਤੇ ਵੀ ਸਵਾਲ ਉੱਠ ਰਹੇ ਨੇ। ਦਰਅਸਲ ਜਲ ਸਰੋਤ ਵਿਭਾਗ ਦੇ ਚੀਫ ਸੈਕਟਰੀ ਨੇ ਇੱਕ ਲਿਖਤੀ ਰਿਪੋਰਟ ਆ ਜਿਹੜੀ ਉਹ ਮੁੱਖ ਸਕੱਤਰ ਨੂੰ ਭੇਜੀ ਆ। ਰਿਪੋਰਟ 'ਚ ਕਿਹਾ ਗਿਆ ਕਿ ਪਠਾਨਕੋਟ ਦੇ DC ਨੇ ਵਿਭਾਗੀ ਜ਼ਮੀਨ ਤੇ ਹੋਏ ਨਜਾਇਜ਼ ਕਬਜ਼ਿਆਂ ਨੂੰ ਜਾਣ-ਬੁੱਝ ਕੇ ਨਜ਼ਰਅੰਦਾਜ਼ ਕੀਤਾ। ਵਿਭਾਗ ਨੇ ਮੰਗ ਕੀਤੀ ਹੈ ਕਿ ਨਹਿਰੀ ਰਾਮਘਰ ਜਿੱਥੇ DC ਦੀ ਰਿਹਾਇਸ਼ ਹੈ ਉਹਨੂੰ ਤੁਰੰਤ DC ਤੋਂ ਖਾਲੀ ਕਰਵਾ ਕੇ ਅਣਅਧਿਕਾਰਤ ਕਬਜ਼ੇ ਵਾਲੀ ਕੰਪਨੀ ਤੇ ਕੇਸ ਦਰਜ ਕਰਵਾਇਆ ਜਾਵੇ। ਰਿਪੋਰਟ ਦੇ ਵਿੱਚ ਲਿਖਿਆ ਗਿਆ ਕਿ ਕਬਜ਼ੇ ਵਾਲੀ ਜ਼ਮੀਨ ਦਾ ਰਕਬਾ 2.25 ਕਨਾਲ ਦੇ ਕਰੀਬ ਹੈ, ਜਿਹਦੀ ਬਾਜ਼ਾਰੀ ਕੀਮਤ 5.5 ਕਰੋੜ ਰੁਪਏ ਬਣਦੀ ਆ। ਔਰ ਇਹ ਪਤਾ ਲੱਗਿਆ ਜੀ ਕਬਜ਼ਾ ਕਿਸੇ ਰਸੂਖਦਾਨ ਨੇ ਕੀਤਾ ਔਰ DC ਨੇ ਉਹਦੀ ਜਾਣਕਾਰੀ ਨਹੀਂ ਦਿੱਤੀ। ਦੂਜੇ ਪਾਸੇ ਡਿਪਟੀ ਕਮਿਸ਼ਨਰ ਹਰਵੀਰ ਸਿੰਘ ਦਾ ਕਹਿਣਾ ਇਹ ਆ ਕਿ ਇਸ ਤਰ੍ਹਾਂ ਦੇ ਮਾਮਲੇ 'ਚ ਉਹਨਾਂ ਦੀ ਕੋਈ ਭੂਮਿਕਾ ਨਹੀਂ ਤੇ ਪ੍ਰਾਈਵੇਟ ਪਾਰਟੀ ਵੱਲੋਂ 3 ਦਫਾ ਸਰਕਾਰੀ ਤੌਰ ਤੇ ਡਿਜੀਟਲ ਨਿਸ਼ਾਨਦੇਹੀ ਕਰਾਉਣ ਮਗਰੋਂ ਹੀ ਨਹਿਰੀ ਰਾਮਘਰ ਵਿੱਚ ਨਵੀਂ ਕੰਧ ਕੱਢੀ ਗਈ ਆ। ਉਹਨਾਂ ਦੀ ਰਿਹਾਇਸ਼ ਦੇ ਪਿਛਲੇ ਪਾਸੇ ਜਿਹੜੀ ਖੰਡਰ ਸੜਕ ਸੀ ਉਸ ਰਾਹੀਂ ਨਸ਼ੇੜੀ ਤੇ ਜੰਗਲੀ ਪਸ਼ੂ ਆ ਜਾਂਦੇ ਸੀ, ਜਿਹਦੇ ਕਰਕੇ ਉਹਨਾਂ ਨੇ ਸਰਕਾਰੀ ਫੰਡਾਂ ਨਾਲ ਜਿਹੜੀ ਕੰਧ ਕਢਵਾਈ। ਹੁਣ ਮਸਲਾ ਇਹ ਹੈ ਜੀ ਨਹਿਰੀ ਰਾਮਘਰ ਵਿਸ਼ਰਾਮ ਘਰਾਂ ਦੇ ਦੀਆਂ ਜ਼ਮੀਨਾਂ, ਪ੍ਰਾਪਰਟੀਆਂ, ਕੋਠੀਆਂ ਬਹੁਤ ਪਈਆਂ ਨੇ, ਉਹਨਾਂ ਦੇ ਵਿੱਚ ਨਜਾਇਜ਼ ਕਬਜ਼ੇ ਹੋ ਰਹੇ ਨੇ। ਕਈ ਤਾਂ ਖੰਡਰ ਬਣੀਆਂ ਹੋਈਆਂ ਨੇ, ਉੱਥੇ ਨਸ਼ੇੜੀ ਜਾਂਦੇ ਨੇ, ਬਹਿੰਦੇ ਨੇ, ਰਹਿੰਦੇ ਨੇ ਔਰ ਕਈਆਂ ਦੇ ਉੱਤੇ ਨਜਾਇਜ਼ ਕਬਜ਼ੇ ਹੋ ਰਹੇ। ਹੁਣ ਇਹ ਜਿਹੜਾ ਸ਼ਾਹਪੁਰ ਕੰਢੀ ਡੈਮ ਦੀ ਕਰੋੜਾਂ ਰੁਪਏ ਦੀ ਜ਼ਮੀਨ ਦੇ ਉੱਤੇ ਰਸੂਖਵਾਨ ਦੇ ਕਰਦੇ ਤਾਂ ਰਸੂਖਵਾਨ ਹੀ ਨੇ, ਮਾੜੇ ਬੰਦੇ ਨੂੰ ਤਾਂ ਕੋਈ ਗਿੱਲ ਸਾਹਿਬ ਇੱਕ ਮਰਲਾ ਨਹੀਂ ਗਾਹਾਂ ਲੰਘਣ ਦਿੰਦਾ, ਤਗੜੇ ਕਰਦੇ ਨੇ। ਔਰ ਇਹਦੇ 'ਚ ਫਿਰ ਅਫਸਰਸ਼ਾਹੀ ਦੀ ਭੂਮਿਕਾ ਜਿਹੜੀ ਉਹ ਹੁੰਦੀ ਹੈ। ਮੁੱਖ ਇੰਜੀਨੀਅਰ ਨੇ ਵੀ ਡੈਮ ਵਿਭਾਗ ਦੇ ਨੇ 4 ਨਵੰਬਰ ਨੂੰ ਮਹਿਕਮੇ ਨੂੰ ਇਨਫੋਰਮੇਸ਼ਨ ਦਿੱਤੀ ਸੀ। ਮਹਿਕਮੇ ਦੇ ਪ੍ਰਮੁੱਖ ਸਕੱਤਰ ਨੇ ਖੁਦ ਵੀ ਸਾਈਟ ਦਾ ਦੌਰਾ ਕੀਤਾ ਸੀ। SDO ਨਹਿਰੀ ਪ੍ਰਦੀਪ ਕੁਮਾਰ ਨੇ 3 ਫਰਵਰੀ ਨੂੰ ਪਠਾਨਕੋਟ ਦੇ DC ਦੇ ਧਿਆਨ 'ਚ ਲਿਆਂਦਾ ਸੀ ਕਿ DC ਰਿਹਾਇਸ਼ ਦੇ ਨਾਲ ਵਾਲੀ ਜ਼ਮੀਨ ਤੇ ਪ੍ਰਾਈਵੇਟ ਪਾਰਟੀ ਵੱਲੋਂ ਕਬਜ਼ਾ ਕੀਤਾ ਜਾ ਰਿਹਾ। ਇਸ ਪ੍ਰਾਈਵੇਟ ਪਾਰਟੀ ਵੱਲੋਂ DC ਦੀ ਰਿਹਾਇਸ਼ ਵਾਲੇ ਰੈਸਟ ਹਾਊਸ ਦੀ ਕੰਧ ਨੂੰ ਢਾਹ ਦਿੱਤਾ ਗਿਆ ਤੇ ਵਿਭਾਗ ਦੀ 15 ਮਰਲੇ ਜ਼ਮੀਨ ਜੋ DC ਰਿਹਾਇਸ਼ ਦੇ ਅੰਦਰ ਸੀ ਤੇ ਜਾ ਕੇ ਨਵੀਂ ਪੱਕੀ ਕੰਧ ਕੱਢ ਦਿੱਤੀ ਗਈ ਆ। ਹੁਣ ਅਗਲਾ ਕਹਿੰਦਾ ਤੂੰ DC ਲੱਗਿਆ, ਜੇ DC ਦੀ ਰਿਹਾਇਸ਼ ਦੇ ਵਿੱਚ ਜਾ ਕੇ ਕੰਧ ਕੱਢ ਕੇ ਵਿੱਚ ਮਿਲਾ ਲੂ ਕੋਈ ਰਸੂਖਵਾਨ, ਫਿਰ ਇਹ ਤੋਂ ਪਤਾ ਲੱਗਦਾ ਨਾ ਵੀ ਜਾਂ ਤਾਂ DC ਦੀ ਮਿਲੀ ਭੁਗਤ ਤੇ ਜਾਂ ਫਿਰ ਜਿਵੇਂ ਕਹਿੰਦੇ ਵੀ ਤੂੰ DC ਲੱਗਿਆ, ਫਿਰ DC ਲੱਗਿਆ ਹੀ ਨਹੀਂ ਹੈ ਜੀ। ਤੇ ਨਾਲ ਇਹ ਦੱਸਿਓ ਵੀ ਅਰਵਿੰਦ ਕੇਜਰੀਵਾਲ ਹੁਣੀ ਕੱਲ ਨੂੰ ਹੁਸ਼ਿਆਰਪੁਰ ਆ ਰਹੇ, ਕਹਿੰਦੇ ਠੰਡ ਬਹੁਤ ਆ ਇੱਥੇ, ਗਲੂਬੰਦ ਵਧੀਆ ਲੈ ਕੇ ਆਉਣ। ਫਿਰ ਵਾਕਈ ਜੀ 18 ਨਵੰਬਰ ਨੂੰ ਅਰਵਿੰਦ ਕੇਜਰੀਵਾਲ ਸ਼ਨੀਵਾਰ ਨੂੰ ਹੁਸ਼ਿਆਰਪੁਰ ਦੇ ਵਿੱਚ ਆ ਰਹੇ ਨੇ। ਹੁਸ਼ਿਆਰਪੁਰ ਦੇ ਵਿੱਚ ਕੁਛ ਉਦਘਾਟਨ ਕਰਨਾ ਹੈ ਜੀ। ਉਦਘਾਟਨ ਦੌਰਾਨ ਅਰਵਿੰਦ ਕੇਜਰੀਵਾਲ ਪੰਜਾਬ ਆਉਣਗੇ। ਚਲੋ ਪੰਜਾਬ ਆਉਣ, ਜੀ ਸਦਕੇ ਆਉਣ, ਜੀ ਆਇਆਂ ਨੂੰ। ਪਰ ਸਵਾਲ ਗਿੱਲ ਸਾਹਿਬ ਇੱਕ ਇਹ ਜ਼ਰੂਰ ਖੜਾ ਹੁੰਦਾ ਵੀ ਜੇ ਥੋੜਾ ਜਿਹਾ ਵੀ ਕਿਸੇ ਦਾ ਉਦਘਾਟਨ ਕਰਨਾ ਤਾਂ ਸਾਡੇ ਵਾਲਾ ਮੁੱਖ ਮੰਤਰੀ ਘੱਟ ਕਰਦਾ, ਕੇਜਰੀਵਾਲ ਉਹਦੀ ਆ ਜਾਂਦਾ। ਕੀ ਇਹ ਫਿਰ ਉਦਘਾਟਨ ਤਾਂ
ਭਗਵੰਤ ਮਾਨ ਨੂੰ ਕਰ ਲੈਣੇ ਚਾਹੀਦੇ ਨੇ। ਭਗਵੰਤ ਮਾਨ ਨੂੰ ਪੰਜਾਬ ਦਾ ਮੁੱਖ ਮੰਤਰੀ ਹੈ, ਲੋਕਾਂ ਨੇ ਜਿੱਤਿਆ ਹੈ, ਲੋਕਾਂ ਨੇ ਉਹਨੂੰ ਮੁੱਖ ਮੰਤਰੀ ਦੀ ਕੁਰਸੀ ਦੇ ਉੱਤੇ ਬਿਠਾਇਆ ਹੈ। ਜੇ ਛੋਟੇ ਛੋਟੇ ਉਦਘਾਟਨ ਆ ਕੇ ਕੇਜਰੀਵਾਲ ਨੇ ਕਰਨੇ ਨੇ ਤਾਂ ਫਿਰ ਭਗਵੰਤ ਮਾਨ ਦੀ ਇਹਦੇ ਨਾਲ ਅਹਿਮੀਅਤ ਵੀ ਘਟਦੀ ਹੈ। ਜੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਸਕੂਲ ਆਫ ਐਮੀਨੈਂਸ ਦਾ ਉਦਘਾਟਨ ਕਰਨਾ ਹੈ, ਆ ਜਾਓ ਕੇਜਰੀਵਾਲ ਜੀ। ਜੇ ਪਟਿਆਲਾ ਦੇ ਵਿੱਚ ਮਾਤਾ ਕਸ਼ਲਿਆ ਹਸਪੀਟਲ ਦੇ ਵਿੱਚ ਸਿਹਤ ਸਹੂਲਤਾਂ ਦੇਣ ਦਾ ਉਦਘਾਟਨ ਕਰਨਾ ਹੈ, ਆ ਜਾਓ ਕੇਜਰੀਵਾਲ ਜੀ। ਜੇ ਹੁਣ ਹੁਸ਼ਿਆਰਪੁਰ ਦੇ ਵਿੱਚ ਕੁਛ ਉਦਘਾਟਨ ਕਰਨੇ ਨੇ ਤਾਂ ਆ ਜਾਓ ਕੇਜਰੀਵਾਲ ਜੀ। ਸੋ ਇਹ ਸਥਿਤੀ ਜਿਹੜੀ ਹੈਗੀ ਉਹ ਬਣ ਰਹੀ ਹੈ ਜੀ। ਸੋ ਬੜੀ ਤਿਆਰੀ ਕੀਤੀ ਜਾ ਰਹੀ ਹੈ ਜੀ। ਅੱਜ ਕੇਜਰੀਵਾਲ ਸਾਹਿਬ ਹੁਸ਼ਿਆਰਪੁਰ ਦੇ ਵਿੱਚ ਜਦੋਂ ਆਉਣਗੇ, ਉੱਥੇ ਇੱਕ ਇਹਨਾਂ ਨੇ ਨਾਅਰਾ ਵੀ ਦਿੱਤਾ, ਵਿਕਾਸ ਕ੍ਰਾਂਤੀ ਰੈਲੀ। ਔਰ ਇਹ ਵਿਕਾਸ ਕ੍ਰਾਂਤੀ ਰੈਲੀ ਦਾ ਆਯੋਜਨ ਜਿਹੜਾ ਕਿ ਕਰਕੇ ਦੁਆਬੇ ਦੇ ਵਿੱਚ ਕਰੀਬ 900 ਕਰੋੜ ਰੁਪਏ ਦੇ ਪ੍ਰੋਜੈਕਟਾਂ ਦਾ ਉਦਘਾਟਨ ਹੈਗਾ, ਜਿਹੜਾ ਉਹ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਦੇ ਵੱਲੋਂ ਕੀਤਾ ਜਾਊਗਾ। ਇਸ ਹੁਸ਼ਿਆਰਪੁਰ 'ਚ ਇੱਕ ਨਵੇਂ ਸਰਕਾਰੀ ਮੈਡੀਕਲ ਕਾਲਜ ਦਾ ਨੀਂਹ ਪੱਥਰ ਹੈ ਜਿਹੜਾ ਉਹ ਸ਼ਾਮਲ ਹੈ। ਇਸ ਤੋਂ ਇਲਾਵਾ ਇੱਕ ਆਰਮੀ ਟ੍ਰੇਨਿੰਗ ਇੰਸਟੀਚਿਊਟ ਦਾ ਨੀਂਹ ਪੱਥਰ ਵੀ ਸ਼ਾਮਲ ਹੈ। ਹੁਸ਼ਿਆਰਪੁਰ ਦੇ 2 ਪਿੰਡਾਂ 'ਚ ਸੀਵਰੇਜ ਤੇ ਵਾਟਰ ਸੈਨੀਟੇਸ਼ਨ ਦੇ ਨਵੇਂ ਪ੍ਰੋਜੈਕਟ ਵੀ ਜਿਹੜੇ ਉਹ ਲੱਗਣਗੇ ਕਹਿੰਦੇ ਜੀ। ਅੱਛਾ ਜੀ, ਇਹ ਦੱਸਿਓ ਬਈ ਕੈਨੇਡਾ ਦੇ ਵਿੱਚ ਸਾਡੇ ਇਸ ਦੇਸ਼ 'ਚ ਮਿਸਿਸਾਗਾ 'ਚ ਇੱਕ ਵਿਦਿਆਰਥੀ ਦਾ ਕਤਲ ਹੋਇਆ, ਉਹ ਪੰਜਾਬ 'ਚ ਕਿੱਥੇ ਦਾ ਰਹਿਣ ਵਾਲਾ ਸੀ? ਇਹ ਵਿਦਿਆਰਥੀ ਰਾਏਕੋਟ ਦੇ ਨਾਲ ਹੀ, ਰਾਏਕੋਟ ਦੀ ਗੁੱਠ 'ਚ ਪਿੰਡ ਪੈਂਦਾ ਨੱਥੋਵਾਲ, ਨੱਥੋਵਾਲ ਦਾ ਰਹਿਣ ਵਾਲਾ ਸੀਗਾ ਜੀ ਮੁੰਡਾ ਇਹ। ਔਰ ਇਹਦੀ ਬੀਤੀ ਰਾਤ ਜਿਹੜੀ ਆ ਉਹ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ। ਮਹਿਜ 3 ਮਹੀਨੇ ਪਹਿਲਾਂ ਕੈਨੇਡਾ ਗਿਆ ਸੀ ਜੀ ਇਹ ਮੁੰਡਾ। ਔਰ ਮਾਪਿਆਂ ਦਾ ਇਕਲੌਤਾ ਪੁੱਤ ਸੀ। ਪਤਾ ਲੱਗਿਆਗਾ ਕਿ ਨੱਥੋਵਾਲ ਵੀ ਇਹਦੇ ਨਾਨਕੇ ਸੀ, ਉੱਥੇ ਰਹਿੰਦੇ ਸੀ ਇਹ। ਔਰ ਇਹ ਨੌਜਵਾਨ 3 ਮਹੀਨਿਆਂ ਦੇ ਵਿੱਚ ਪਰਿਵਾਰ ਦੇ ਵੱਲੋਂ ਭੇਜਿਆ ਗਿਆ ਸੀ, ਜਸਟ 3 ਮਹੀਨੇ ਪਹਿਲਾਂ। ਹੁਣ ਜਿਹੜੀ ਇਹਦੀ ਹੱਤਿਆ ਕੀਤੀ ਹੈ, ਕੈਨੇਡਾ ਤੋਂ ਮੌਤ ਦੀਆਂ ਖਬਰਾਂ ਬਹੁਤ ਆਉਂਦੀਆਂ, ਹਾਰਟ ਅਟੈਕ ਦੇ ਨਾਲ ਮੌਤਾਂ ਦੀਆਂ, ਤੇ ਹੋਰ ਸਟੱਡੀ ਵੀਜ਼ੇ ਦੇ ਉੱਤੇ ਪਰਿਵਾਰ ਦੇ ਵੱਲੋਂ ਆਪਦੀ ਪਾਈ ਲਾ ਕੇ ਵਿਦਿਆਰਥੀ ਨੇ ਜਿਹੜੇ ਉਹ ਵਿਦੇਸ਼ ਭੇਜੇ ਜਾਂਦੇ ਨੇ। ਪਰ ਉੱਥੋਂ ਜਦੋਂ ਇਦਾਂ ਦੀਆਂ ਖਬਰਾਂ ਆਉਂਦੀਆਂ, ਪਰ ਇਹ ਤਾਂ ਜਿਹੜੇ ਨੌਜਵਾਨ ਜਗਰਾਜ ਸਿੰਘ ਦੀ 28 ਸਾਲਾਂ ਦੀ ਇਹਦੀ ਉਮਰ ਹੈ, ਨੱਥੋਵਾਲ ਤੋਂ ਭੇਜਿਆ ਸੀਗਾ। ਔਰ ਇਹ ਹੁਣ 3 ਮਹੀਨਿਆਂ 'ਚ ਤਾਂ ਕਿਸੇ ਘਟਨਾ 'ਚ ਵੀ ਸ਼ਾਮਲ ਨਹੀਂ ਨਾ ਹੋ ਸਕਦਾ। ਇਹਨੂੰ ਤਾਂ ਇਹ ਵੀ ਨਹੀਂ ਕਹਿ ਸਕਦੇ ਕਿ ਇਹ ਕਿਸੇ ਮਤਲਬ ਮਸਲੇ 'ਚ ਇਨਵੋਲਵ ਸੀ। ਸੋ ਇਹਦੀ ਹੱਤਿਆ ਗੋਲੀਆਂ ਮਾਰ ਕੇ ਕਿਹਨੇ ਕੀਤੀ, ਕਿਉਂ ਕੀਤੀ, ਮਸਲੇ ਦੀ ਜਾਂਚ ਹੋਣੀ ਚਾਹੀਦੀ ਹੈ ਜੀ। ਇਹਦੇ ਪਿਤਾ ਬਲਵੀਰ ਸਿੰਘ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਹੈ। ਔਰ ਇਹਦੀ ਮਾਤਾ ਸੁਖਦੀਪ ਕੌਰ ਨੇ ਸਖਤ ਮਿਹਨਤ ਕਰਕੇ ਇਹਦਾ ਪਾਲਣ ਪੋਸ਼ਣ ਕੀਤਾ ਸੀ। ਮਾਂ ਦਾ ਇਕਲੌਤਾ ਸਹਾਰਾ ਸੀਗਾ ਜੀ। ਔਰ ਮਿਸੀਸਾਗਾ ਦੇ ਯਾਰਡ ਦੇ ਉੱਤੇ ਸਿਕਿਉਰਿਟੀ ਗਾਰਡ ਦਾ ਮੁੰਡਾ ਕੰਮ ਕਰਦਾ ਸੀ। ਰਾਤ ਨੂੰ ਹਥਿਆਰਬੰਦ ਵਿਅਕਤੀਆਂ ਨੇ ਉਹਦੀ ਗੋਲੀਆਂ ਮਾਰ ਕੇ ਜਿਹੜੀ ਆ ਉਹ ਹੱਤਿਆ ਕੀਤੀ ਆ। ਸੋ ਇਹ ਬੜੀ ਮੰਦਭਾਗੀ ਘਟਨਾ। ਔਰ ਇਹਦੀ ਡੈਡ ਬੋਡੀ ਵੀ ਜਿਹੜੀ ਉਹ ਇੱਥੇ ਪਹੁੰਚਾਈ ਜਾਣੀ ਚਾਹੀਦੀ ਹੈ। ਕੈਨੇਡਾ ਸਰਕਾਰ ਨੂੰ ਇਸ ਮਸਲੇ ਦੀ ਜਾਂਚ ਕਰਨੀ ਚਾਹੀਦੀ ਹੈ ਜੀ। ਜੀ ਆਖਰੀ ਖਬਰ ਦੱਸਿਓ, ਜ਼ੀਰੇ 'ਚ ਅਵਾਰਾ ਕੁੱਤਿਆਂ ਨੇ ਛੋਟੇ ਜਵਾਕ ਵੱਢ ਲਏ ਜੀ। ਜੀ ਗਿੱਲ ਸਾਹਿਬ, ਇਹ ਬੜੀ ਮੰਦਭਾਗੀ ਘਟਨਾ ਹੈ ਜੀ। ਔਰ ਅਜੇ 2 ਦਿਨ ਪਹਿਲਾਂ ਹੀ ਹਾਈ ਕੋਰਟ ਨੇ ਹੁਕਮ ਦਿੱਤਾ ਸੀਗਾ, ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ, ਕਿ ਜੇ ਕੁੱਤਾ ਦੰਦ ਮਾਰਦਾ, ਜੇ ਇੱਕ ਦੰਦ ਮਾਰਦਾ ਤਾਂ ਗਵਰਨਮੈਂਟ, ਜੇ ਅਵਾਰਾ ਕੁੱਤਾ ਤਾਂ ਸਰਕਾਰ 10,000 ਰੁਪਇਆ ਦੇਵੇ, ਤੇ ਜੇ ਉਹ ਕਿਸੇ ਦਾ ਰੱਖਿਆ ਹੋਇਆ ਪਾਲਤੂ ਕੁੱਤਾ ਤਾਂ ਉਹ ਮਾਲਕ ਦੇਵੇ। ਹੁਣ ਇੱਥੇ ਤਾਂ ਦੰਦ ਨਹੀਂ ਨਾ ਮਾਰੇ ਇਕੱਲੇ, ਇਹਨਾਂ ਅਵਾਰਾ ਕੁੱਤਿਆਂ ਨੇ ਪ੍ਰਵਾਸੀ ਮਜ਼ਦੂਰਾਂ ਦੇ 2 ਛੋਟੇ ਬੱਚਿਆਂ ਨੂੰ ਨੋਚ ਲਿਆ, ਜਿਹਦੇ ਚੋਂ ਇੱਕ ਬੱਚੇ ਦੀ ਮੌਤ ਹੋ ਗਈ, ਦੂਜਾ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ। ਦੋਨੇ ਬੱਚਿਆਂ ਦਾ ਪਿਤਾ ਇੱਕ ਭੱਠੇ ਤੇ ਪ੍ਰਵਾਸੀ ਮਜ਼ਦੂਰ ਵਜੋਂ ਕੰਮ ਕਰਦਾ। ਔਰ ਪਰਿਵਾਰਕ ਮੈਂਬਰਾਂ ਅਨੁਸਾਰ ਉਹ ਯੂਪੀ ਤੋਂ ਪੰਜਾਬ ਆਏ ਸੀਗੇ, ਇੱਟਾਂ ਦੇ ਭੱਠੇ ਤੇ ਜੀਰੇ ਕੰਮ ਕਰਦੇ ਸੀ, ਤੇ ਅਵਾਰਾ ਕੁੱਤਿਆਂ ਨੇ ਉਹਨਾਂ ਦੇ ਬੱਚਿਆਂ ਨੂੰ ਜਿਹੜਾ ਉਹ ਨੋਚ ਲਿਆ ਜੀ। ਧੰਨਵਾਦ ਜੀ। ਤੇ ਫਿਰ ਸੋਮਵਾਰ ਹੁਣ ਰਾਤ ਨੂੰ ਗੱਲਬਾਤ ਹੋਏਗੀ। ਤੁਸੀਂ ਬਾਰ ਐਤਵਾਰ ਤੁਹਾਡਾ ਵੀਕਐਂਡ ਵਧੀਆ ਗੁਜ਼ਰੇ, ਆਪਣਾ ਖਿਆਲ ਰੱਖਿਓ, ਚੜ੍ਹਦੀ ਕਲਾ। ਸ਼ੁਕਰੀਆ ਜੀ ਗਿੱਲ ਸਾਹਿਬ, ਤੁਹਾਡਾ ਤੇ ਸਾਰੇ ਸਰੋਤਿਆਂ ਦਾ ਧੰਨਵਾਦ ਜੀ। ਨਵਕਰਨ ਸਿੰਘ ਪੱਤੀ ਸੇਖਵਾਂ ਬਰਨਾਲਿਓ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੱਲੋਂ ਜਿਉਂ ਹੀ ਇੱਕ ਗੱਲ ਕਹੀ ਕਿ ਇਜ਼ਰਾਈਲ ਨੂੰ ਖਿਆਲ ਰੱਖਣ ਦੀ ਲੋੜ ਹੈ ਤੇ ਇਤਿਹਾਦ ਰੱਖਣ ਦੀ ਗੱਲ ਹੈ, ਮੈਕਸੀਮਮ ਰੈਸਟ੍ਰੇਨ ਰੱਖਣ ਦੀ ਗੱਲ ਹੈ, ਵੱਧ ਤੋਂ ਵੱਧ ਨਰਮਾਈ ਰੱਖਣ ਦੀ ਗੱਲ ਹੈ, ਉਸੇ ਸਮੇਂ ਨੇਤਨਯਾਹੂ ਨੇ ਟਵੀਟ ਕੀਤਾ, ਕਹਿੰਦਾ ਸਾਨੂੰ ਨਹੀਂ ਲੋੜ ਹੈ, ਸਾਡੇ ਤੇ ਜਿਹੜਾ ਜ਼ੁਲਮ ਹੋਇਆ ਗੱਲ ਉਹਦੀ ਕਰ,
ਅਕਤੂਬਰ 7 ਨੂੰ ਆ ਕੇ ਹਮਾਸ ਨੇ ਸਾਡੇ 1400 ਬੰਦੇ ਮਾਰ ਕੱਤੇ, ਗੱਲ ਉਹਦੀ ਕਰੋ। ਕਾਰਨ ਇੱਕ ਹੈ ਵੀ ਕਦੇ ਇਜ਼ਰਾਈਲ ਵਾਲੇ ਚੰਗੇ ਲੱਗਦੇ ਆ, ਕਦੇ ਫਲਸਤੀਨ ਚੰਗੇ ਲੱਗਦੇ ਆ। ਵਰਲਡ ਲੀਡਰ ਜਿਹੜੇ ਹੁੰਦੇ ਨੇ, ਜਿਹੜੀ ਲੀਡਰਸ਼ਿਪ ਹੁੰਦੀ ਆ, ਉਹਨੂੰ ਖੜਨਾ ਪੈਂਦਾ ਕਿਸੇ ਪਾਸੇ, ਜਿੱਧਰ ਮਰਜ਼ੀ ਖੜ ਜਾਓ। ਫਿਰ ਇਉਂ ਹੀ ਜ਼ਿੰਦਗੀ 'ਚ ਹੈ, ਨਫੇ ਨੁਕਸਾਨ ਤਾਂ ਜ਼ਿੰਦਗੀ ਦੇ ਨਾਲ ਹੀ ਚੱਲਦੇ ਆ, ਜ਼ਿੰਦਗੀ ਦੇ ਇਨਸਾਨਾਂ ਦੇ ਨਾਲ। ਪਰ ਖੜੇ ਬੰਦਿਆਂ ਦਾ ਸਤਿਕਾਰ ਹੁੰਦਾ, ਜਿਹਨੂੰ ਆਪਣਾ ਕਹਿ ਲਓ ਤੇ ਆਪਣਾ। ਉਹ ਨਹੀਂ ਵੀ ਅੱਜ ਹੱਥ ਨੇ ਕੁਛ, ਕੱਲ੍ਹ ਨੂੰ ਹੋਰ, ਪਰਸੋਂ ਨੂੰ ਹੋਰ, ਤੁਸੀਂ ਨਾਲ ਵੀ ਫਿਰੀ ਚੱਲੋ, ਨਾਲ ਬੰਦੇ ਦੀ ਬਦਖੋਈ ਵੀ ਕਰੀ ਚੱਲੋ। ਇਹੋ ਜਿਹਾ ਕੁਛ ਆਮ ਹੋ ਗਿਆ। ਪਰ ਵਰਲਡ ਲੀਡਰ ਜਿਹੜੇ ਦੁਨੀਆ ਨੂੰ ਕਰਦੇ ਆ, ਉਹਨੂੰ ਕਹੋ ਤੇ ਮਤਲਬ ਜੇ ਇਜ਼ਰਾਈਲ ਧੱਕਾ ਕਰ ਰਿਹਾ ਤਾਂ ਧੱਕਾ ਹੀ ਕਰ ਰਿਹਾ। ਫਲਸਤੀਨੀਆਂ ਦੇ ਨਾਲ ਖੜੋ। ਜੇ ਇਜ਼ਰਾਈਲ ਨਾਲ ਖੜਨਾ ਵੀ ਹਮਾਸ ਨੇ ਧੱਕਾ ਕੀਤਾ, ਫਿਰ ਇਜ਼ਰਾਈਲ ਨਾਲ ਖੜ ਜਾਓ। ਹੁਣ ਇੱਕ ਦਿਨ ਕੁਛ, ਦੂਜੇ ਦਿਨ ਕੁਛ। ਇਹਦੇ ਕਰਕੇ ਹੀ ਸਾਡੀ ਜਿੰਨੀ ਜਿਹੜੀ ਫੋਰਨ ਪਾਲਿਸੀ ਆ ਸਾਡੀ ਕੈਨੇਡਾ ਦੀ, ਟਰੂਡੋ ਉਹਨਾਂ ਦੇ ਸਮੇਂ ਪਿਛਲੇ 7-8 ਸਾਲਾਂ 'ਚ, ਉਹ ਕਿਸੇ ਪਾਸੇ। ਅਮਰੀਕਾ ਨੇ ਜਦ ਵਾਵੇ ਦੇ ਚੀਫ ਫਾਈਨੈਂਸ਼ੀਅਲ ਅਫੀਸਰ ਨੂੰ ਫੜਾਇਆ, ਉਹਨਾਂ ਨੇ 2 ਮਾਈਕਲ ਫੜ ਲਏ, ਨਾ ਕੱਢਣ ਨੂੰ ਨਾ ਪਾਉਣ ਨੂੰ। ਮੁੜ ਕੇ ਉਹ ਛੱਡਣੀ ਪਈ, ਜਹਾਜ਼ ਚੜਾਉਣੀ ਪਈ, ਬੰਦੇ ਆਪਣੇ ਛਡਾਉਣੇ ਪਏ। ਹੁਣ ਫੇਰ ਉਸ ਦੇ ਕਹਿਣ 'ਤੇ ਜਦ ਆਪਾਂ ਕੁਛ ਨਾ ਕੁਛ ਇਹੋ ਜਿਹਾ ਕਰਦੇ ਹਾਂ, ਤੇ ਉੱਧਰ ਬਾਈਡਨ ਹੋਣੀ ਸ਼ੀ ਜਿੰਗਪਿੰਗ ਨੂੰ ਸੱਦੀ ਬੈਠੇ ਆ ਵਾਸ਼ਿੰਗਟਨ 'ਚ। ਦੋਨੇ ਉਹ ਕਹਿੰਦੇ ਇਸ ਤਾਂ ਬਹੁਤ ਵੱਡੇ ਦੇਸ਼ ਹਨ, ਤਰੱਕੀ ਵਾਲੇ ਪਾਸੇ ਜਾਣਾ ਅਸੀਂ, ਜੇ ਹੋਣਾ। ਕੈਨੇਡਾ ਨੂੰ ਪੁੱਛਿਆ ਨਹੀਂ ਜਾ ਰਿਹਾ ਉਹਦੇ 'ਚ, ਐਪਿਕ ਦੇ ਵਿੱਚ, ਸਮਿਟ ਦੇ ਵਿੱਚ। ਸੋ ਮੈਨੂੰ ਲੱਗਦਾ ਸਾਡਾ ਸੁਨੇਹਾ ਜਿਹੜਾ ਵਧੀਆ ਨਹੀਂ ਜਾ ਰਿਹਾ। ਨੇਤਨਯਾਹੂ ਨੇ ਇਮੀਡੀਏਟ ਜਿਹੜਾ ਉਹ 'ਤੇ ਰਿਐਕਟ ਕੀਤਾ, ਕਹਿੰਦਾ ਵੀ ਨੋ ਸਾਡੇ ਨਾਲ ਧੱਕਾ ਹੋਇਆ, ਤੇ ਨਾਲ ਟੈਗ ਕਰਕੇ ਟਵਿੱਟਰ ਨੂੰ, ਜਿਹਨੂੰ ਹੁਣ ਐਕਸ ਕਹਿੰਦੇ ਆ। ਸੋ ਇਹ ਜਿਹੜੇ ਆ ਹੁਣ ਉੱਥੇ, ਪਰ ਦੁਨੀਆ ਮੂਕ ਦਰਸ਼ਕ ਬਣ ਕੇ ਬੈਠੀ ਹੈ। ਬੰਦੇ ਮਰ ਰਹੇ ਨੇ, 11,000 ਤੋਂ ਉੱਪਰ ਫਲਸਤੀਨੀ ਜਿਹੜੇ ਮਰ ਚੁੱਕੇ ਨੇ। ਕਦ ਉਸ ਚੀਜ਼ ਦਾ ਅੰਤ ਹੋਏਗਾ? ਗਾਜ਼ਾ ਬਿਲਕੁਲ ਇੱਕ ਨਵਾਂ ਗਾਜ਼ਾ ਹੋਏਗਾ। ਉਹਦੇ ਵਿੱਚੋਂ ਕਹਿੰਦੇ ਅਸੀਂ ਹਮਾਸ ਨੂੰ ਕੱਢਣਾ ਹੈ। ਅਲ ਸ਼ੀਫਾ ਦੇ ਵਿੱਚ ਕਹਿੰਦੇ ਅਸੀਂ ਕਲਾਸ਼ਨੀਕੋਵ ਫੜੀਆਂ ਨੇ, ਇਜ਼ਰਾਈਲ ਦੀ ਮਿਲਟਰੀ ਕਹਿ ਰਹੀ ਹੈ। ਪਰ ਅਲ ਜਜ਼ੀਰਾ ਨੇ ਪਿਕਚਰਾਂ ਦਿਖਾਈਆਂ ਵੀ ਆਹ ਲਈ ਜਾਂਦੇ ਨੇ, ਸਿਰ 'ਤੇ ਡੱਬਾ ਚੱਕੀ, ਇਹਦੇ ਵਿੱਚ ਨੇ ਉਹੀ ਡੱਬਾ ਉੱਥੇ ਪਿਆ ਜਿੱਥੇ ਕਲਾਸ਼ਨੀਕੋਵਾਂ ਦਿਖਾਈਆਂ ਨੇ, AK-47 ਦਿਖਾਈਆਂ। ਕਹਿੰਦੇ ਇਹਦੇ 'ਚ ਪਾ ਕੇ ਲੈ ਕੇ ਗਏ ਨੇ। ਹਸਪਤਾਲਾਂ ਦੇ ਵਿੱਚ 5-7 ਜਿਹੜੀਆਂ ਕਲਾਸ਼ਨੀਕੋਵ ਨੇ, ਉਹਨਾਂ ਨੇ ਕੀ ਟੈਂਕਾਂ ਦੇ ਮੂਹਰੇ ਕਲਾਸ਼ਨੀਕੋਵ ਨੇ ਕੀ ਕਰਨਾ? ਪਰ ਕੀ ਫਲਸਤੀਨ ਵੱਲ ਨੂੰ ਜਿਹੜੀ ਉੱਥੇ ਦੀ ਨਸਲਕੁਸ਼ੀ ਦੀ ਗੱਲ, ਕੱਲ੍ਹ ਲਾ ਪ੍ਰੋਫੈਸਰ ਇੱਕ ਅਮਰੀਕਾ ਦਾ ਮੈਂ ਸੁਣ ਰਿਹਾ ਸੀ, ਕਹਿੰਦਾ ਨਸਲਕੁਸ਼ੀ ਆਲਰੇਡੀ ਹੋ ਰਹੀ ਹੈ। ਨਸਲਕੁਸ਼ੀ ਦੀ ਕੋਈ ਉਹ ਥੋੜ੍ਹਾ ਗਿਣਤੀ ਹੋਵੇ, 50,000 ਬੰਦਾ ਮਰੇ ਤਾਂ ਹੀ ਨਸਲਕੁਸ਼ੀ ਹੁੰਦੀ ਹੈ। ਸਿਲਸਿਲੇ ਦੇ ਨਾਲ, ਇੱਕ ਤਰੀਕੇ ਦੇ ਨਾਲ, ਜਾਂ ਤੁਸੀਂ ਇੱਕ ਕੌਮ ਨੂੰ, ਧਰਮ ਨੂੰ ਖਤਮ ਕਰਨ ਦਾ ਯਤਨ ਕਰਦੇ ਹੋ, ਤੇ ਉਹਨੂੰ ਨਸਲਕੁਸ਼ੀ ਕਹਿੰਦੇ ਨੇ। ਉਹਦੀ ਬੰਦਾ ਇੱਕੇ ਮਰਿਆ ਬਹੁਤ ਹੈ, ਉਹਨੂੰ 10,000 ਕਹਿ ਲਓ, ਉਹਨੂੰ 20,000 ਕਹਿ ਲਓ, ਤਾਂ ਗੱਲ ਅਲੱਗ ਹੈ। ਸੋ ਜਸਟਿਨ ਟਰੂਡੋ ਵਿਵਾਦਾਂ ਦੇ ਵਿੱਚ ਆਪਣੀਆਂ ਪਾਲਿਸੀਜ਼ ਕਰਕੇ, ਸਦਾ ਫੋਰਨ ਪਾਲਿਸੀਜ਼ ਕਰਕੇ ਰਹਿੰਦੇ ਨੇ। ਨੇਤਨਯਾਹੂ ਨੇ ਜਦ ਹੀ ਉਸੇ ਸਮੇਂ ਟਵੀਟ ਕਰਕੇ ਦੱਸਿਆ, ਕਹਿੰਦਾ ਸਾਡੇ 'ਤੇ ਜ਼ੁਲਮ ਹੋਇਆ, ਮੈਕਸੀਮਮ ਰੈਸਟ੍ਰੇਨ ਜਿਹੜਾ ਉਹ ਸਾਡੇ ਵੱਲ ਵੇਖਣ ਦੀ ਲੋੜ ਸੀ। ਤੁਹਾਨੂੰ ਮੈਂ ਪਹਿਲਾਂ ਦੱਸਿਆ ਸੀ ਕਿ ਐਬਸਫੋਰਡ ਦੇ ਮੇਅਰ ਹਿਜ਼ ਵਰਸ਼ਿਪ ਰੌਸ ਸੀਮਨਸ ਗੱਲਬਾਤ ਕਰਨਗੇ ਕਿ 2 ਵਰ੍ਹੇ ਹੋ ਗਏ ਸੁਮਸ ਪ੍ਰੇਰੀ ਦੇ ਵਿੱਚ ਫਲੱਡ ਆਏ ਨੂੰ, ਤੇ 1 ਸਾਲ ਹੋ ਗਿਆ ਉਹਨਾਂ ਦੇ ਆਫਿਸ ਦੇ ਵਿੱਚ। ਤੇ ਉਹਨਾਂ ਨਾਲ ਗੱਲਬਾਤ ਕਰਾਂਗੇ ਐਬਸਫੋਰਡ ਦੀਆਂ ਪ੍ਰਾਇਓਰਟੀਜ਼, ਕੀ ਹੋ ਰਿਹਾ, ਹਾਊਸਿੰਗ ਕਿਵੇਂ ਚੱਲ ਰਹੀ ਹੈ, ਟਰੱਕ ਪਾਰਕਿੰਗ, ਇੰਡਸਟਰੀਅਲ ਲੈਂਡ ਦਾ ਕੀ ਹੋ ਰਿਹਾ, ਸ਼ਹਿਰ ਦਾ ਕੀ ਹੋ ਰਿਹਾ, ਤੇ ਇਸ ਦੇ ਬਾਰੇ ਗੱਲਬਾਤ ਕਰਨ ਲਈ ਮੇਰੇ ਨਾਲ ਨੇ ਮੇਅਰ ਰੌਸ ਸੀਮਨਸ। Mayor, good morning. Good morning. How are you? Very good. About yourself? I'm doing well, thank you. How is your city doing? The city is doing well. We've got probably one of the fastest growing cities in the country, and very proud of our airport and the resiliency of our community. All right. So let us start with the Sumas Prairie. Lately, in 1 week again, they got some issues with their new blueberry crop. You are in city from almost 4 decades now. You were elected in 1986, and you know each nut and bolts of city, and how we can protect these farmers, that the atmospheric river can it happen again in coming years, but Nooksack River again can
filled to the banks. But how we can protect this our farmland? Well, right now we are in a better position than we were in 2021. We do have a long-term flood mitigation plan that we have we've already submitted for funding from senior levels of government. The urgent work component of that is about $1.6 billion, but that would move the water through a lot quicker over the floodgates on the Sumas River. And then we are also working with our counterparts. So a gentleman by the name of Satpal Sidhu is the elected head of Whatcom County. Yes. So we've met with him. We've met with the Nuksak Tribal Council, along with our First Nations on the Abbotsford side, on the Canadian side, and we do also have a transboundary flood initiative that we are working with the state of Washington, the province of BC, and we are looking at long-term, the flow split at Everson, long-term solutions there. But primarily our focus, obviously that's an international issue that we are continuing to work on. And then our focus on our end at this point is the resiliency of the Barrowtown pump station, and then moving the water through quicker. So the long-term flood mitigation plan that we have in place. And so we're eagerly anticipating some direction on where the funding is coming from. We've made that application. I'm very pleased to know about Mr. Sidhu from Whatcom County, that he's working with you. How was cooperation from our BC government and federal government in for the reconstruction and insurance and rehabilitation about these farmers? How was your experience with the governments? Well, my family has a dairy farm out there, so we've experienced the working with the federal government, because right where the main dike breach was on the family dairy farm. So yeah, we understand some of the we had a good working relationship, but yeah, there's a cost involved to each farmer that the federal funding only covers 90% of those costs, and so the farmers, yeah, they've had some significant hits, and so there's some. We've had a good working relationship. We've worked really well with the provincial government. They've really stepped up, and the federal government provides funding, but it's all sort of administered through the provincial government, and so just continuing to work those relationships. And I know there's individuals out there that are still, have insurance claims and those types of challenges, and we just continue, reach out to our staff, and they can connect you with the proper provincial people. Mayor, how you can describe your 1 year mark in your office as a mayor? Different aspects in city, and what did you cover? What will be the priorities in the remaining 3 years? Yeah, well, we, as we know, we've got the housing targets. We are looking at what those details are. A lot of those details still haven't been known to our staff at this point. So we're continuing to work with the provincial government. But one of our priorities is obviously looking at the official community plan and our master plans for our infrastructure, and continuing to build. We've got the most vibrant economy of any municipality. It's the most diverse economy in the country for any municipality. So we've got a lot of really unique opportunities there that we're working on. And of course, we're the transportation hub. So we are looking how can we assist, because transportation affects every single person in the province, because your goods and services, everything coming out of the Port of Vancouver, everything that's being grown, we're the food basket for the Lower Mainland. And so all of those, the priority for us again is to work with the provincial government to provide truck parking solutions, really advocate for that, advocating for the widening of the freeway,
so continuing all of that advocacy work and then growing our economy and locally, because it does have a provincial impact. Everything that happens in the province is, we call ourselves the cultural and economic hub of the Fraser Valley. And I would say that, we're the transportation hub for the province. So how close we are for truck parking? Yeah, that's an ongoing challenge, yes. And we are definitely, the Minister of Transportation is definitely aware of the challenges. The Minister of State for Transportation is a Chilliwack MLA, so he's well aware of those challenges, and so I think we have some opportunities when the freeways widened. We have some very unique opportunities to try and bring that provincial lens to this. It is a provincial issue. It's not just an Abbotsford issue. I know Surrey, Langley, everyone along this corridor struggles with the same challenges. And, all the aggregates that are building the infrastructure in the, Metro Vancouver are all coming out of the Fraser Valley. And so that has a tremendous impact on housing. It has an impact on the economy, all the commercial buildings, everything that's happening for freeway widening. All of that has a component that's directly related to Abbotsford. Another issue is healthcare. Mayor, even is a provincial and federal jurisdiction, but in Surrey, we are going through, as per stats, they are saying about 650,000 people living in Surrey, but we are about million mark, as we got international students, and parents on super visa, on visit visa. So pretty much same you have in your city. If you are approximate, if correct me, around 300,000 you are also having, and wait list in your hospital already going there, it's crossing the mark, as we are having 10 or 11 hours in Surrey. So is there any planning going on for second hospital? Yeah, so Abbotsford is part of Fraser East, part of Fraser Health. So yeah, you're correct. We probably have a catchment, between Abbotsford, Chilliwack, Mission, and then you consider the other issues that you raised with, people, temporary foreign workers, people that are here on work visas, or people that are here visiting family. Yeah, we're probably in the neighborhood of 350 to 400,000 in Fraser East. And so we continue to work with, at the regional district. We have the regional hospital district, and we continue to work with the provincial government on some of those healthcare challenges. And yeah, we meet regularly, and we continue to advocate for more. But yeah, we realize that another hospital is probably on their radar at some point, and but utilizing what we have to the best of our ability at this point is what we're advocating for. And then the land use issues and all of that. Yeah, we're well aware that there's Mission has some challenges with their aging hospital. Chilliwack needs some expansions as well. So we work together as a region, because we know that we have the regional hospital and cancer center, and we're very proud of that. And we will continue to advocate for top quality service. Another issue which I discussed last week about drive-by shooting in your farmland. Very reputed business owners, they built their new house, the extortion call started. Abbotsford Police Department did a commendable job, and when you got some gang issues there, it's very vibrant community, very close community, very tight-knitted community, and there was 2 drive-by shootings in one night, and clear calls are coming. I know federal part and provincial part is working with them. I did speak to the victims there, and in order for a law and order and for the safety of all Abbotsford people, what do you have in planning? Well, we have our new police chief is in place, Colin Watson. He's just he took over from Chief Sir, and he has been a deputy chief in Victoria, and very fine gentleman. So we do have a Pathways program. We work very closely with the community. I'm very proud of our
our police department. I think we've, pound for pound, I think we have the best police department in the country. I'm a little biased, mind you. But they work very closely with the community. They work very closely with Archway Community Services, and they work very closely as well with the combined, regional lens on everything. So we're very, very well aware of those challenges. We've been, that's always a concern. And that type of activity is a priority for our police department to keep our community safe. So we're very thankful that there was no injuries. But yes, that is a real, a real wake-up call for all of us that this issue is very much alive, and if we're not careful, there could be more challenges. We're constantly on that. It is something that is very much a priority for our safety of our community. And therefore, I always advocate for a big expanded international airport in Abbotsford. Whenever I get chance, I park my car and fly to Canadian cities, and after I come for a trip, there's $20-25 for 3 days. Very, very normal parking I pay, and very open. No wait, nothing. So I'm looking for, as Vancouver Airport is getting busy and population is moving in this part of country, I'm looking for a great airport in Abbotsford, where the one day we will fly from here to Punjab. So any expansion planning of international airport? Yeah, so we're very proud of Parm Sidhu. He is a gentleman that has worked with the city his whole career. He started a number of years ago in our Parks, Rec and Culture department, and he is now the general manager of the fastest growing airport in the country. So we have a very good business model. Ultra low cost airport. It's completely owned by the city, and Parm and the airport authority work very closely with the airline industry. They're the ones that are going to grow the passenger volume, and so we work. We're very aware of some of the challenges in the airline industry, so we are ready to go with expansion as those numbers increase. There's a lot of interesting opportunities coming forward, but again, there's a lot of external forces. So we make sure that our platform is ready, and whenever the airlines are ready to go, we are ready to welcome them, and we can scale up very easily if needed. We've got a very lean governance model there that basically allows the airport the airport allows the airlines to do what they do best, and so we work very well with them. The other side of that airport that is very important to us is also the aerospace industry. So the growth and the in that sector, we're in one of the largest. I believe between Washington State and British Columbia, we're one of the largest airport or aerospace hubs in the world. And so again, we work very closely with people like Cascade and Marshall and Conair, Frontier, Helicopter. I mean, we've got some Chinook Helicopter. I mean, we've got some amazing businesses there, and that's going to be the sustainability of the jobs that they bring to the local economy as well. So and then ground transportation into the airport is really important. Like you said, they have cheap parking, which is again, I think that's very. We want to make travel as reasonable for every Canadian as we possibly can. About berry farmers, which is lifeline of Abbotsford, is berry capital of Canada, and raspberries, blueberries. To protect farmland, to protect farmers, because
they work very hard. And by the time they wanted to sell their crop, then there are so many issues. Canadian government don't stop to getting all imported berries, and they don't get their good price. And then the cannery business, they can't promise with them how much they are getting per pound. I'm not sure how feasible it is. But is there anything you have in mind for betterment of these farmers in order to sell their crop? Yeah, so we do what we can as far as making processing and the transportation networks as reasonable as possible. We work with the Land Commission, and we did what they call ag refresh, and we worked with the Agricultural Land Commission to make sure that we could do on-farm processing, allowing them. We've got some really good examples of the diversification, because that's one of the challenges in a free market system where you're on. They're competing on the world market, so we are trying to make things as reasonable as possible. Some of the external forces, of course, land prices and some of those challenges make it very difficult for berry farmers. But if they can do, on-site processing or the flash freezing and storage, and try to bring in as much innovation as possible. So we try and advocate as strong as we can for them. We've got a very, very strong, like you said, raspberries, blueberries, cranberries are big in the valley as well, and so just making sure that we are. The Minister of Agriculture is one of our local MLAs, and making sure that we are advocating to the province as on every opportunity that we can, because that is a lifeline for many, many people in our community. So housing for temporary foreign workers, we've got some really good programs we've been working with there, making sure that we can try and make things as seamless as possible for them to get permits and get things going in that regard. Mayor, I can feel how blessed you are to live in that community and be the mayor of Abbotsford. Today on my social media, I got memory of from 2 years, November 17, 2021. We were sending food to Hope by Lally Farm Chopper. I gave a call from my radio station within 2 hours. Councillor Dave Sidhu, Jack Ngura, Manveer Garewal, and all his friends, they got food ready in Gurdwara Sahib and talked to Lally Farm. Their chopper was ready and food was in Hope in 3 hours. How great community you have there. At last, what would you like to say in closing? Any message you wanted to give for people of Abbotsford? And whenever I go there, I meet the Abbotsford community. They're always happy and healthy and always in a positive, very passive mood. And what is the message at last? Well, we were completely blown away by how many people came forward and helped. And just, the South Asian community, the Gurdwaras, the different organizations, the business people. We have, it was absolutely amazing how, no questions asked. They just said, where do we deliver it to? So the support that we received from the South Asian community was phenomenal. We have Councillor Chahal, Councillor Kelly Chahal and Councillor Dave Sidhu. Yes. They have made so many. You should be so proud of those 2 council members. All of our council worked very well together, and they really have broken down a lot of barriers in getting connections in the community, and I'm very proud to serve alongside both of them. Mayor, thank you again for your time. You were always accessible, and wish you all the best and all your community. Thank you for joining us. Well, and thank you so much for what you've done to help our community through a really, really challenging time. We've seen our community come together like never before, so we appreciate your support. Mayor, good luck. Okay, thank you so much. Take care. Bye-bye. Okay.
Right. ਮੇਅਰ ਰੌਸ ਸੀਮਨਸ ਗੱਲ ਕਰ ਰਹੇ ਸੀ ਐਬ ਸਪੋਰਟ ਤੋਂ। ਅਲੱਗ-ਅਲੱਗ ਵਿਸ਼ਿਆਂ ਤੇ ਉਹਨਾਂ ਗੱਲ ਕੀਤੀ। ਏਅਰਪੋਰਟ ਦੀ, ਟਰੱਕ ਪਾਰਕਿੰਗ ਦੇ ਇਸ਼ੂ ਨੇ। ਮੈਂ ਕਿਹਾ ਹਸਪਤਾਲ ਹੁਣੇ ਹੀ ਰਾਖਵਾਂ ਕਰ ਲਓ। ਦੂਜਾ, ਸਰੀ ਵਾਲਿਆਂ ਨੂੰ ਪੁੱਛ ਲਓ ਅਸੀਂ ਕਿਵੇਂ ਦਿਨ ਕੱਢਦੇ। ਤੇ ਬਹੁਤ ਵਾਈਬਰੈਂਟ ਮੇਅਰ ਨੇ, ਪੂਰੀ ਵਧੀਆ ਟੀਮ ਹੈ। ਕੌਂਸਲਰ ਡੇਵ ਸਿੱਧੂ ਬਹੁਤ ਮਿਹਨਤ ਕਰ ਰਿਹਾ। ਤੇ ਮੇਅਰ ਦੇ ਪਰਿਵਾਰ 1951 'ਚ ਆ ਕੇ ਇੱਥੇ ਵਸਿਆ ਸੀ ਤੇ 23 ਸਾਲ ਦੀ ਉਮਰ 'ਚ 1986 'ਚ ਐਬਸਫੋਰਡ ਡਿਸਟ੍ਰਿਕਟ ਦੇ ਉਹ ਕੌਂਸਲਰ ਬਣ ਗਏ ਸੀ। ਸੋ ਆਲਮੋਸਟ 40 ਸਾਲ ਹੋ ਗਏ ਇਸ ਪੋਲੀਟਿਕਸ ਦੇ ਵਿੱਚ। ਵਿੱਚੋਂ ਛੱਡ ਵੀ ਗਏ ਸੀ, ਹਾਂਗਕਾਂਗ ਜਾ ਕੇ ਬਸ ਕੇ ਦੁਬਾਰਾ ਆ ਗਏ ਤੇ ਪੜ੍ਹਾਈ ਕੀਤੀ ਉੱਥੇ ਜਾ ਕੇ ਸ਼ੈਂਜਨ ਯੂਨੀਵਰਸਿਟੀ ਦੇ ਵਿੱਚ, ਮਕਾਓ ਦੇ ਵਿੱਚ ਤੇ ਹਾਂਗਕਾਂਗ ਦੇ ਵਿੱਚ। ਸੋ ਮੇਅਰ ਰੌਸ ਗੱਲਬਾਤ ਕਰ ਰਹੇ ਸੀ। ਸਰੀ ਦੇ ਵਿੱਚ ਪੁਲਿਸ ਦਾ ਜਿਹੜਾ ਰੇੜਕਾ ਹੈ ਉਹ ਨਿਬੜਨਾ ਨਹੀਂ। ਸੋਲਿਸਿਟਰ ਜਨਰਲ ਮਾਈਕ ਫਾਰਨਵਰਥ ਨੇ ਕੱਲ੍ਹ ਸਰੀ ਦਾ ਪੁਲਿਸ ਬੋਰਡ ਭੰਗ ਕਰਤਾ, ਜਿਹਦੀ ਚੇਅਰ ਮੇਅਰ ਬਰਿੰਡਾ ਲੌਕ ਸਨ। ਬਰਿੰਡਾ ਲੌਕ ਉਹਨਾਂ ਨੇ 3 ਚੀਜ਼ਾਂ ਇਸ ਦੇ ਬਾਰੇ ਮੰਗ ਕੀਤੀ ਹੋਈ ਹੈ। ਇੱਕ ਤਾਂ ਇਸ ਬੋਰਡ ਦੇ ਬਾਰੇ ਸੀ, ਇੱਕ ਪੁਲਿਸ ਚੀਫ ਦੇ ਬਾਰੇ, ਇੱਕ ਖਰਚੇ ਦੇ ਬਾਰੇ। 3 ਚੀਜ਼ਾਂ ਦੀ ਉਹਨਾਂ ਦੀ ਮੰਗ ਹੈ। ਤੇ ਹੁਣ ਟ੍ਰਾਂਜੀਸ਼ਨ ਸਮੂਥ ਹੋ ਜਾਵੇ ਇਹਦੇ ਲਈ ਐਬਸਫੋਰਡ ਦੇ ਸਾਬਕਾ ਚੀਫ ਮਿਸਟਰ ਸਰ ਉਹ ਲਾ ਦਿੱਤੇ ਨੇ। ਕਈ ਸਾਬਕਾ ਪੁਲਿਸ ਚੀਫ ਇਹਦੇ ਵੱਲ ਝਾਕ ਰਹੇ ਸੀ ਵੀ ਅਸੀਂ ਮੀਡੀਏਟਰ ਹੋਵਾਂਗੇ, ਅਸੀਂ ਟ੍ਰਾਂਜੀਸ਼ਨ, ਕਿਉਂਕਿ ਤਨਖਾਹ ਵਾਹਵਾ ਵਧੀਆ ਮਿਲਣੀ ਆ, ਸਾਲ ਖੰਡ ਲੱਗ ਜਾਣਾ ਤੇ ਪੈਕੇਜ ਵਧੀਆ ਹੁੰਦਾ, 2-4 ਲੱਖ ਦਾ ਤਾਂ ਘੱਟੋ ਘੱਟ ਹੋਣਾ। ਸੋ ਇਹ ਸਾਰੇ ਖਰਚੇ ਐਡ ਆਨ ਹੋ ਰਹੇ ਨੇ। ਇਹ ਟੈਕਸ ਪੇਅਰ ਦੇ ਪੈਸੇ ਨੇ, ਕਦੇ ਬਣਾ ਦਿਓ ਕਦੇ ਢਾਹ ਦਿਓ। ਸੂਬਾ ਸਰਕਾਰ ਆਪਣੀ ਚਮੜੀ ਬਚਾ ਰਹੀ ਹੈ ਵੀ ਅਸੀਂ ਅਕਤੂਬਰ 'ਚ ਅਗਲੇ ਸਾਲ ਵੋਟਾਂ 'ਚ ਜਾਣਾ, ਸਾਡੇ ਗੱਲ ਨਾ ਪੈ ਜਾਣ। 7-8 ਸੀਟਾਂ ਨੇ ਸਰੀ ਦੀਆਂ, ਸਰਕਾਰ ਬਣਾਉਣ ਵਾਲੀ ਕਹਾਣੀ ਹੈ। ਮੇਅਰ ਆਪਣੀ ਗੱਲ 'ਤੇ ਵਜ਼ਿਦ ਹੈ। ਉਹ ਕਹਿੰਦੀ ਮੈਂ ਮੈਂਡੇਟ ਇਸ 'ਤੇ ਜਿੱਤੀ ਹਾਂ, ਮੈਂ RCMP ਰੱਖਣੀ ਹੈ, ਮੈਂ ਸਰੀ ਪੁਲਿਸ ਨਹੀਂ ਆਉਣ ਦੇਣੀ। ਇਹ ਖਰਚਾ ਸਾਨੂੰ ਬਹੁਤ ਵੱਧ ਜਾਣਾ। ਕੱਲ੍ਹ ਨੂੰ ਜਾਂ ਖਰਚਾ ਵਧਣਾ, ਮੈਨੂੰ ਜਿਹੜਾ ਵਧਾਉਣਾ ਪੈਣਾ ਪ੍ਰੋਪਰਟੀ ਟੈਕਸ ਵਧਿਆ ਤਾਂ ਅਗਲੀ ਇਲੈਕਸ਼ਨ 26 ਵਾਲੀ ਮੈਨੂੰ ਤੰਗੀ ਹੋ ਜਾਣੀ ਹੈ। ਤੇ ਦੋਨੇ ਪੁਲਿਸ ਕੰਮ ਕਰ ਰਹੀਆਂ ਨੇ, RCMP ਵੀ ਕੰਮ ਕਰ ਰਹੀ ਹੈ, ਨਾਲ ਹੀ ਸਰੀ ਪੁਲਿਸ ਵੀ ਕੰਮ ਕਰ ਰਹੀ ਹੈ। ਤੁਸੀਂ ਇਸ ਨੂੰ ਤੁਸੀਂ ਸਮਝ ਸਕਦੇ ਹੋ ਵੀ ਜਦ ਰਾਜਨੀਤੀ ਦਾ ਘਸਮਾਨ ਪੈਂਦਾ ਹੈ ਫਿਰ ਆਮ ਲੋਕ ਕੀ ਮਹਿਸੂਸ ਕਰਦੇ ਨੇ। ਹਾਥੀਆਂ ਵਾਲੀ ਸਦਾ ਹੀ ਮੈਂ ਤੁਹਾਨੂੰ ਦਿੰਦਾ ਹੁੰਦਾ ਤਸ਼ਬੀਹ ਇੱਕ, ਬਈ ਘਾਹ ਤਾਂ ਮਿੱਧਿਆ ਜਾਣਾ, ਹਾਥੀ ਖੁਸ਼ ਹੋ ਕੇ ਤੁਰੇ ਜਾਂਦੇ ਨੇ ਜਾਂ ਖੁਸ਼ ਹੋ ਕੇ ਲਿਟਦੇ ਨੇ ਜਾਂ ਉਹ ਲੜਦੇ ਨੇ। ਕੋਈ ਵੀ ਕਨਫਲਿਕਟ ਜ਼ਿੰਦਗੀ ਦੇ ਵਿੱਚ, ਤੁਹਾਡੇ ਸ਼ਹਿਰ ਦੇ ਵਿੱਚ, ਤੁਹਾਡੇ ਸਮਾਜ ਦੇ ਵਿੱਚ, ਤੁਹਾਡੇ ਦੇਸ਼ ਦੇ ਵਿੱਚ ਕਨਫਲਿਕਟ ਹੈ। ਜਿੱਦਣ ਅੜਫਸ ਹੋ ਗਈ ਨੁਕਸਾਨ ਹੋਣਾ ਹੀ ਹੋਣਾ, ਦੋਨੇ ਧਿਰਾਂ ਦਾ ਹੀ ਨੁਕਸਾਨ ਹੋਣਾ। ਇਹ ਨਹੀਂ ਹੁੰਦਾ ਵੀ ਇੱਕ ਧਿਰ ਦਾ ਨੁਕਸਾਨ ਹੋ, ਨਾ, ਦੋਨੇ ਧਿਰਾਂ ਦਾ ਨੁਕਸਾਨ ਹੋਣਾ। ਕੋਸ਼ਿਸ਼ ਇਹ ਚਾਹੀਦੀ ਆ ਮੈਕਸੀਮਮ ਕਿ ਬਈ ਕਿਸੇ ਵੀ ਕਨਫਲਿਕਟ ਤੋਂ ਬਚਿਆ ਜਾਵੇ। ਜਦ ਮੂਲੋਂ ਹੀ ਤੁਸੀਂ ਔਖੇ ਹੋ ਗਏ ਵੀ ਸਾਹ ਹੀ ਨਹੀਂ ਆਉਂਦਾ, ਫਿਰ ਤੁਸੀਂ ਡੁੱਬਦੇ ਨੇ ਤਾਂ ਇੱਕ ਵਾਰ ਛਾਲ ਮਾਰਨੀ ਹੈ। ਪਰ ਆਮ ਲੋਕ ਇਸ ਦੇ ਵਿੱਚ RCMP ਲਿਆਉਣੀ ਆ, ਸਰੀ ਪੁਲਿਸ ਲਿਆਉਣੀ ਆ। ਸਾਡਾ ਤਾਂ ਸਿਟੀ ਆਫ ਸਰੀ ਦੇ ਲੋਕਾਂ ਦੀ ਸੇਫਟੀ ਦਾ ਕੰਸਰਨ ਹੈ ਕਿ ਸਾਡੇ ਸ਼ਹਿਰ ਦੇ ਵਿੱਚ ਸ਼ਾਂਤੀ ਹੈ। 911 ਕਾਲਸ ਪੁਲਿਸ ਅਟੈਂਡ ਕਰਦੀ ਹੈ। ਗੱਲ ਇਹ ਕਰਨ ਵਾਲੀ ਹੈ। ਪੁਲਿਸ ਦਾ RCMP ਦਾ ਆਪਣਾ ਦਾਅਵਾ, ਉਹ ਕਹਿੰਦੇ ਅਸੀਂ ਸਰਵ ਕਰ ਰਹੇ ਹਾਂ। ਤੇ ਬਰਿੰਡਾ ਲੌਕ ਜਦ ਮੇਅਰ ਦੀ ਚੋਣ ਚੱਲੀ ਤਾਂ ਬਰਿੰਡਾ ਲੌਕ ਨੂੰ ਕੰਸੀਡਰ ਨਹੀਂ ਸੀ ਲੋਕ ਕਰ ਰਹੇ। ਡਗ ਮਕੱਲਮ, ਸੁਖ ਧਾਲੀਵਾਲ, ਜਿੰਨੀ ਸਿਮਜ਼, ਇਹ ਇੱਧਰ ਨੂੰ ਗੱਲਾਂ ਚੱਲ ਰਹੀਆਂ ਸੀ ਬਸ ਵੀ ਕਿਹਨੇ ਜਿੱਤਣਾ। ਸੁਖ ਧਾਲੀਵਾਲ ਨੂੰ ਨਹੀਂ ਕਹਿੰਦੇ ਵੀ 20-25 ਹਜ਼ਾਰ ਤਾਂ ਮੈਂ ਜੇਬ 'ਚ ਪਾ ਕੇ ਚੱਲਿਆ ਹੋਇਆ, ਜਿਹੜੀਆਂ ਮੈਨੂੰ MP ਵਾਲੀਆਂ ਮਿਲਦੀਆਂ ਨੇ 8-10 ਹਜ਼ਾਰ ਮੈਂ ਹੋਰ ਲੈ ਲੈਣੀਆਂ, 35 ਤੇ ਮੇਅਰ ਬਣ ਜਾਂਦਾ। ਫਿਰ ਜਦੋਂ ਹਾਰਨਗੇ, ਹਾਰ ਕਿਉਂ ਕਹਿਣਗੇ ਨਾ ਕਹਿੰਦੇ ਮੇਰਾ ਤਾਂ ਏਜੰਡਾ ਇਹ ਸੀ, ਮੈਂ ਤਾਂ ਮੇਅਰ ਡਗ ਮਕੱਲਮ ਨੂੰ ਹਰਾਉਣਾ ਸੀ। ਫਿਰ ਉਹ ਇਹ ਕਹਿਣ ਲੱਗ ਗਏ ਤੇ ਇਹ ਕੁਛ ਵੀ ਹੋਇਆ। ਪਰ ਹੁਣ ਇਹ ਗੱਲ ਨਹੀਂ ਨਿਬੜ ਰਹੀ। ਸੂਬਾ ਸਰਕਾਰ ਵੀ ਦੁਖੀ ਆ, ਉਹ ਆਪਣੇ ਤੌਰ 'ਤੇ ਲੱਗੇ ਹੋਏ ਨੇ ਬਈ ਅਸੀਂ ਕੀ ਕਰ ਲਈਏ। ਕਦੇ ਉਹ ਪੁਲਿਸ ਐਕਟ ਲੈ ਕੇ ਆਉਂਦੇ ਨੇ, ਕਦੇ ਉਹ ਜ਼ੋਰ ਕਰ ਰਹੇ ਨੇ, ਕਦੇ ਉਹ ਹੁਣ ਉਹਨਾਂ ਨੇ ਇਹਨੂੰ ਆਪਣੇ ਨੂੰ ਬੋਰਡ ਨੂੰ ਭੰਗ ਕਰਤਾ ਹੈ। ਸਾਰਾ ਕੁਛ ਚੱਲ ਰਿਹਾ ਤੇ ਪਰ ਇਹਦੇ 'ਚ
ਹੁਣ ਲੋਕ ਸਫ਼ਰ ਕਿਹਨੇ ਕਰਨਾ? ਸਫ਼ਰ ਕਰਨਾ ਲੋਕਾਂ ਨੇ, ਸ਼ਹਿਰ ਦੇ ਸਿਟੀਜ਼ਨਸ ਨੇ। ਜਿਹੜੇ ਸਰੀ ਪੁਲਿਸ ਦੇ ਵਿੱਚ ਦੂਰੋਂ ਪੁਲਿਸ ਅਫੀਸਰ ਛੱਡ ਕੇ ਆਏ, ਉਹਨਾਂ ਨੂੰ ਆਪਣਾ ਭਵਿੱਖ ਅਨਸਰਟਨ ਲੱਗਦਾ ਹੈ। ਉਹ ਆਪਣੇ ਤੌਰ 'ਤੇ ਇਹ ਸੋਚ ਰਹੇ ਨੇ ਵੀ ਅਸੀਂ ਕੀ ਕਰੀਏ ਹੁਣ। ਕੋਈ ਕਿਸੇ ਸੂਬੇ ਤੋਂ ਆਇਆ, ਕੋਈ ਕਿਸੇ ਸੂਬੇ ਤੋਂ ਆਇਆ, ਬਹੁਤ ਜਲਦੀ ਦੇ ਨਾਲ ਮੇਰ ਮੁਕੱਲਮ ਵੇਲੇ ਪੁਲਿਸ ਦੀ ਗੱਡੀ ਇਹੋ ਜਿਹੀ ਹੋਊ ਜੀ, ਵਰਦੀ ਇਹੋ ਜਿਹੀ ਹੋਊ ਜੀ, ਬੜੀਆਂ ਗੱਲਾਂ ਉਸ ਸਮੇਂ ਚੱਲੀਆਂ, ਤੇਜ਼ੀ ਹੋ ਰਹੀ ਸੀ। ਪਰ ਸਾਰੀ ਗੱਲ ਧਰੀ ਧਰਾਈ ਰਹਿ ਗਈ ਜਦੋਂ ਵੋਟਾਂ ਹਾਰ ਗਏ। ਉਹ ਵੋਟਾਂ ਜਿੱਤ ਜਾਂਦੇ ਤਾਂ ਉਹਨਾਂ ਨੇ RCM ਆਪਣੇ ਸਰੀ ਪੁਲਿਸ ਲੈ ਆਉਣੀ ਸੀ। ਹੁਣ ਮੇਅਰ ਲੌਕ ਹੈ, ਉਹ ਕਹਿੰਦੀ ਮੈਂ ਮੈਂਡੇਟ 'ਤੇ ਜਿੱਤੀਆਂ ਵੀ ਮੈਂ RCMP ਲੈ ਕੇ ਰੱਖਣੀ ਆ, ਮੈਨੂੰ ਇਹ ਦੂਜੀ ਜਿਹੜੀ ਪੁਲਿਸ ਮਾਡਲ ਵਧੀਆ ਨਹੀਂ ਲੱਗਦਾ, ਮੈਨੂੰ ਇਹ ਮਹਿੰਗਾ ਪੈਣਾ। ਇਹ ਸਾਰਾ ਕੁਛ ਕਰਨਾ ਹੈ। ਹੁਣ ਸਿਸਟਮ ਇਨ ਪਲੇਸ ਹੈ, ਮਿਲੀਅਨਸ ਆਫ ਡਾਲਰ ਸਿਟੀ ਆਫ ਸਰੀ ਵਾਲੇ ਕਿੱਥੋਂ ਲੈ ਕੇ ਆਉਣਗੇ? ਉਹ ਆਪਣੇ ਤੌਰ 'ਤੇ ਸਹੀ ਕਹਿ ਰਹੇ ਨੇ ਮੈਂ ਸ਼ਹਿਰ ਦੀ ਹੈੱਡ ਹਾਂ। ਹੁਣ ਇਹ ਬੋਰਡ ਭੰਗ ਕਰ ਲਓ ਜੀ, ਟ੍ਰਾਂਜੀਸ਼ਨ ਲਈ ਬੰਦਾ ਲੈ ਆਓ ਜੀ, ਪੁਲਿਸ ਦਾ ਚੀਫ ਲੈ ਆਓ ਜੀ, ਸਟਿਲ ਸਿਟੀ ਜਿਹੜੀ ਹੈ ਉਹਨੂੰ ਮੇਅਰ ਹੈੱਡ ਕਰਦੀ ਹੈ। ਮੇਅਰ ਦੇ ਕੋਲ ਹੱਕ ਹਕੂਕ ਉਹਦੇ ਵੀ ਹੈਗੇ ਨੇ। ਸੂਬਾ ਕਹਿੰਦਾ, ਸੋਲਿਸਿਟਰ ਜਨਰਲ ਕਹਿੰਦਾ ਸਾਡੇ ਕੋਲ ਹੱਕ ਹਕੂਕ ਨੇ, ਤੁਹਾਡੇ ਸਾਹਮਣੇ ਹੀ ਹੈ। ਅਗਲੇ ਸਾਲ ਅਕਤੂਬਰ ਦੇ ਵਿੱਚ ਇਹੀ ਚੱਲਣਾ, ਅਗਲੀਆਂ ਵੋਟਾਂ ਤੱਕ ਕਹਾਣੀ ਐਂ ਹੀ ਚੱਲਣੀ ਆ, ਸੂਬੇ ਦੀਆਂ ਵੋਟਾਂ ਤੱਕ, ਔਰ ਇਸ ਤਰ੍ਹਾਂ ਹੀ ਚੱਲੂ। ਕਿਸੇ ਨੇ ਇਹਨੂੰ ਮੋਢਿਆਂ 'ਤੇ ਨਹੀਂ ਲੈਣਾ ਵੀ ਕਿਹਦਾ ਫਾਲਟ ਆ, ਇਹ ਕਿਸੇ ਨੇ ਨਹੀਂ ਲੈਣਾ, ਇਸ ਤਰ੍ਹਾਂ ਹੀ ਚੱਲਣਾ ਹੈ। ਪਰ ਇਹ ਨਿਬੜੂ ਕਿਵੇਂ? ਲੋਕ ਕੀ ਮਹਿਸੂਸ ਕਰਦੇ ਨੇ ਇਸ ਦੇ ਬਾਰੇ? ਜਦ ਉਹਨਾਂ ਨੂੰ ਕਿਹਾ ਜਾਂਦਾ ਵੀ ਤੁਹਾਡੇ ਤੇ ਖਰਚਾ ਵੱਧ ਪੈ ਜਾਊ, ਕੱਲ੍ਹ ਨੂੰ ਪ੍ਰੋਪਰਟੀ ਟੈਕਸ ਤੁਹਾਡੇ ਵਧਣਗੇ, ਫਿਰ ਸਿਟੀ ਆਫ ਸਰੀ ਦੇ ਲੋਕਾਂ ਨੂੰ ਇਹ ਵੀ ਲੱਗਦਾ ਵੀ ਯਾਰ ਇਹ ਤਾਂ ਔਖਾ ਹੋ ਜੂ, ਸਾਨੂੰ 11-12% ਤਾਂ ਇਸੇ ਸਾਲ ਵੱਧ ਗਏ ਹੋਏ। ਇਹ ਜਿਹੜਾ ਕਨਫਲਿਕਟ ਹੈ ਇਹ ਸਾਨੂੰ ਸਰੀ ਦੇ ਨਿਵਾਸੀਆਂ ਨੂੰ ਔਖਾ ਕਰੂ। ਹੁਣ ਲਾਸਟ ਆਖਰੀ ਸਾਲ ਆ, ਮਹੀਨੇ ਤਾਂ 5 ਰਹਿ ਗਏ, 7 ਇਲੈਕਸ਼ਨ ਦੀ ਤਾਂ ਤਿਆਰੀ ਚੱਲ ਰਹੀ ਹੈ। NDP ਵਾਲੇ ਲੱਗੇ ਹੋਏ ਨੇ, BC ਯੂਨਾਈਟਿਡ ਵਾਲੇ ਲੱਗੇ ਨੇ, ਅਤੇ ਉਸ ਤੋਂ ਬਾਅਦ ਜੌਨ ਰਸਟਡ ਦੀ ਕੰਸਰਵੇਟਿਵ ਪਾਰਟੀ ਉਹ ਲੱਗੇ ਹੋਏ ਨੇ। ਉਹ ਤਾਂ ਤੇਜ਼ੀ ਤਾਂ ਹੋਈ ਪਈ ਆ ਆਲਰੇਡੀ। ਹੁਣ ਇਹ ਜਿਹੜਾ ਮੁਸ਼ਕਲ ਹੈ ਜਿਹੜੀ, ਇਹਨੂੰ ਗਲ ਦੇ ਵਿੱਚ ਨਹੀਂ ਕਿਸੇ ਨੇ ਪਾਉਣਾ। ਸੂਬਾ ਸਰਕਾਰ ਨੇ ਆਪਣੇ ਵੱਲੋਂ ਬਿਆਨ ਦਾਗੀ ਜਾਣੇ ਨੇ, ਐਕਟ ਕਰੀ ਜਾਣੇ ਨੇ। ਬਰਨਾਲਾ ਉੱਥੇ ਦਾ ਉੱਥੇ ਰਹਿਣਾ, 1 ਸਾਲ ਦੇ ਵਿੱਚ ਕੁਛ ਨਹੀਂ ਹੋਣਾ। ਖਬਰਾਂ ਤੋਂ ਪਹਿਲਾਂ ਜੇ ਕੋਈ 1-2 ਕਾਲਸ 604-204-0600। ਡਾਕਟਰ ਅਵਤਾਰ ਸਿੰਘ ਜੰਡੀ ਜੀ ਸਤਿ ਸ੍ਰੀ ਅਕਾਲ, ਤੁਸੀਂ ਏਅਰ ਤੇ ਹੋ। ਗਿੱਲ ਸਾਹਿਬ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਡਾਕਟਰ ਸਾਹਿਬ। ਗਿੱਲ ਸਾਹਿਬ, ਜਿੱਥੋਂ ਦਾ ਹੈਗਾ ਜਿਹੜਾ ਕੈਨੇਡਾ ਦਾ ਸਿਸਟਮ ਹੈ ਉਹਦੇ ਵਿੱਚ ਮੇਅਰ ਕੋਲ ਕੋਈ ਬੇਸਿਕਲੀ ਪਾਵਰ ਨਹੀਂ, ਉਹਦੀਆਂ ਸਾਰੀਆਂ ਪਾਵਰ ਡੈਲੀਗੇਟਡ ਆ। ਜੇ ਪ੍ਰੋਵਿੰਸ਼ੀਅਲ ਗਵਰਨਮੈਂਟ ਚਾਹੇ ਅੱਜ ਹਰ ਇੱਕ ਪਾਵਰ ਉਹ ਵਿਡਰਾ ਕਰ ਸਕਦੀ ਹੈ। ਜਿੱਦਾਂ ਈਵਨ ਜਿਹੜੀਆਂ ਜ਼ੋਨਿੰਗ ਦੀਆਂ ਪਾਵਰਸ ਆ, ਇਹ ਵੀ ਜੇ ਸਟੇਟ ਚਾਹੇ ਵੀ ਮੈਂ ਆਪਣੇ ਕੋਲ ਰੱਖਣੀ ਉਹ ਅੱਜ ਲੈ ਸਕਦੀ ਆ। ਕਨਸਟੀਟਿਊਸ਼ਨ ਦੇ ਵਿੱਚ ਕਿਤੇ ਵੀ ਜਿਹੜੀ ਆ ਇਹ ਸਿਟੀ ਲੈਵਲ ਦੀ ਗਵਰਨਮੈਂਟ ਦਾ ਮੈਂਸ਼ਨ ਨਹੀਂ ਹੈਗਾ। ਇਸ ਕਰਕੇ ਮੇਰੇ ਖਿਆਲ ਏਡੀ ਗੱਲ ਨਹੀਂ, ਉਹ ਐਵੇਂ ਆਪਣਾ ਹੀ ਜਦੋਂ ਉਹ ਮੇਅਰ ਦੇ ਦਿਮਾਗ 'ਚ ਆ ਵੀ ਮੈਂ ਜਿਹੜੇ ਕੋਰਟ ਸਿਸਟਮ ਦੇ ਵਿੱਚ ਵੀ ਮੈਂ ਇੱਕ ਦਿਨ ਕਰਦਾ ਸੀ, ਕਿਸੇ ਬੰਦੇ ਦਾ ਕਰਦਾ ਸੀ, ਗੱਲ ਸੁਣਦਾ ਸੀ ਦੂਜੇ ਮਤਲਬ ਮੇਨ ਸਟਰੀਮ ਦੇ ਰੇਡੀਓ ਤੇ, ਜਦ ਤੁਹਾਡੇ ਕੋਲੇ ਮਤਲਬ ਪ੍ਰੋਵਿੰਸ਼ੀਅਲ ਗਵਰਨਮੈਂਟ ਹਰ ਕੋਈ ਪਾਵਰ ਵਿਡਰਾ ਕਰ ਸਕਦੀ ਹੈ। ਜੇ ਉਹ ਚਾਹੁਣ ਵੀ ਅੱਜ ਅਸੀਂ ਸਰੀ ਪੁਲਿਸ ਆ ਉਹ ਜਿਹੜਾ ਮਤਲਬ ਇਹਦੇ ਥੱਲੇ ਚੱਲਣੀ ਆ, ਪ੍ਰੋਵਿੰਸ਼ੀਅਲ ਗਵਰਨਮੈਂਟ ਦੇ ਥੱਲੇ ਚੱਲਣੀ, ਉਹ ਵੀ ਚਲਾ ਸਕਦੀ ਹੈ। ਕਿਉਂਕਿ ਇਹਨਾਂ ਨੂੰ ਡੈਲੀਗੇਟ ਜਿਹੜਾ ਇਹਨਾਂ ਦਾ ਸਿਸਟਮ ਹੈ ਉਹਦੇ ਵਿੱਚ ਜਿੱਦਾਂ ਆਪਣੇ ਫੈਡਰਲ ਗਵਰਨਮੈਂਟ ਦਾ ਨਾਂ ਹੈਗਾ, ਪ੍ਰੋਵਿੰਸ਼ੀਅਲ ਗਵਰਨਮੈਂਟ ਦਾ ਨਾਂ ਹੈਗਾ, ਜਿਹੜੀ ਲੋਅਰ ਗਵਰਨਮੈਂਟ ਹੈ ਉਹਦਾ ਨਾਂ ਹੀ ਹੈ ਨਹੀਂ ਕੈਨੇਡਾ ਦੇ ਸਿਸਟਮ 'ਚ ਕਿਤੇ। ਉਹ ਇੰਟਾਇਰਲੀ ਜਿਹੜੀਆਂ ਸਟੇਟ ਪ੍ਰੋਵਿੰਸ਼ੀਅਲ ਜਿਹੜੀ ਗਵਰਨਮੈਂਟ ਹੈ ਉਹਨਾਂ ਨੂੰ ਡਿਊਟੀਜ਼ ਇੰਪਾਰਟ ਕਰਦੀ, ਉਹ ਕਦੀ ਵੀ ਕੋਈ ਵੀ ਡਿਊਟੀ ਵਿਡਰਾ ਕਰ ਸਕਦੀ ਹੈ ਜੀ। ਥੈਂਕ ਯੂ ਜੀ। ਥੈਂਕ ਯੂ। ਸਰਦਾਰ ਸੁਖਦੇਵ ਸਿੰਘ ਵਿਰਕ ਜੀ ਸਤਿ ਸ੍ਰੀ ਅਕਾਲ। ਸਤਿ ਸ਼੍ਰੀ ਅਕਾਲ ਵੀਰਾ ਜੀ। ਇਸ ਤਰ੍ਹਾਂ ਜਦੋਂ ਇਹ ਸਾਰੀ ਪੁਲਿਸ ਦਾ ਡਿਸੀਜਨ ਹੋਇਆ ਸੀ ਉਦੋਂ ਵੀ ਇਲੈਕਟਿਡ ਗਵਰਨਮੈਂਟ ਨੇ ਕੀਤਾ ਸੀ ਨਾ, ਮਿਊਨਿਸਪਲ ਜਿਹੜੇ ਬਣੇ ਸੀ ਆਪਣੇ, ਠੀਕ ਹੈ। ਉਹਦੇ ਵਿੱਚ ਇਹ ਵੀ ਦੋਨੋਂ ਸ਼ਾਮਲ ਸੀ, ਜੈ ਘੁੰਡਲ ਵੀ ਸ਼ਾਮਿਲ ਸੀ ਤੇ ABP ਵੀ ਸ਼ਾਮਲ ਸੀ ਉਹਦੇ ਵਿੱਚ। ਲੋਕਾਂ ਨੇ ਇਹਨਾਂ ਨੂੰ ਵੋਟਾਂ ਇਸੇ ਕਰਕੇ ਪਾਈਆਂ ਸੀ ਕਿ ਸਾਰੀ ਪੁਲਿਸ ਦਾ ਜਿਹੜਾ ਆਉਣੀ ਜ਼ਰੂਰੀ ਹੈ, ਤੇ ਉਹਦਾ ਲੋਕਾਂ ਨੇ ਫਤਵਾ ਵੀ ਦਿੱਤਾ ਸੀ। ਇਹ ਹੁਣ ਮੌਕਾ ਪ੍ਰਸ ਬਣ ਕੇ ਤੇ ਪਟੋਸੀ ਮਾਰ ਕੇ ਦੂਜੇ ਪਾਸੇ ਬਹਿ ਗਏ, ਤੇ ਸਾਡੇ ਵਾਲਿਆਂ ਦੀ ਕਿਸਮਤ ਮਾੜੀ ਸੀ ਕਿ ਅਸੀਂ ਉਹਨੂੰ ਜਿਤਾ ਨਾ ਸਕੇ ਤੇ ਇੰਨਾ ਸਾਰਾ ਕੁਝ ਹੋ ਗਿਆ। ਨਹੀਂ ਤੇ ਜੇ ਇੰਨਾ ਹੀ ਟੈਕਸ ਦਾ ਵੀਰੇ ਜਿਹੜਾ ਰੌਲਾ ਪਾਉਂਦੇ ਆਪਾਂ,
ਹੁਣ ਡੈਲਟਾ ਵਾਲੇ ਆ, ਨਿਊ ਵੈਸਟ ਵਾਲੇ ਆ, ਵੈਨਕੂਵਰ ਵਾਲੇ, ਜਿੰਨੇ ਵੀ ਸਿਟੀ ਪੁਲਿਸ ਨੇ ਉਹ ਕਿੱਧਰ ਤੇ ਮਾਰਦੇ, ਉਹਨਾਂ ਨੇ ਕਦੀ ਨਹੀਂ ਰੌਲਾ ਪਾਇਆ ਵੀ ਸਾਡਾ ਜ਼ਿਆਦਾ ਟੈਕਸ ਪੁਲਿਸਿੰਗ ਕਰਕੇ। ਇਹ ਆਪਣਾ ਸ਼ਹਿਰ 'ਚ ਮਤਲਬ ਵੀ ਜੇ ਸਿਟੀ ਪੁਲਿਸ ਦਾ ਮੈਂਡੇਟ ਦਿੱਤਾ ਸੀ ਲੋਕਾਂ ਨੇ ਤੇ ਇਹਦੇ ਵਿੱਚ ਆਉਣੀ ਚਾਹੀਦੀ ਤੇ ਆ ਕੇ ਰਹੇਗੀ। ਹੁਣ ਕਰ ਤੇ ਸਕਦੀ ਨਹੀਂ, ਕਿਉਂ ਜੀ ਹੱਥ ਪੈਰ ਮਾਰੀ ਜਾਂਦੀ ਹੈ। ਸਤਿ ਸ਼੍ਰੀ ਅਕਾਲ ਵੀਰੇ। ਥੈਂਕ ਯੂ ਸਰ। ਜਗਜੀਤ ਸਿੰਘ ਦਸਾਂਝ ਜੀ। ਹਾਂਜੀ ਗੱਲ ਸਾਹਿਬ, ਵਾਹਿ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ ਜੀ। ਬੜੇ ਵਧੀਆ ਸੁਣਦੇ ਨਹੀਂ ਦਾ ਆਨੰਦ ਨਾਲ ਤੁਹਾਨੂੰ, ਪਰ ਕਦੇ ਕਦੇ ਤੁਸੀਂ ਕਹਿੰਦਾ ਸਾਂਝ ਪਵਾਉਂਦੇ ਆ। ਧੰਨਵਾਦ ਤੁਹਾਡਾ ਬਹੁਤ ਬਹੁਤ ਭਾਈ ਜੀ। ਹੁਣ ਆਪਾਂ ਨੂੰ ਪਤਾ ਹੀ ਹੈ ਜੀ, ਲੰਮੇ ਸਮੇਂ ਤੋਂ ਤੁਸੀਂ ਹੋਰ ਵੀ ਜ਼ਿਕਰ ਕਰੀ ਦਿੱਤਾ ਹੈ ਆਪਣੇ ਦੋ ਪੋਲੀਟੀਸ਼ੀਅਨਾਂ ਦਾ ਕਿਵੇਂ ਕੁ ਚੀਜ਼ਾਂ ਹੋਇਆ। ਵੈਸੇ ਤਾਂ ਪੋਲੀਟੀਸ਼ੀਅਨਾਂ ਦਾ ਕੋਈ ਇਹੋ ਯਕੀਨ ਹੁੰਦਾ ਨੀ ਗਾ, ਪਰ ਫਿਰ ਵੀ ਪੋਲੀਟੀਸ਼ੀਅਨ ਤਾਂ ਚਾਹੀਦਾ ਹੀ ਆ ਕੋਈ ਨਾ ਕੋਈ ਤਾਂ, ਹਨਾ। ਹੁਣ ਚਾਹੇ ਉਹ ਫੈਡਰਲ ਦੇ ਵਿੱਚ ਆ, ਚਾਹੇ ਸਿਟੀ ਦੇ ਵਿੱਚ ਆ, ਕਿਤੇ ਵੀ ਆ। ਪਰ ਹੁਣ ਜਿਹੜਾ ਇੱਕ ਚੀਜ਼ਾਂ ਹੋਇਆ ਜੀ ਪਿਛਲੇ ਸਮੇਂ ਤੋਂ, ਸਾਰਿਆਂ ਨੂੰ ਪਤਾ, ਉਹਦੇ ਰਿਪੀਟ ਕਰਨ ਦੀ ਆਪਾਂ ਤਾਂ ਲੋੜ ਨੀ ਗਾ। ਕਾਲਰ ਦਾ ਸਮਾਂ ਬੜਾ ਕੀਮਤੀ ਆ। ਬਟ ਇਹ ਹੁਣ ਦੇਖੋ, ਇੱਕ ਇਹਨੂੰ ਏਦਾਂ ਮਾੜਾ ਜਿਹਾ ਕਰੀਏ, ਪੰਜਾਬ ਤੋਂ ਆਪਾਂ ਆ ਗਏ ਉੱਥੇ ਪੋਲੀਟਿਕਸ ਦਾ ਕੀ ਹਾਲ ਆ। ਉਹੀ ਅਸੀਂ ਇੱਥੇ ਆ ਗਏ, ਚਲੋ ਕਾਨੂੰਨ ਦੇ ਵਿੱਚ ਤਾਂ ਵੱਜੇ ਗਏ, ਪਰ ਇਹਨਾਂ ਆ ਸਮੇਂ ਦੇ ਵਿੱਚ ਅਸੀਂ ਫੇਰ ਇਹ ਸਾਰੀ ਵੀਰ ਜੀ, ਮੈਂ ਤਾਂ ਇਹ ਦਿੰਦਾ ਹੈਗਾ ਕਸੂਰ ਵੋਟਰ ਦਾ ਹੈ ਜੀ। ਸਾਡਾ ਵੋਟਰ ਦਾ ਆਪਾਂ ਆਪਣਾ ਇੱਕ ਚੀਰਾ ਜਿਹੜੇ ਡਾਣੇ ਤੇ ਬੈਠੇ ਆ, ਉਸੇ ਡਾਣੇ ਨੂੰ ਵੱਢੀ ਜਾਂਦੇ ਆ। ਆਪਾਂ ਸਾਰੇ ਵੋਟਰਾਂ ਨੂੰ ਜ਼ਰੂਰ ਸਮਝਣ ਦੀ ਲੋੜ ਹੈ, ਆਉਣ ਵਾਲੇ ਸਮੇਂ ਦੇ ਵਿੱਚ ਧਿਆਨ ਰੱਖੀਏ। ਤੇ ਸਭ ਤੋਂ ਵੱਡੀ ਗੱਲ ਇਹ ਆ ਜੀ, ਜੋ ਹਾਲਾਤ ਆ ਹੁਣ, ਜੇ ਆਪਾਂ ਇੱਕ ਅੱਧੇ ਮਿੰਟ ਦੇ ਵਿੱਚ ਪੰਛੀ ਝਾਤ ਪਾ ਲਈਏ, ਪੰਜਾਬ ਦਾ ਕੀ ਹਾਲਾਤ ਨੇ। ਪੰਜਾਬ ਦੇ ਦੁਆਲੇ ਕਿਵੇਂ, ਜਿਵੇਂ ਉਹ ਨਾ ਇੱਕ ਮਾਸੂਮ ਬੱਚੇ ਦੁਆਲੇ ਗਿੱਧਾਂ ਪਈਆਂ ਹੁੰਦੀਆਂ, ਕਿਸੇ ਆਪਣੇ ਕਹ ਲਓ ਵੀ ਕਿਸੇ ਮੁਰਗੀ ਦੇ ਬੱਚੇ ਦੇ ਦੁਆਲੇ ਕੋਈ ਕੌਣ ਜਾਂ ਕੋਈ ਗਿੱਧਾਂ ਉਹਨੂੰ ਘੇਰੀਆਂ, ਐ ਪੰਜਾਬ ਨੂੰ ਨਾ ਉਸ ਸੈਂਟਰ ਘੇਰੀ ਬੈਠਾ ਵਾ ਹਰ ਵੇਲੇ ਰੋਜ਼ ਹੀ। ਕਈ ਵਾਰੀ ਤਾਂ ਬਰਾਕ ਦੇ ਵਿੱਚ ਆ ਕੇ ਰੋਣ ਵੀ ਲੱਗ ਪੈਂਦਾ, ਕਰੀਏ ਕੀ। ਪਰ ਮੈਨੂੰ ਇੱਕ ਇਹਦਾ ਆਉਂਦਾ, ਸਾਰੇ ਆਪਾਂ ਸੁਣਨ ਵਾਲੇ ਭਰਾਵਾਂ ਨੂੰ ਇਹ ਦੱਸਦੇ ਆ, ਪੰਜਾਬੀਆਂ ਨੂੰ ਖਾਸ ਕਰਕੇ, ਕਿ ਆਪਾਂ ਆਪਣੇ ਬੱਚਿਆਂ ਨੂੰ ਸਾਂਭ ਲਈਏ ਇੱਥੇ ਬਸ। ਜੇ ਆਪਾਂ ਆਪਣੇ ਪਰਿਵਾਰਾਂ ਨੂੰ ਸਾਂਭ ਲਿਆ ਤੇ ਪਰਿਵਾਰ ਫਿਰ ਜੁੜ ਜਾਣਗੇ, ਆਪਣੇ ਧਰਮ ਨਾਲ ਜੁੜ ਜਾਣਗੇ, ਸਿੱਖੀ ਨਾਲ ਜੁੜ ਜਾਣਗੇ, ਆਪਣੇ ਆਪ ਨਾਲ ਜੁੜ ਜਾਣਗੇ। ਪੰਜਾਬੀ ਬੋਲੀ ਨੂੰ ਸਾਂਭੋ ਤੇ ਆਪਣੇ ਕਹ ਲਓ ਵੀ ਗੁਰਮੁਖੀ ਨੂੰ ਸਾਂਭੋ, ਗੁਰੂਆਂ ਦੀ ਬਾਣੀ ਨੂੰ ਸਾਂਭੋ, ਆਪਣੇ ਆਪ ਨੂੰ ਸਾਂਭੋ, ਤਾਂ ਇਹਦੇ ਵਿੱਚ ਹੀ ਆਪਣਾ ਭਲਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਸਰ ਜਸਵਿੰਦਰ ਸਿੰਘ ਵਿਦੇਸ਼ਾ ਜੀ, ਲਾਈਨ ਨੰਬਰ 4। ਹਾਂਜੀ ਸਰਦਾਰ ਜੀ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਹਾਂਜੀ, ਚਲੋ ਅਸੀਂ ਸਰੀ ਚ ਰਹਿੰਦੇ ਆ ਜੀ। ਸਰੀ ਦਾ ਹੀ ਮੇਨ ਆਪਾਂ ਗੱਲ ਕਰੀ ਦੀ ਆ। ਸਰੀ ਦਾ ਜਿਹੜਾ ਮੁੱਦਾ ਨਾ ਜੀ, ਦੇਖੋ ਇਹ ਪੋਲੀਟੀਕਲ ਫੁੱਟਬਾਲ ਬਣ ਗਿਆ। ਪਹਿਲਾਂ ਸਰੀ ਫਸਟ ਵਾਲੇ ਹੁੰਦੇ ਸੀ, ਉਹ LRT ਲਾਇਆ ਜੀ, LRT ਨਹੀਂ ਬਣੀ। LRT ਦੀ ਜਗ੍ਹਾ ਸਕਾਈ ਟ੍ਰੇਨ ਦਾ ਰੌਲਾ ਆ ਗਿਆ ਜੀ। ਸਕਾਈ ਟ੍ਰੇਨ ਵੀ ਨਹੀਂ ਬਣੀ, ਉਹ ਵੀ 2028 ਚ ਕਹਿੰਦੇ ਬਣੂਗੀ, ਪੈਸੇ ਹੈ ਨਹੀਂ। ਫਿਰ ਸਰੀ ਪੁਲਿਸ ਵਾਲਾ ਮੁੱਦਾ ਆ ਗਿਆ ਜੀ। ਸਰੀ ਪੁਲਿਸ ਵਾਲਾ ਮੁੱਦਾ ਆਪਾਂ ਦੇਖਿਆ ਵੀ ਕੀ ਹੋਣ ਡਿਆ, ਉਹਨਾਂ ਨਾਲ ਗੱਲਬਾਤ ਜਦੋਂ ਹੋਈ ਰਹੀ। ਹੁਣ ਵੀ ਦੇਖੋ ਕੀ ਹੋਣ ਡਿਆ, ਵੀ ਜਦੋਂ ਹੁਣ ਪ੍ਰੋਵਿੰਸ਼ੀਅਲ ਗਵਰਨਮੈਂਟ ਨੇ ਕਾਨੂੰਨ ਹੀ ਚੇਂਜ ਕਰ ਦਿੱਤਾ ਜੀ। ਹੁਣ ਤਾਂ ਸਿਟੀ ਦੀ ਇਸ ਪੋਲੀਟਿਕਸ, ਜਿਹੜੇ ਪੋਲੀਟੀਕਲ ਸਿਟੀ ਦੇ ਲੀਡਰ, ਇਹਨਾਂ ਕੋਲ ਗੁੱਡ ਐਕਸਕਿਊਜ਼ ਸੀਗਾ ਵੀ ਸਾਨੂੰ ਭਾਈ ਪ੍ਰੋਵਿੰਸ਼ੀਅਲ ਗਵਰਨਮੈਂਟ ਨਹੀਂ ਕਰਨ ਦੇ ਰਹੀ, ਹਨਾ। ਇਹਨਾਂ ਦੇ ਸਿਰ ਤੇ ਤਾਂ ਰਹਿ ਹੀ ਨਹੀਂ ਗਿਆ ਕੰਮ। ਹੁਣ ਅੜੀ ਕਰਕੇ ਉਹ ਚੋਂ ਰਿਜ਼ਲਟ ਕੀ ਨਿਕਲ ਰਿਹਾ ਜੀ, ਡਿਲੇ ਕਰਕੇ ਹੋਰ ਕਾਸਟ ਵਧੀ ਜਾਣੀ। ਰਾਦਰ ਦੈਨ ਕਿ ਉਹਨੂੰ ਸਮੂਥ ਟ੍ਰਾਂਜੀਸ਼ਨ ਹੋਣ ਦਿੰਦੇ, ਫਿਰ ਉਹਨੂੰ ਪ੍ਰੋਪਰਲੀ ਰਨ ਕਰਦੇ, ਕਾਸਟ ਫਿਰ ਆਪੇ ਸੇਵ ਹੋ ਜਾਂਦੀ। ਹੁਣ ਕਾਸਟ ਕਿਹੜੀ ਸੇਵ ਹੋ ਰਹੀ, ਹੋਰ ਜਿਹੜੇ ਮੁੱਦੇ ਆ ਜੀ ਸਿਟੀ ਦੇ, ਰਾਦਰ ਦੈਨ ਕਿ ਉਹਨਾਂ ਤੇ ਫੋਕਸ ਕੀਤਾ ਜਾਵੇ। ਹੁਣ ਤੁਸੀਂ ਹਸਪਤਾਲ ਦੀ ਗੱਲ ਕੀਤੀ, ਟ੍ਰਾਂਜ਼ਿਟ ਦੀ ਗੱਲ ਕੀਤੀ, ਸਕੂਲਾਂ ਦੀ ਗੱਲ, ਉਹ ਕਿਹਨੇ ਕਰਨੀ ਹੈ ਜੀ? ਉਹ ਸਿਟੀ ਦੀ ਇਹ ਜਿਹੜੇ ਬਿਊਰੋਕਰਾਟ ਨੇ ਜਾਂ ਜਿਹੜੇ ਸਾਡੇ ਹੁਣ ਮੇਅਰ ਐਂਡ ਕੌਂਸਲ ਨੇ, ਇਹ ਰੌਲਾ ਪਾਉਣ ਪ੍ਰੋਵਿੰਸ਼ੀਅਲ ਗਵਰਨਮੈਂਟ ਨੂੰ ਵੀ ਪਾਈ ਇੱਥੇ। ਤੁਸੀਂ ਲੋਕ ਲਿਆ ਕੇ ਮੂਵ ਤਾਂ ਕਰੀ ਜਾਂਦੇ ਸਾਡੇ ਸ਼ਹਿਰ ਦੇ ਵਿੱਚ ਜੀ, ਤੇ ਇਹਨਾਂ ਨੂੰ ਸਰਵਿਸਿਜ਼ ਕਿਹਨੇ ਦੇਣੀਆਂ ਜੀ? ਹਸਪਤਾਲ ਦਾ ਉਹ ਲੋਲੀਪੌਪ ਜਿਹਾ ਕਦੋਂ ਦਾ ਇਹ ਚੱਕ ਕੇ ਤੁਰੇ ਫਿਰਦੇ ਆ ਜੀ। ਹੁਣ ਅਗਲੀ ਇਲੈਕਸ਼ਨ ਤੋਂ ਵੀ ਗਾਂਹ ਲੈ ਜਾਣਾ ਇਹਨਾਂ ਨੇ। ਤੁਸੀਂ ਹੁਣੇ ਗੱਲ ਕੀਤੀ ਵੀ ਗਿਣਤੀ ਦੇ ਵਿੱਚ ਤਾਂ ਚਾਹੇ 7 ਲੱਖ ਹੀ ਆ, ਪਰ ਹੈਗੇ ਮਿਲੀਅਨ ਤੋਂ ਵੱਧ ਲੋਕ ਲੱਗਦੇ, ਅੰਦਾਜ਼ਾ ਇਹ ਆ, ਹਨਾ। ਤੇ ਉਹਨਾਂ ਲਈ ਸਰਵਿਸ ਕਿੱਥੇ ਆ ਜੀ ਸਰੀ ਦੇ ਵਿੱਚ? ਨਿਆਣੇ, ਹੁਣੇ ਭਾਈ ਸਾਹਿਬ ਨੇ ਗੱਲ ਕੀਤੀ ਵੀ ਬੱਚਿਆਂ ਨੂੰ ਸਾਂਭ ਲਈ, ਵੀ ਜਿਹੜੇ ਬੱਚੇ ਪੋਰਟੇਬਲ ਚ ਪੜ੍ਹਨਗੇ ਜੀ, ਬਿਨਾਂ ਹੀਟ ਵਾਲੇ ਪੋਰਟੇਬਲ ਚ, ਉਹ ਨਿਆਣੇ ਦਾ ਮਾਨਸਿਕ ਵਿਕਾਸ ਕੀ ਹੋਊਗਾ ਜੀ? ਕੈਨੇਡਾ ਦੇ ਵਿੱਚੋਂ ਕਹੂਗਾ ਮੈਂ ਰਹਿਣਾ ਕਿ ਮੈਂ ਕਿੱਥੇ ਰਹਿਣਾ ਜੀ? ਇਹ ਗੱਲਾਂ ਸੋਚਣੀਆਂ ਪੈਣੀਆਂ ਸਾਨੂੰ। ਜੋ ਹੋਣ ਡਿਆ ਇੱਧਰ ਸਾਡਾ ਧਿਆਨ ਜਾਣਾ ਚਾਹੀਦਾ, ਉੱਧਰ ਨਹੀਂ ਜਾਣ ਦਿੱਤਾ ਜਾ ਰਿਹਾ। ਪ੍ਰਾਪਰਟੀ ਟੈਕਸ ਇਹਨਾਂ ਨੇ ਮਿੰਟ ਲਾਉਣਾ ਜੀ ਵਧਾਉਣ ਨੂੰ, ਅੱਗੇ 12% ਵਧਾਤਾ, ਇੰਨੀ ਓਪੋਜੀਸ਼ਨ ਹੋਣ ਦੇ ਬਾਵਜੂਦ ਵੀ ਵਧਾਤਾ। ਬਿਊਰੋਕਰੇਟਾਂ ਦੀਆਂ ਤੇ ਸਰਕਾਰੀ ਜਿਹੜੇ ਪੋਲੀਟੀਸ਼ੀਅਨ ਨੇ, ਇਹਨਾਂ ਦੀਆਂ ਪੇਆਂ ਕਦੀ ਰੁਕਦੀਆਂ ਨਹੀਂ, ਨਾ ਇਹਨਾਂ ਨੂੰ ਫਿਕਰ ਹੁੰਦਾ ਵੀ ਸਾਡਾ ਚੈੱਕ ਨਹੀਂ ਮਿਲਣਾ।
ਬਾਕੀ ਜਿੰਨੇ ਆਮ ਲੋਕ ਆ ਸਾਨੂੰ ਸਾਰਿਆਂ ਨੂੰ ਫਿਕਰ ਹੁੰਦਾ ਵੀ ਕੰਮ ਤੇ ਜਾਵਾਂਗੇ ਤਾਂ ਚੈੱਕ ਮਿਲਣਾ ਜੀ। ਇਹਨਾਂ ਨੂੰ ਕੋਈ ਫਿਕਰ ਨਹੀਂ ਹੁੰਦਾ। ਯੂਨੀਅਨਾਂ ਬਣੀਆਂ ਆ ਉੱਥੇ, ਕਿਸੇ ਨੂੰ ਕੋਈ ਚਿੰਤਾ ਕਰਨ ਦੀ ਲੋੜ ਨਹੀਂ ਹੁੰਦੀ। ਕੰਮ ਕਰਨ ਚਾਹੇ ਨਾ ਕਰਨ, ਕੋਈ ਨਹੀਂ ਪੁੱਛਦਾ, ਇੱਕ ਦੂਜੇ ਦੀ ਸੇਵ ਕਰਦੇ ਆ। ਹੁਣ ਜਿਹੜੀ ਗੱਲ ਸੋਚਣ ਵਾਲੀ ਆ ਜੀ ਵੀ ਸਾਨੂੰ ਕੀ ਕਰਨਾ ਚਾਹੀਦਾ। ਦੇਖੋ ਜਦ ਸਾਨੂੰ ਜਿਹੜਾ ਕੰਮ ਕਰਨ ਵਾਲਾ ਉਹ ਅਸੀਂ ਕਰਦੇ ਨਹੀਂ ਹਰੇਕ ਇਲੈਕਸ਼ਨ ਦੇ ਵਿੱਚ। ਜਿਹੜੇ ਬੰਦੇ ਕੰਮ ਕਰਨ ਵਾਲੇ ਆ, ਕਮਿਊਨਿਟੀ ਦੇ ਲਈ ਇਮਾਨਦਾਰੀ ਲਈ ਕੰਮ ਕਰਨਗੇ, ਉਹਨਾਂ ਨੂੰ ਅਸੀਂ ਜਿੱਤਣ ਨਹੀਂ ਦਿੰਦੇ ਕਦੀ ਵੀ। ਉਦੋਂ ਅਸੀਂ ਝੋਲਿਆਂ ਵਾਲਿਆਂ ਦੇ ਪਿੱਛੇ ਲੱਗ ਜਾਂਦੇ ਆ। ਜਿਹੜੇ ਵੱਡੇ ਵੱਡੇ ਝੋਲਿਆਂ ਵਾਲੇ ਆ, ਜਿਹੜੇ ਫੰਡਿੰਗ ਕਰਦੇ ਇਹਨਾਂ ਟੀਮਾਂ ਨੂੰ, ਉਹ ਪੈਸੇ ਬਣਾ ਕੇ ਪੈਂਦੇ ਰਾਹ ਜੀ। ਚਾਹੇ ਕੋਈ ਕੌਂਸਲ ਆ ਜਾਵੇ, ਕੋਈ ਟੀਮ ਆ ਜਾਵੇ, ਉਹਨਾਂ ਨੇ ਪੈਸੇ ਬਣਾਉਣੇ ਤੇ ਉਹ ਰਹਿੰਦੇ ਹੋਰ ਸ਼ਹਿਰਾਂ 'ਚ ਆ, ਵਧੀਆ ਏਰੀਏ 'ਚ ਰਹਿੰਦੇ। ਨਾ ਉਹਨਾਂ ਨੇ ਇਸ ਭੀੜ ਭੜੱਕੇ ਵਿੱਚ ਦੀ ਜਾਣਾ ਤੇ ਨਾ ਉਹਨਾਂ ਨੇ ਲੰਘਣਾ ਜਿੱਥੋਂ ਦੀ ਅਸੀਂ ਰੋਜ਼ ਸਟਰਗਲ ਕਰਦੇ ਹਾਂ ਜੀ। ਸਰੀ ਦੀ ਕਿਹੜੀ ਸੜਕ ਹੈ ਜੀ ਜਿਹਦੇ ਤੇ ਲਾਈਨ ਅਪ ਨਹੀਂ ਲੱਗੀ ਹੁੰਦੀ ਰੋਜ਼? ਅੱਜ ਤੱਕ ਇਹਨਾਂ ਨੂੰ ਨਾ 132 ਸਟਰੀਟ ਡਬਲ ਕਰ ਹੋਈ, ਨਾ 76 ਐਵੀਨਿਊ ਕਰ ਹੋਇਆ। ਸਕਾਟ ਰੋਡ ਤੇ ਹੁਣ ਫੇਰ ਪੱਟ ਕੇ ਬੈਠੇ ਆ ਜੀ ਸਾਰੀ। ਸਾਲਾਂ ਬੱਧੀ ਕੰਮ ਚੱਲੀ ਜਾਂਦਾ, ਲੋਕ ਡੇਲੀ ਉੱਥੇ ਸਫ਼ਰ ਕਰਦੇ ਰਹੇ ਇੰਨਾ ਲੰਮਾ ਸਮਾਂ। ਹੁਣ ਇਹਨਾਂ ਨੇ ਪਲਾਨ ਕਿੰਗ ਜਾਰਜ ਵਾਲੀ ਲੈਣ ਦੀ, ਕੱਲ ਤੁਸੀਂ ਟ੍ਰਾਂਸਲਿੰਕ ਦੀ ਅਨਾਉਂਸਮੈਂਟ ਸੁਣੀ ਹੋਣੀ ਆ ਜੀ। ਸਵੇਰੇ ਦੂਜਾ ਚਾਹੁੰਦੀ ਉਹ 3 ਹੋਰ 4 ਇਹਨਾਂ ਨੇ ਅਨਾਉਂਸਮੈਂਟ ਕਰਤੀਆਂ ਜੀ। ਹੁਣ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ ਜੀ ਛੋਟੀ ਜੀ। ਇਹਦੇ ਦੇ ਪੈਸੇ ਕਿੱਥੋਂ ਆਉਣੇ ਆ? ਬਿਆਨ ਆਇਆ ਹੀ ਲਓ, ਹਾਲੇ ਥੋੜੇ ਦਿਨ ਪਹਿਲਾਂ ਇਹਨਾਂ ਨੇ ਬਿਆਨ ਦਿੱਤਾ ਵੀ 4 ਕੁਛ ਬਿਲੀਅਨ ਅਸੀਂ ਸ਼ਾਰਟ ਆ। ਉਹ ਜੇਬਾਂ ਕਿਹਨਾਂ ਦੀਆਂ ਚੋਂ ਨਿਕਲਣੇ ਆ ਜੀ? ਘਰਾਂ ਵਾਲਿਆਂ ਦੀਆਂ ਚੋਂ, ਬਿਜ਼ਨਸਾਂ ਵਾਲਿਆਂ ਦੀਆਂ ਚੋਂ। ਸਾਰੇ ਇਹਨਾਂ ਆਪਣੇ ਲੋਕਾਂ ਦੀਆਂ ਜੇਬਾਂ ਚੋਂ ਨਿਕਲਣੀਆਂ। ਜਿੰਨੇ ਆਪਾਂ ਸਾਰੇ ਇੱਥੇ ਪੀਸੀ ਦੇ ਰੈਜ਼ੀਡੈਂਟ ਆ, ਜਿਹੜੇ ਬਿਜ਼ਨਸ ਰਨ ਕਰਦੇ, ਜਿਨ੍ਹਾਂ ਦੇ ਘਰ ਆ ਜਾਂ ਛੋਟੇ ਛੋਟੇ ਕਾਰੋਬਾਰ, ਉਹ ਇਹਨਾਂ ਬਿਊਰੋਕਰੇਟਾਂ ਦੀਆਂ ਜੇਬਾਂ ਚੋਂ ਨਹੀਂ ਨਿਕਲਣੀਆਂ। ਉਹ ਆਇਆ ਲਓ ਜੀ ਵੱਧ ਟੈਕਸ ਵਾਲਾ ਫਰਮਾਨ। ਇੱਕ 368 ਬੱਸ ਸੀਗੀ ਸਾਡੇ ਘਰਾਂ ਕੋਲ ਦੀ ਅਨਾਉਂਸ ਕੀਤੀ 2019 ਜੀ। 68 ਐਵੀਨਿਊ ਤੋਂ ਜਾਣੀ ਸੀ ਜੀ ਉਹ ਸੁਲੀਵਨ ਹਾਈਟ ਵੱਲ ਨੂੰ। 2019 ਚ ਸਰੀ ਦੀ ਕਾਰਪੋਰੇਟ ਰਿਪੋਰਟ ਬਣੀ ਜੀ। 2019 ਦੀ ਅਨਾਉਂਸਮੈਂਟ ਆ ਟ੍ਰਾਂਸਲਿੰਕ ਦੀ। ਅੱਜ ਤੱਕ ਉਹ ਬੱਸ ਤੇ ਕੋਈ ਕੰਮ ਨਹੀਂ ਹੋਇਆ ਜੀ। ਮੈਂ ਪਿੱਛੇ ਜੇ ਇਹਨਾਂ ਨੂੰ ਈਮੇਲ ਭੇਜੀ ਟ੍ਰਾਂਸਲਿੰਕ ਬੋਰਡ ਨੂੰ ਤੇ ਸਰੀ ਕੌਂਸਲ ਨੂੰ। ਸਰੀ ਕੌਂਸਲ ਨੇ ਤਾਂ ਮੈਨੂੰ ਕੋਈ ਰਿਪਲਾਈ ਨਹੀਂ ਦਿੱਤੀ। ਟ੍ਰਾਂਸਲਿੰਕ ਬੋਰਡ ਦੀ ਰਿਪਲਾਈ ਆਈ ਹੈ ਜੀ ਕੁਝ ਦਿਨ ਪਹਿਲਾਂ ਵੀ ਸਾਡੇ ਕੋਲ ਫੰਡਿੰਗ ਦੀ ਘਾਟ ਕਰਕੇ ਇਹ 368 ਵਾਲੀ ਬੱਸ ਨਹੀਂ, ਇਹ ਰੂਟ ਹਾਲੇ ਨਹੀਂ ਲਾ ਹੋ ਰਿਹਾ ਤੇ ਇਹਨੂੰ ਅਸੀਂ 2050 ਵਾਲੀ ਪਲਾਨ ਚ ਪਾਤਾ। ਤੇ ਆਹ ਦੂਜੀਆਂ ਚੀਜ਼ਾਂ ਲਈ ਫੰਡਿੰਗ ਕਿੱਥੋਂ ਆਉਣੀ ਹੈ ਜੀ? ਆਹ ਛੋਟੀ ਜਿਹੀ ਬੱਸ ਚਲਾਉਣ ਲਈ, ਨਿੱਕੀ ਬੱਸ ਲਾਉਣੀ ਸੀ, ਉਹਦੇ ਲਈ ਤਾਂ ਪੈਸੇ ਹੈ ਨਹੀਂ ਇਹਨਾਂ ਕੋਲ। ਇਹ ਰਿਟਰਨ ਪਿਆ ਜੀ ਮੇਰੇ ਕੋਲ। ਅੱਜ ਤੁਹਾਨੂੰ ਮੈਂ ਗੱਲ ਦੱਸਦਾ, ਇਹਨਾਂ ਦੀਆਂ ਗੱਲਾਂ ਦਾ ਕੜਾਹ ਬਣਾਉਂਦੇ ਆ ਜੀ ਬਿਊਰੋਕਰਾਟ ਵਿੱਚ। ਸਾਡੇ ਪ੍ਰੋਵਿੰਸ਼ੀਅਲ ਪੋਲੀਟੀਸ਼ੀਅਨਾਂ ਨੇ ਲਾਰੇ ਜਿੰਨੇ ਲਾਏ ਸੀ ਪੋਰਟੇਬਲ ਚੱਕਣ ਦਾ ਲਾਰਾ ਲਾਇਆ ਸੀਗਾ ਜੀ। ਤੇ ਮੈਨੂੰ ਲੱਗਦਾ ਵੀ ਅਗਲੇ 4 ਸਾਲਾਂ ਚ ਹੋਰ ਵੱਧ ਜਾਣੇ ਆ ਜਿਹੜੇ ਹਾਲਾਤ ਬਣੇ ਆ। ਧੰਨਵਾਦ ਜੀ। ਚਲੋ ਹਰਜੀਤ ਸਿੰਘ ਧੰਨਵਾਦ। ਟਾਈਮ ਥੋੜਾ ਜਿਹਾ ਫੇਰ ਕਰਾਂਗੇ ਗੱਲ, ਪਰ ਗੱਲ ਸੋਚਣੀ ਪੈਣੀ ਸਾਨੂੰ ਫਿਊਚਰ ਦੇ ਵਿੱਚ। ਸੋਚੋ ਜਿਹਨੂੰ ਵੀ ਵੋਟ ਪਾਉਣੀ ਹੈ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ ਖਬਰਾਂ ਸੁਣਾ ਦੇਵਾਂ ਤੇ ਖਬਰਾਂ ਤੋਂ ਬਾਅਦ ਮੇਰਾ ਪਿੰਡ ਮੇਰੇ ਖੇਤ ਪਰ ਕਾਲਰ 2 ਉਡੀਕ ਰਹੇ ਨੇ ਜੀ। ਆ ਕੇ ਗੱਲ ਕਰਦਾ, ਮੈਂ ਆਲਰੇਡੀ 2 ਮਿੰਟ ਲੇਟ। ਹਰਜੀਤ ਸਿੰਘ ਜੀ ਤੁਸੀਂ ਏਅਰ ਤੇ ਹੋ? ਹੈਲੋ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਸੌਰੀ ਤੁਸੀਂ ਬੜਾ ਉਡੀਕਿਆ। ਕੋਈ ਨਹੀਂ ਜੀ। ਦੇਖੋ ਤੁਸੀਂ ਮਤਲਬ ਵਿਸਤਾਰ ਦੇ ਵਿੱਚ ਦੱਸ ਹੀ ਦਿੱਤਾ ਵੀ ਇਹ ਮਸਲਾ ਖਤਮ ਹੋਣ ਵਾਲਾ ਹੈ ਨਹੀਂਗਾ। ਪਰ ਦੂਜੀ ਗੱਲ ਤੁਸੀਂ ਸੋਚਣ ਵਾਲੀ ਆ ਵੀ ਤੁਸੀਂ ਕਰੀਆ ਵੀ ਮੈਂਡੇਟ ਦਿੱਤਾ ਇਹਨੂੰ, ਫਿਰ ਹਰ 4 ਸਾਲ ਬਾਅਦ ਵੋਟਾਂ ਹੁੰਦੀਆਂ, ਜੇ ਮੈਂਡੇਟ ਬਦਲ ਜਾਇਆ ਕਰੂਗਾ ਹਰੇਕ ਵਾਰੀ ਦੂਜੀ ਪਾਰਟੀ ਦੇ ਵੱਲ, ਫਿਰ ਹਰੇਕ ਸਾਲ ਵੀ ਚੇਂਜ ਕਰਿਆ ਕਰਨੀ। ਉਹ ਕਹੇ ਮੈਨੂੰ ਮੈਂਡੇਟ ਮਿਲ ਗਿਆ। ਇਹਦਾ ਮਤਲਬ ਕੋਈ ਸੜਕ ਬਣਾਤੀ, ਕੋਈ ਵੱਡੀ ਹੋਰ ਕੋਈ ਵੱਡਾ ਪ੍ਰੋਜੈਕਟ ਲਾਤਾ, ਦੂਜਾ ਆ ਕੇ ਮੈਨੂੰ ਇਹ ਵਧੀਆ ਨਹੀਂ ਲੱਗਦਾ, ਮੈਨੂੰ ਮਨਜ਼ੂਰ ਨਹੀਂ, ਖਰਚਾ ਜ਼ਿਆਦਾ ਹੁੰਦਾ ਵੀ ਇਹਦਾ ਪੱਟਣਾ ਪੈਣਾ। ਇਹ ਮੈਂਡੇਟ ਦੀ ਵੀ ਗੱਲ ਕੋਈ ਕਲੀਅਰ ਹੋਣੀ ਚਾਹੀਦੀ ਹੈ ਵੀ ਮੈਂਡੇਟ ਦਾ ਜਿਹੜਾ ਮਤਲਬ ਕਿੱਥੇ ਤੱਕ ਹੋਣਾ ਚਾਹੀਦਾ। ਇਹ ਨਹੀਂ ਹੋਣਾ ਚਾਹੀਦਾ ਵੀ ਬਸ ਮੈਂ ਇਹਦੇ ਵਿਰੋਧ ਚ ਤੇ ਮੈਂ ਜੋ ਇਹਨੇ ਕੀਤਾ ਮੈਂ ਢਾਉਣਾ ਤੇ ਆਪਦਾ ਨਵਾਂ ਬਣਾਉਣਾ। ਇਹ ਵੀ ਗੱਲ ਦੇਖਣ ਵਾਲੀ ਹੈ। ਥੈਂਕ ਯੂ। ਕੁਝ ਜਨਤਕ ਸੂਚਨਾਵਾਂ ਜੀ ਦੇ ਦੇਵਾਂ। ਇੱਕ ਤਾਂ ਯੂਨਾਈਟਿਡ ਟਰੱਕਰਜ਼ ਐਸੋਸੀਏਸ਼ਨ ਵੱਲੋਂ 10ਵਾਂ ਸ਼੍ਰੀ ਸਹਿਜ ਪਾਠ ਪ੍ਰਾਰੰਭ ਕੀਤਾ ਹੋਇਆ ਗੁਰਦੁਆਰਾ ਸਾਹਿਬ ਦੇ ਵਿੱਚ। ਸਰੀ ਗੁਰਦੁਆਰਾ ਸਾਹਿਬ, ਗੁਰੂ ਨਾਨਕ ਸੇ ਗੁਰਦੁਆਰਾ ਸਾਹਿਬ 'ਚ 10ਵੀਂ ਵਰ੍ਹੇਗੰਢ ਤੇ ਗੁਰੂ ਸਾਹਿਬ ਦੇ ਸ਼ੁਕਰਾਨੇ ਲਈ ਸਹਿਜ ਪਾਠ ਪ੍ਰਾਰੰਭ ਹੈ, ਜਿਹਦਾ ਭੋਗ ਕੱਲ੍ਹ ਨੂੰ ਪੈਣਾ 11:30 ਵਜੇ। ਗੁਰੂ ਨਾਨਕ ਸੇ ਗੁਰਦੁਆਰਾ ਸਾਹਿਬ ਡੈਲਟਾ ਦੇ ਵਿੱਚ ਸਾਰੇ ਟਰੱਕਿੰਗ ਨਾਲ ਜੁੜੇ ਵੀਰਾਂ ਨੂੰ, ਪਰਿਵਾਰਾਂ ਨੂੰ ਬੇਨਤੀ ਹੈ ਕਿ ਅਰਦਾਸ ਸ਼ਾਮਲ ਹੋਇਓ 11:30 ਵਜੇ ਗੁਰੂ ਨਾਨਕ ਸੇ ਗੁਰਦੁਆਰਾ ਸਾਹਿਬ 'ਚ UTA ਵੱਲੋਂ 10ਵੀਂ ਵਰ੍ਹੇਗੰਢ ਤੇ ਗੁਰੂ ਸਾਹਿਬ ਦੇ ਸ਼ੁਕਰਾਨੇ ਲਈ। ਦੂਸਰੀ ਸੋਗਮਈ ਸੂਚਨਾ ਹੈ ਕਿ ਸੁਖਵੰਤ ਸਿੰਘ ਤੱਖਰ, ਉਹਨਾਂ ਦੇ ਸਤਿਕਾਰਯੋਗ ਪਿਤਾ ਜੀ ਸਰਦਾਰ ਦਰਸ਼ਨ ਸਿੰਘ ਤੱਖਰ 12 ਨਵੰਬਰ ਨੂੰ ਮੁਕਾਲ ਚਲਾਣਾ ਕਰ ਗਏ। 92 ਸਾਲ ਦੀ ਉਮਰ ਸੀ ਤੇ ਸੰਸਕਾਰ ਉਹਨਾਂ ਦਾ ਇਸ ਐਤਵਾਰ ਨੂੰ ਆ
19 ਨਵੰਬਰ ਨੂੰ 3:30 ਵਜੇ ਰਿਵਰਸਾਈਡ ਫਿਊਨਰਲ ਹੋਮ ਦੇ ਵਿੱਚ, ਤੇ ਅੰਤਮ ਅਰਦਾਸ ਗੁਰਦੁਆਰਾ ਸਾਹਿਬ ਦਸ਼ਮੇਸ਼ ਦਰਬਾਰ ਵਿੱਚ 5 ਵਜੇ ਆ। ਸੁਖਵੰਤ ਸਿੰਘ ਤੱਖਰ ਕਾਕਾ ਮੇਲੀ ਆਣੇ ਵਾਲਾ 778 882 0556 ਨੰਬਰ ਹੈ। 7788820556 ਸੁਖਵੰਤ ਸਿੰਘ ਤੱਖਰ ਉਹਨਾਂ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ ਅਫਸੋਸ ਲਈ 778 882 0556 'ਤੇ। ਮੇਰਾ ਪਿੰਡ ਮੇਰੇ ਖੇਤ ਦੇ ਵਿੱਚ ਅੱਜ ਜਿਹੜੀ ਤੁਹਾਡੇ ਨਾਲ ਗੱਲ ਕਰਨੀ ਹੈ ਮੈਂ, ਉਹ ਕਰਨੀ ਹੈ ਪ੍ਰਵਾਸ ਦੀ। ਸੋਮਵਾਰ ਨੂੰ ਨਾ ਇੱਕ ਖਾਸ ਗੱਲਬਾਤ, ਜਿਹੜੇ ਪਿਛਲੇ 5-4 ਸਾਲਾਂ ਦੇ ਵਿੱਚ ਸਾਡੇ ਇੰਟਰਨੈਸ਼ਨਲ ਸਟੂਡੈਂਟਸ ਆਏ ਨੇ, ਜਿਹੜੇ ਵਿਦਿਆਰਥੀ ਆਏ ਨੇ, ਵਿਦਿਆਰਥਣਾਂ ਆਏ ਨੇ, ਉਹਨਾਂ ਦੇ ਭਵਿੱਖ ਦੇ ਬਾਰੇ ਮੈਂ ਗੱਲ ਕਰਨੀ ਹੈ ਕਿ ਇਹ ਐਡੀ ਵੱਡੀ ਗਿਣਤੀ ਜਿਹੜੀ ਹੈ ਉਹ ਕਿਵੇਂ ਅਕੋਮੋਡੇਟ ਹੋ, PR ਉਹ ਕਿਵੇਂ ਹੋਣਗੇ, ਨਹੀਂ ਹੋਏ ਤਾਂ ਉਹਦੇ ਕੀ ਕੰਸੀਕੁਐਂਸਿਸ ਨੇ, ਉਸ ਦੇ ਬਾਰੇ ਗੱਲਬਾਤ ਹੋਏਗੀ। ਅੱਜ ਪ੍ਰਵਾਸ ਦੀ ਜਿਹੜੀ ਪਹਿਲੀ ਪੀੜ੍ਹੀ ਪ੍ਰਵਾਸ ਕੀਤਾ ਜਿਨ੍ਹਾਂ ਨੇ ਇੱਕ ਸੂਈ ਤੋਂ ਲੈ ਕੇ ਘਰ-ਬਾਰ ਬਣਾਏ, ਅਗਲੀ ਪੀੜ੍ਹੀ ਇੱਥੇ ਪੈਦਾ ਹੋਈ, ਉਹ ਜੰਮ ਪਲ ਰਹੀ ਹੈ, ਵੱਡੇ ਹੋ ਰਹੇ ਨੇ, ਸਾਰਾ ਕੁਛ ਉਹਨੂੰ ਦਿੱਤਾ ਆਪਾਂ। ਪਰ ਪਹਿਲੀ ਪੀੜ੍ਹੀ ਕੀ ਮਹਿਸੂਸ ਕਰ ਰਹੀ ਹੈ? ਜਿਹੜੇ ਆਪਾਂ ਜਿਨ੍ਹਾਂ ਨੂੰ 25 ਸਾਲ 30 ਸਾਲ 40 ਸਾਲ ਹੋ ਗਏ, ਅਸੀਂ ਕੀ ਮਹਿਸੂਸ ਕਰ ਰਹੇ ਹਾਂ? ਕੀ ਸਾਡਾ ਇਸ ਦੇਸ਼ ਦੇ ਵਿੱਚ ਆਉਣ ਦਾ ਜਿਹੜਾ ਫੈਸਲਾ ਸੀ ਉਹ ਠੀਕ ਸੀ? ਕਿਉਂਕਿ ਇੱਕ ਦੁੱਖ ਦੇ ਵਿੱਚ ਦੀ ਉਹ ਗੁਜ਼ਰ ਰਹੇ ਨੇ, ਉਹ ਹੈ ਵੀ ਜਿਹੜਾ ਪਿਛਲਾ ਪੰਜਾਬ ਦਾ ਘਰ-ਬਾਰ ਜ਼ਮੀਨਾਂ ਜਾਇਦਾਦਾਂ ਨੇ, ਉਹਨਾਂ ਦਾ ਕੀ ਕੀਤਾ ਜਾਵੇ? ਝੂਰਦੇ ਨੇ ਬਹੁਤ ਪਰਿਵਾਰ ਨੇ ਜਿਨ੍ਹਾਂ ਕੋਲ ਬਹੁਤ ਜਾਇਦਾਦ ਆ, ਪਿੱਛੇ ਇੱਥੇ ਦਿਹਾੜੀ ਜੋਤਾ ਕਰਕੇ ਸਾਰਦੇ ਨੇ, ਪਰ ਉਹ ਜ਼ਮੀਨ ਜਾਇਦਾਦ ਨਹੀਂ ਵੇਚ ਰਹੇ। ਉਹ ਕਹਿੰਦੇ ਬਾਬਿਆਂ ਦੀ ਆ, ਦਾਦਿਆਂ ਦੀ ਆ, ਵੇਚਣੀ ਨਹੀਂ। ਪਰ ਉਹਦਾ ਭਵਿੱਖ ਕੀ ਆ ਫਿਰ? ਜੇ ਨਹੀਂ ਵਿਕੀ ਹੋਊਗਾ ਕੀ ਇੱਥੇ ਦੀ ਪੀੜ੍ਹੀ ਜਾ ਕੇ ਤੁਹਾਡੀ ਜਾਇਦਾਦ ਸਾਂਭ ਲੂ? ਬਿਲਕੁਲ ਨਹੀਂ ਸਾਂਭ ਹੋਣੀ। ਚਾਹੇ ਤੁਸੀਂ ਉਹਨਾਂ ਦੇ 10 ਗੇੜੇ ਲਵਾ ਲਏ, 20 ਲਵਾ ਲਏ, ਉੱਥੇ ਤਹਿਸੀਲਦਾਰਾਂ ਦੇ, ਲੋਕਲ SHO ਦੇ, ADC ਦੇ ਕਿੱਥੇ ਉਹ ਗੇੜੇ ਕੱਢ ਲੈਣਗੇ? ਉਹਨਾਂ 'ਤੇ ਨਹੀਂ ਹੋਣਾ, ਰਾਹ ਹੀ ਨਹੀਂ ਉਹਨਾਂ ਨੂੰ ਮਿਲਣਾ। ਪਰ ਉਸ ਨੂੰ ਰੈਪ ਅਪ ਕਰਨਾ ਬਹੁਤ ਔਖਾ ਹੋ ਰਿਹਾ। ਇੱਥੇ ਜ਼ਿੰਦਗੀ ਲੱਗ ਗਈ ਸਾਰੀ, ਮਿਹਨਤਾਂ ਕਰ ਲਈਆਂ ਇੰਨੀਆਂ, ਤੇ ਆਪਣਾ ਦੇਖਿਆ ਨਹੀਂ, ਨਾ ਸੌਣ ਦਾ, ਨਾ ਪਹਿਨਣ ਦਾ, ਨਾ ਖਾਣ ਦਾ, ਤੇ 60ਵਿਆਂ ਦੇ ਵਿੱਚ ਕੋਈ ਚਲੇ ਗਿਆ, ਕੋਈ 50+ ਹੈ। ਤੇ ਹੁਣ ਉਹਨੂੰ ਇਹ ਹੈ ਵੀ ਹੁਣ ਅੱਗੇ ਨੈਕਸਟ ਕੀ ਹੋਏਗਾ, ਕੀ ਕਰਾਂਗੇ, ਕਿਵੇਂ ਇਸ ਨੂੰ ਕੰਟਰੋਲ ਕਰਾਂਗੇ, ਕਿਵੇਂ ਉੱਥੇ ਵਾਲਾ ਰੈਪ ਅਪ ਕਰਾਂਗੇ? ਕੀ ਕੀਤਾ ਉੱਥੇ ਦਾ? ਕਰੋੜ 2 ਕਰੋੜ ਰੁਪਈਆ, ਇੱਥੇ $2 ਲੱਖ 3 ਲੱਖ, ਉਹ ਕੀ ਕਰਨਗੇ? ਕੀ ਵੇਚਣੀ ਚਾਹੀਦੀ ਹੈ ਜਾਂ ਰੱਖਣੀ ਚਾਹੀਦੀ ਹੈ? ਪਹਿਲੀ ਪੀੜ੍ਹੀ ਦਾ ਤਜਰਬਾ ਕੀ ਹੈ? 604 204 0600 ਪ੍ਰਵਾਸ ਦੇ ਲਈ ਜਿਵੇਂ ਲੋਕ ਹੁਣ ਬੱਕਰੇ ਬਣਾਉਂਦੇ ਨੇ, ਪਾਰਟੀਆਂ ਕਰਦੇ ਨੇ, ਰਾਤ ਨੂੰ ਫਾਇਰ ਕਰਦੇ ਨੇ, ਮੱਥੇ ਟੇਕਦੇ ਨੇ, ਗੁਰਦੁਆਰਿਆਂ ਦੇ ਵਿੱਚ ਜਹਾਜ਼ ਚੜਾਉਂਦੇ ਫਿਰਦੇ ਆ। ਦੇਖੋ ਬਦਕਿਸਮਤੀ ਕੀ ਇੱਕ ਆਪਣੀ ਬਜ਼ੁਰਗਾਂ ਦੀ, ਆਪਣੀ ਦੇਸ਼ ਦੇ ਵਿੱਚੋਂ, ਆਪਣੀ ਕਰਮ ਭੂਮੀ, ਜਨਮ ਭੂਮੀ ਦੇ ਵਿੱਚੋਂ ਛੱਡ ਕੇ ਪ੍ਰਵਾਸੀ ਹੋਣ ਲਈ ਲੋਕ ਕਿੰਨੇ ਤਤਪਰ ਨੇ। ਕੱਲ੍ਹ ਪੰਜਾਬੀ ਯੂਨੀਵਰਸਿਟੀ ਦੀ ਇੱਕ ਫੋਟੋ ਦਿਖਾਈ, ਉੱਪਰ ਫੋਟੋਆਂ ਲੱਗੀਆਂ ਸੀ, ਸਾਰੇ ਪੰਜਾਬੀਆਂ ਦੀਆਂ, ਦਸਤਾਰਾਂ ਵਾਲਿਆਂ ਦੀਆਂ ਫੋਟੋਆਂ, ਤੇ ਜਿਹੜੇ ਉਪ ਕੁਲਪਤੀ ਰਹੇ ਜਾਂ ਉੱਪਰ ਹੈੱਡ ਆਫ ਡਿਪਾਰਟਮੈਂਟ ਰਹੇ, ਥੱਲੇ ਜਿਹੜੇ ਖੜ੍ਹੇ ਸੀ ਉਹਨਾਂ 'ਚੋਂ ਲੱਗਦਾ ਸੀ ਵੀ 70% ਪੰਜਾਬ 'ਚੋਂ ਨਹੀਂ ਹੈ। ਉਹ ਲੋਕ ਮੂਵ ਇਨ ਹੋ ਰਹੇ ਨੇ, ਹੋਣਾ ਹੀ ਆ। ਤੁਸੀਂ ਇੱਥੇ ਨੂੰ ਪ੍ਰਵਾਸ ਕਰਤਾ, ਉਹ ਬੈਟਰ ਚੰਗੇ ਭਵਿੱਖ ਲਈ ਉੱਥੇ ਆ ਰਹੇ ਨੇ, ਹੁਣ ਉਹਨਾਂ ਨੂੰ ਰੋਕ ਤਾਂ ਤੁਸੀਂ ਸਕਦੇ ਨਹੀਂ ਹੈ। ਕਰੋੜਾਂ ਰੁਪਈਏ ਕੋਠੀਆਂ 'ਤੇ ਲਾ ਕੇ ਸ਼ੌਕ ਦੇ ਵਿੱਚ ਪਿਛਲੇ 15-18 ਸਾਲਾਂ 'ਚ ਉਹ ਬੰਦ ਪਈਆਂ ਨੇ। ਟੂਟੀਆਂ ਲੋਕ ਲਾ ਕੇ ਲੈ ਗਏ, ਟੈਂਕੀਆਂ ਲਾ ਕੇ ਲੈ ਗਏ, ਸਮਾਨ ਲਾ ਕੇ ਲੈ ਗਏ, ਬੁਰੇ ਹਾਲ ਆ, ਲਿਓੜ ਗਿੜ ਰਹੇ ਨੇ। ਆਹ 4-5 ਸਾਲ ਕੋਵਿਡ ਦੇ ਦੌਰਾਨ ਕੋਈ ਜਿਹਨੂੰ ਪੁੱਛ ਲਓ 19 ਦਾ ਗਿਆ 4-4 ਸਾਲ ਹੋ ਗਏ। ਡਰ ਗਏ ਲੋਕ, 20, 21, 22 ਕੋਵਿਡ ਨੇ ਲੈ ਲਿਆ, 23 ਦੇ ਵਿੱਚ ਨਹੀਂ ਜਾ ਸਕੇ। ਜਿੰਨਾ ਸਮਾਂ ਪੈ ਗਿਆ ਜਾਂ ਪੰਜਾਬ ਜਾਣੋ, ਤੁਸੀਂ ਜਾਣੋ ਡਰਨ ਲੱਗ ਜਾਂਦੇ ਹੋ। ਬਹੁਤ ਨੇ ਜਿਹੜੇ ਇੱਥੇ ਦੇ ਜੰਮਪਲ ਨੇ ਜਾਂ 7-8 ਸਾਲ ਦੇ ਆਏ, ਉਹ ਕਹਿੰਦੇ ਮੈਂ ਤਾਂ ਮੁੜ ਕੇ ਨਹੀਂ ਗਏ, ਬਸ ਜਾਣਾ ਹੀ ਨਹੀਂ ਚਾਹੁੰਦੇ ਅਸੀਂ। ਉੱਥੇ ਦਾ ਸਿਸਟਮ ਇੱਥੇ ਦੇ ਜੰਮਪਲ ਬੱਚਿਆਂ ਦੇ ਫਿੱਟ ਨਹੀਂ ਆਉਣਾ, ਇਹ ਆਪਾਂ ਨੂੰ ਪਤਾ। ਕੀ ਆਪਾਂ ਆਪਣੇ ਜਿਉਂਦੇ ਜੀ ਉਸ ਨੂੰ ਰੈਪ ਅਪ ਕਰ ਲਾਂਗੇ? ਕੀ ਪ੍ਰਵਾਸ ਜਿਹੜਾ ਉਹ ਇੱਕ ਚੰਗਾ ਸ਼ੁਭ ਸ਼ਗਨ ਹੈ?
ਜਾਂ ਪ੍ਰਵਾਸ ਨੂੰ ਤੁਸੀਂ ਇਸ ਤਰ੍ਹਾਂ ਲੈਂਦੇ ਹੋ ਵੀ ਜਾਂ ਪ੍ਰਵਾਸ ਸ਼ੁਰੂ ਹੋ ਗਿਆ ਉਦੋਂ ਤੁਹਾਡੇ ਪੁੱਠੇ ਦਿਨ ਸ਼ੁਰੂ ਹੋ ਗਏ। 604 204 0600 ਕੈਨੇਡਾ ਦੇ ਵਿੱਚ ਜ਼ਿੰਦਗੀ, ਕੈਨੇਡਾ ਦੇ ਵਿੱਚ ਪਹਿਲੀ ਪੀੜ੍ਹੀ ਦਾ ਸਮਾਂ, ਮਿਹਨਤ, ਪਿੱਛੇ ਪਰਿਵਾਰ ਦਾ ਜਿਹੜੇ ਇਕੱਲੇ ਜੀ ਨੇ, ਜਿਹਦਾ ਦਾ ਭਾਈ ਹੈ, ਭਾਈਆਂ ਨੇ ਵੀ ਦੂਜਾ ਚੱਕਰ ਪਾਇਆ ਹੋਇਆ, ਜਿਹੜੇ ਉੱਥੇ ਬ੍ਰਦਰ ਵੀ ਨੇ, ਉਹ ਉੱਥੇ ਦੀ ਜੱਦੀ ਜਾਇਦਾਦ, ਮਾਪਿਆਂ ਦੀ ਜੱਦੀ ਜਾਇਦਾਦ ਨੂੰ ਵੀ ਇੱਥੇ ਵਾਲੇ ਭਾਈ ਨਾਲ ਵੰਡ ਕੇ ਰਾਜੀ ਨੇ। ਉਹ ਕਹਿੰਦੇ ਜਿਹੜਾ ਕੈਨੇਡਾ 'ਚ ਬਣਾਇਆ ਉਹ ਅੱਧ ਸਾਨੂੰ ਦੇ ਦੇ, ਇੱਥੇ ਵਾਲਾ ਅੱਧ ਤੂੰ ਲੈ ਲਾ। ਨਾਲੇ ਜੱਦੀ ਜਾਇਦਾਦ ਆ ਪਿਤਾ ਦੀ। 80% ਭਾਈਆਂ ਦੇ ਵਿੱਚ ਇਹ ਇਸ਼ੂ ਆ, 80%। ਉਹ ਕਹਿੰਦੇ ਤੈਂ ਉੱਥੇ ਬਣਾਇਆ, ਇੱਥੇ ਵਾਲਾ ਬਣਾਉਣ ਦੇ ਵਿੱਚ ਉੱਥੇ ਵਾਲੇ ਭਾਈ ਨੇ ਕੀ ਕੀਤਾ? ਕੱਖ ਵੀ ਨਹੀਂ। ਸਗੋਂ ਹਰ 2 ਸਾਲ ਬਾਅਦ ਉੱਥੇ $5-4 ਤੁਸੀਂ ਦਿੰਦੇ ਰਹੇ ਹੋ। ਇੱਥੇ ਤਾਂ ਮਾਰ ਕੇ ਮਸਾਂ ਸਿਰ ਦੀ ਛੱਤ ਬਣਾਈ। ਉੱਥੇ ਵਾਲੇ ਨੂੰ ਜਦ ਇੱਥੇ ਵਾਲਾ ਜਾ ਕੇ ਕਹਿੰਦਾ ਵੀ ਮੇਰੇ ਹਿੱਸੇ ਲਵਾ, ਮੇਰੇ ਬਾਪੂ ਪਿਓ ਵਾਲੀ ਜ਼ਮੀਨ, ਉਹ ਕਹਿੰਦਾ ਉੱਥੇ ਜਿਹੜਾ ਘਰ ਬਣਾਇਆ ਅੱਧਾ ਉਹ ਮੇਰੇ ਨਾਲ ਲਵਾ ਦੇ। ਇੱਕ ਨਹੀਂ, ਬਹੁਤ ਕੇਸ ਹੋ ਰਹੇ ਨੇ। 604 204 0600 ਕੁਲਵੀਰ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ। ਜਿਵੇਂ ਤੁਸੀਂ ਗੱਲ ਕੀਤੀ ਪ੍ਰਵਾਸ ਤਾਂ ਉਹ ਸਾਡਾ ਕਹਿੰਦੇ ਹੀ ਆਉਣਾ ਸੀ। ਜਦੋਂ ਆਪਾਂ ਪਿੱਛਾ ਦੇਖਦੇ ਹਾਂ, ਪਿੱਛਾ ਤਾਂ ਹੁਣ ਬਣਨਾ ਹੀ ਨਾ, ਉਹ ਰਹਿਣਾ ਹੀ ਆਪਣਾ ਨਾ। ਕਿਉਂ ਆਪਾਂ ਝੂਰੀ ਜਾਂਦੇ ਹਾਂ ਪਿੱਛੇ ਬਾਰੇ ਵੀ ਕਿੱਦਾਂ ਹੋਊਗੀ, ਕੀ ਹੋਊਗੀ। ਹੁਣ ਤਾਂ ਆਪਾਂ ਜਾਂ ਘਰ ਦੇ ਰਹੇ ਨਾ, ਘਰ ਦਾ ਜਿਹੜਾ ਧੋਬੀ ਦਾ ਕੁੱਤਾ ਘਰ ਦੇ ਗਿਆ, ਉਹ ਵੀ ਤਾਂ ਘਰ ਦਾ ਨਾ ਆਪਣੇ ਹਾਲਾਤ ਉਹ ਬਣਿਆ ਹੋਣ ਨਾ। ਜਿਵੇਂ ਜਿਹੜਾ ਆਪਣੇ ਸਾਹ ਆ, ਆਪਾਂ ਉਹਨਾਂ ਚੋਂ ਸੈਕਟਰੇ ਇੱਥੇ ਚੱਲ ਜਾਵਾਂਗੇ। ਜਿਹੜੀ ਆਉਣ ਵਾਲੀ ਪੀੜ੍ਹੀ ਆ, ਉਹ ਇੱਥੇ ਜਨਰੇਸ਼ਨ ਹੋ ਗਈ ਆ, ਉਹਨੂੰ ਚੇਤਾ ਨਹੀਂ ਹੋਣਾ ਪੰਜਾਬ ਕਿੱਥੇ ਆ, ਖਤਮ ਆ ਸਾਡੀ ਕਹਾਣੀ ਨਾ। ਅਸੀਂ ਆਪਣਾ ਬਣਾਇਆ ਨਹੀਂ, ਅਸੀਂ ਪੈਸੇ ਦੇ ਲਾਲਚ ਚ ਆ ਕੇ, ਪੈਸੇ ਦੇ ਮੋਹ ਦੇ ਵਿੱਚ ਆ ਕੇ ਆਪਣਾ ਯਾਰ ਲਿਆ ਸਾਰਾ ਕੁਝ। ਕਿਉਂ ਜੇ ਅਸੀਂ ਉੱਥੇ ਰਹਿੰਦੇ ਤਾਂ ਕੁਛ ਨਾ ਕੁਛ ਸਾਡਾ ਪੰਜਾਬ ਕਾਲਾ ਹੁੰਦਾ, ਪਛਾਣ ਹੁੰਦਾ। ਤੇ ਅਸੀਂ ਸਾਰੇ ਜੇ ਕੰਮ ਕਰਨ ਵਾਲੇ ਬਾਹਰ ਆ ਗਏ, ਹੁਣ ਉੱਥੇ ਤਾਂ ਬਜ਼ੁਰਗ ਹੀ ਰਹਿ ਗਏ ਸੀ, ਸਿਆਣੇ ਜਿਹੜੇ, ਉਹ ਵੀ ਨਹੀਂ ਰਹੇ। ਹੁਣ ਤਾਂ ਜਿਹੜੇ ਕੋਈ ਕੰਮ ਹੀ ਹੈ ਨਾ। ਹੁਣ ਆਪਣੀ ਹਾਲਾਤ ਤੁਸੀਂ ਦੇਖ ਲਓ ਵੀ ਜਿਹੜੇ ਪੰਜਾਬ 'ਚ ਪ੍ਰਵਾਸੀ ਆਉਂਦੇ ਆ, ਉਹਨਾਂ ਨੇ ਏਦਾਂ ਦੇ ਕਰਨੇ ਸਾਡੇ ਹਾਲਾਤ। ਆਪਾਂ ਤਾਂ ਹੁਣ ਇੱਥੇ ਬੈਠੇ ਆ, ਆਪੋ ਆਪਣੀਆਂ ਜੇ ਜਾਇਦਾਦਾਂ ਆਪਾਂ ਕਹਿੰਦੇ ਵੇਚਣੀਆਂ ਨਹੀਂ, ਤੇ ਨਾ ਵੇਚਾਂਗੇ ਉਹਨਾਂ ਨੇ ਦੱਬ ਲੈਣੀਆਂ, ਤਾਂ ਕੁਛ ਨਹੀਂ ਆਪਣੇ ਹੱਥ ਪੱਲੇ ਹੈਗਾ। ਆਪਾਂ ਇੱਕ ਮੈਂ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਨੀ ਚਾਹੁੰਦਾ ਨਾ ਜੀ, ਜਿਹੜੇ ਸਟੂਡੈਂਟ ਬੱਚੇ ਆਏ ਆਪਣੇ ਨਾ, ਇੱਕ ਬੱਚਾ ਤੋਂ ਫਾਹਾ ਲੈ ਕੇ ਮਰਿਆ, ਵਧੀਆ ਗੱਡੀ ਲੈ ਕੇ BMW। ਮੈਂ ਉਹ ਫੇਸਬੁੱਕ ਤੇ ਦੇਖਦਾ ਸੀ। ਮੈਂ ਇਹਨਾਂ ਨੂੰ ਇੱਕ ਬੇਨਤੀ ਕਰਦਾ ਵੀ ਜੇ ਆਪਣੇ ਵਿੱਚ ਹਲੇ ਪਹੁੰਚ ਨਹੀਂ ਨਾ BMW ਗੱਡੀ ਲੈ ਕੇ ਉਹਨੂੰ ਅਫੋਰਡ ਕਰਨ ਦੀ, ਤੁਸੀਂ ਛੋਟੀ ਕਾਰ ਲੈ ਲਓ, 2000 ਵਾਲੀ ਲੈ ਲਓ। ਤੁਸੀਂ ਜਦੋਂ ਅਫੋਰਡ ਕਰਨ ਚੁੱਕੇ ਹੋਵੋਗੇ ਉਦੋਂ ਲੈ ਲਿਓ। ਮੇਰੇ ਵੀਰੋ, ਮੇਰੇ ਪੁੱਤਰੋ, ਤੁਸੀਂ ਜਿਹੜੀ ਇਹ ਮਾਂ ਪਿਓ ਨੇ ਸਾਨੂੰ ਭੇਜਿਆ ਵੀ ਇੱਥੇ ਆ ਕੇ ਆਪਣਾ ਸ਼ੌਕ ਪੂਰਾ ਕਰਨਾ, ਪਹਿਲਾਂ ਆਪਣਾ ਸੈਟਿੰਗ ਹੋ ਲਓ, ਫਿਰ ਸ਼ੌਕ ਪੂਰੇ ਕਰਿਓ। ਉਸ ਤੋਂ ਬਾਅਦ ਜਿੱਦਾਂ ਹੁਣ ਹਾਲਾਤ ਬਣ ਗਿਆ, ਬੱਚਾ ਮਰ ਗਿਆ, ਸਾਰਾ ਕੁਛ ਖਤਮ ਹੋ ਗਿਆ ਉਹਨਾਂ ਪਰਿਵਾਰ ਦਾ ਨਾ। ਬਿਲਕੁਲ ਬੇਨਤੀ ਕਰਦਾ ਵੀ ਥੋੜੀ ਜਿਹੀ ਨੀਵੀਂ ਚਾਲ ਤੋਂ ਚੱਲੋ, ਉੱਚੀ ਚਾਲ ਤੋਂ ਨਾ ਚੱਲੋ। ਜੇ ਨੀਵੀਂ ਚਾਲ ਚੱਲੋਗੇ ਤਾਂ ਛੇਤੀ ਕਾਮਯਾਬ ਹੋ ਜਾਓਗੇ, ਜੇ ਉੱਚੀ ਚਾਲ ਜਾਓਗੇ ਛੇਤੀ ਡੁੱਬ ਜਾਗੇ ਆਪਾਂ। ਥੈਂਕ ਯੂ ਵੀਰ ਜੀ। ਕੁਲਵੀਰ ਸਿੰਘ ਲੈ ਲੋਣੀ ਕਹਿੰਦੇ ਵੀ ਉੱਥੇ ਤਾਂ ਹੁਣ ਆਪਣਾ ਨਿਬੜ ਜਾਣਾ ਕੰਮ, ਆਪਣੇ ਕੋਲ ਆਪਾਂ ਕੁਛ ਨਹੀਂ ਕਰ ਸਕਦੇ। ਕੀ ਵਾਕਈ ਇਹ ਗੱਲ ਸਹੀ ਹੈ ਤਾਂ ਸਹੀ, ਸਾਹਮਣੇ ਦਿਖਦੀ ਹੈ। ਤੁਸੀਂ ਜਿਉਂ ਬਜ਼ੁਰਗ ਹੋਣਾ, ਇੱਥੇ 60 ਤੋਂ ਉੱਪਰ ਹੋ ਜਾਣਾ, ਤੇ ਹੋ ਸਕਦਾ ਉਹ ਸਰਕਾਰ ਕੁਛ ਇਹੋ ਜਿਹੇ ਕਾਨੂੰਨ ਤੈਅ ਕਰ ਦੇਵੇ ਵੀ ਤੁਸੀਂ ਉੱਥੇ ਵਾਲੀ ਜਾਇਦਾਦ ਆਪਣੀ ਵੇਚ ਕੇ ਜੇ ਲੈ ਕੇ ਆਉਣੀ ਆ ਤਾਂ ਉਹਦੇ ਟੈਕਸ 30% 40% ਕਰ ਦੇਣ, ਕਿਉਂਕਿ ਨਾਨ ਟੈਕਸੇਬਲ ਹਲੇ ਤਾਂ ਪੈਸਾ ਲੈ ਕੇ ਆ ਰਹੇ ਹੋ ਤੁਸੀਂ, ਪਰ ਉਹ ਬੰਦ ਕਰ ਦੇਣਗੇ ਕਿਸੇ ਸਮੇਂ ਵੀ। ਜੱਦੀ ਜਾਇਦਾਦ ਤੁਹਾਡੀ ਹੈ, ਉਸ ਨੂੰ ਜੇ ਬਹੁਤ ਕਹਿੰਦੇ ਨੇ ਯਾਰ ਵੇਚਣੀ ਨਹੀਂ, ਪਰ ਉਹ ਫਿਰ ਨਹੀਂ ਵੇਚਣੀ ਤਾਂ ਫਿਰ ਉਹ ਤੁਹਾਡੀ ਰਹਿਣੀ ਵੀ ਨਹੀਂ, ਤੁਹਾਡੇ ਨਾਲ ਹੀ ਆ। ਉਹ ਘਰ-ਬਾਰ ਖਾਲੀ ਪਏ ਨੇ, ਉੱਥੇ ਰਹਿਣ ਲਈ, ਉਹਨੂੰ ਸਾਫ਼ ਕਰਨ ਲਈ 10-10 15-15 ਹਜ਼ਾਰ ਰੁਪਈਆ ਕਿਸੇ ਨੂੰ ਦੇ ਰਹੇ ਹੋ ਮਹੀਨੇ ਦਾ, ਨਾਲੇ ਉਹ ਰਹਿ ਰਿਹਾ ਫ੍ਰੀ। ਬਿਜਲੀ, ਫੋਨ, ਸਾਰਾ ਖਰਚਾ ਤੁਸੀਂ ਦੇ ਰਹੇ ਹੋ, ਉਲਟਾ $10,000 ਰੁਪਈਆ ਕੋਲੋਂ ਦੇ ਰਹੇ ਹੋ। ਤੂੰ ਵਿੱਚ ਰਹਿ ਇਹਦੇ ਤੇ ਇਹਨੂੰ ਸਾਫ਼ ਰੱਖ, ਇਹਨੂੰ ਖੋਲ। ਪ੍ਰੋਗਰਾਮ ਤੁਹਾਡੇ ਤੱਕ ਪਹੁੰਚਾਉਂਦੇ ਨੇ ਗ੍ਰੇਟ ਕੈਨੇਡੀਅਨ ਆਇਲ ਚੇਂਜ, 6480 ਕਿੰਗਡਮਸ ਬੁਲੇਵਾਰਡ। ਵਿੰਟਰ ਸਰਵਿਸ ਗੱਡੀਆਂ ਦੀ ਬਹੁਤ ਜ਼ਰੂਰੀ ਹੈ। ਵਾਈਪਰ ਵਗੈਰਾ ਚੇਂਜ ਕਰਾਉਣੇ, ਫਲੂਇਡ ਸਾਰੇ ਚੈੱਕ ਕਰਾਉਣੇ, ਐਂਟੀ ਫਰੀਜ਼ ਅਤੇ ਆਪਣਾ ਵਾਸ਼ਰ ਅਤੇ ਆਇਲ ਚੇਂਜ ਜ਼ਰੂਰ ਕਰਾਓ ਟਾਈਮ ਦੇ ਨਾਲ।
15 ਮਿੰਟ ਲੱਗਦੇ ਨੇ ਕਿੰਗ ਜਾਰਜ ਤੇ 6480 ਕਿੰਗ ਜਾਰਜ ਹਾਈਵੇ ਤੇ ਵੈਲਵੋ ਲਾਈਨ ਦਾ ਪ੍ਰੀਮੀਅਮ ਆਇਲ ਗ੍ਰੇਟ ਕੈਨੇਡੀਅਨ ਆਇਲ ਚੇਂਜ BC ਟਾਇਰ ਤੇ ਕ੍ਰੋਮਪਟਨ ਆਟੋ ਕੇਅਰ 604 856 41 31 31 276 ਸਟਰੀਟ ਲੈਵਲਿੰਗ ਕਿਟ ਲਿਫਟ ਕਿਟ ਟਾਇਰਸ ਕਸਟਮ ਵੀਲਸ ਲਈ 3 ਟਨ ਦੇ ਟਰੱਕ ਟੈਕਸੀ ਤੇ ਫਾਰਮ ਵਹੀਕਲਾਂ ਦੀ ਸੇਫਟੀ ਇੰਸਪੈਕਸ਼ਨ ਤੇ ਰਿਪੇਅਰ ਦੀ ਖਾਸ ਸਹੂਲਤ ਹੈ ਟੈਕਸੀਜ਼ ਲਈ BC ਟਾਇਰ ਤੇ ਕ੍ਰੋਮਪਟਨ ਆਟੋ ਕੇਅਰ। ਵਿਰਕ ਸਾਹਿਬ ਸਰਦਾਰ ਸੁਖਦੇਵ ਸਿੰਘ ਜੀ ਲਾਈਨ ਨੰਬਰ 1 ਗੱਲ ਸਾਹਿਬ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਹਾਂਜੀ ਇਹ ਤੇ ਕੜਿੱਕੀ ਚ ਜਾਣ ਫਸੀ ਵਾਲੀ ਗੱਲ ਹੋ ਗਈ ਨਾ। ਜਿਹੜੇ ਸਾਡੀ ਉਮਰ ਦੇ 50 60 65 ਵਾਲੇ ਨਾ ਉਧਰ ਜੋਗੇ ਤੇ ਨਾ ਇੱਧਰ ਜੋਗੇ ਨਾ ਕੋਈ ਕਿਸਮਤ ਵਾਲਾ ਹੀ ਹੋਏਗਾ ਜਿਨ੍ਹਾਂ ਦੇ ਬੱਚੇ ਇੱਥੇ ਸਾਂਭਣਗੇ। ਬਹੁਤ ਔਖਾ ਹੋ ਜਾਣਾ ਵਿਰਕ ਸਾਹਿਬ, ਉਹਨਾਂ ਕੋਲ ਆਪਣੇ ਆਪ ਨਹੀਂ ਸਾਂਭਿਆ ਜਾਣਾ ਅੱਜ ਤੋਂ 10 ਸਾਲਾਂ ਨੂੰ 15 ਨੂੰ। ਵੀਰੇ ਬੱਚੇ ਉੱਥੋਂ ਦੇ ਜੰਪਲ ਹੈ 25 ਸਾਲ ਦੀ ਉਮਰ ਚ ਇੱਥੇ ਆਏ ਆ, ਉਹ ਨਹੀਂ ਮੂੰਹ ਕਰਦੇ ਉਧਰ ਨੂੰ ਤੇ ਇੱਥੋਂ ਦੇ ਜੰਪ ਵਾਲੇ ਨੇ ਕਿੱਥੇ ਕਰਨਾ ਉਧਰ ਨੂੰ। ਬਸ ਇਹ ਕਿ ਪਰਮਾਤਮਾ ਅੱਗੇ ਅਰਦਾਸ ਹੀ ਕਰੇ ਕਿ ਕੋਈ ਨਾ ਕੋਈ ਜਿਹਨੂੰ ਦਾ ਆਉਣੇ ਨੇ ਹਾਲਾਤ, ਜ਼ਮੀਨ ਜਮੂਨ ਨਹੀਂ ਕੋਈ ਨਹੀਂ ਪੁੱਛਦਾ ਜੀ, ਭਾਵੇਂ ਤੁਹਾਡੇ ਕੋਲ ਕਿੰਨੀ ਹੈ, ਜਦੋਂ ਆਉਣੇ ਨੇ ਤੁਹਾਨੂੰ ਸਾਂਭ ਲੈ ਕੋਈ, ਉਹ ਬਹੁਤ ਵੱਡੀ ਗੱਲ ਹੈ। ਜਦੋਂ ਬੰਦਾ ਟੁਰਨ ਫਿਰਨ ਤੋਂ ਵੀ ਰਹਿ ਜਾਂਦਾ ਨਾ, ਕੋਈ ਆਵਾਜ਼ਾਂ ਮਾਰਦਾ ਤੇ ਹਾਕ ਸੁਣਨ ਵਾਲਾ ਹੋਣਾ ਚਾਹੀਏ। ਬਸ ਇਹ ਹੀ ਅਰਦਾਸ ਕਰੇ ਪਰਮਾਤਮਾ ਅੱਗੇ। ਥੈਂਕ ਯੂ। ਧੰਨਵਾਦ ਜੀ। ਕਿਸੇ ਨੇ ਲਿਖ ਕੇ ਭੇਜਿਆ, ਕਹਿੰਦੇ ਸਾਡੇ ਇੱਕ ਰਿਸ਼ਤੇਦਾਰ ਦੇ ਵਿੱਚੋਂ ਮਾਸਟਰ ਜੀ ਲੱਗਦੇ ਆ, ਕੁੜੀਆਂ ਸੀ 4 ਇੱਥੇ ਵਿਆਹਤੀਆਂ, ਮਾਸਟਰ ਜੀ ਦੀ ਡੈਥ ਹੋ ਗਈ, ਜ਼ਮੀਨ ਨਾ ਮਿਲਦੀ ਆ ਨਾ ਵਿਕਦੀ ਆ ਤੇ ਰਿਸ਼ਤੇਦਾਰ ਨੱਪ ਕੇ ਬੈਠੇ ਆ ਤੇ ਇਕੱਲੇ ਮਾਸੀ ਜੀ ਰਹਿ ਗਏ। ਗਾਹਾਂ ਕੁੜੀਆਂ ਦੇ ਘਰ ਵਾਲੇ ਉਹ ਕਹਿੰਦੇ ਅਸੀਂ ਤਾਂ ਜਾਣਾ ਨਹੀਂ, ਅਸੀਂ ਉੱਥੇ ਸਿਆਪੇ 'ਚ ਥੋੜ੍ਹਾ ਪੈਣਾ, ਅਸੀਂ ਇੱਥੇ ਜਵਾਕ ਪਾਲਣੇ ਆ। ਸ਼ਾਹ ਅਵਤਾਰ ਸਿੰਘ ਲਾਈਨ ਨੰਬਰ 2। ਸਤਿ ਸ੍ਰੀ ਅਕਾਲ ਜੀ। ਗੱਲ ਸਾਹਿਬ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਗੱਲ ਸਾਹਿਬ ਗੱਲ ਫਰਕ ਕੋਈ ਨਹੀਂ, ਅਸੀਂ ਤਾਂ ਦੁਆਬੇ ਚ ਰਹਿੰਦੇ, ਸਾਡੇ ਕੋਲ ਤਾਂ ਜ਼ਮੀਨਾਂ ਵੀ 5-5 7-7 ਖੇਤ ਹੈ, ਟੱਬਰਾਂ ਦੀਆਂ 10 ਖੇਤ ਹੋਣਗੇ ਅੱਗੇ ਕੋਲ। ਜੇ 2 ਭਰਾ ਹੈਗੇ ਤੇ 5 ਖੇਤ ਉੱਥੇ ਦੇ ਵੀ ਦਿਓ, ਇੱਥੇ ਸਰਦਾ ਕੋਈ ਫਰਕ ਨਹੀਂ ਪੈਂਦਾ। ਜਾਂ ਤਾਂ ਨਿਆਣੇ ਮੰਗਾ ਲਓ, ਇੱਥੇ ਫੇ ਜ਼ਮੀਨ ਦਾ ਕੋਈ ਰੱਖੋ, ਚਲੋ ਤੇਰੇ ਨਿਆਣੇ ਆ ਗਏ ਤੇ ਮੰਗਾ ਲੈ ਸਾਂਭ ਲੈ, ਨਹੀਂ ਤਾਂ 5 ਖੇਤ ਦੇਤੇ ਕੀ ਫਰਕ ਪੈਂਦਾ, ਇੱਥੇ ਜੇ ਸੈੱਟ ਹੈ। ਮੈਨੂੰ ਤਾਂ ਕੋਈ ਨਹੀਂ ਫਰਕ ਪੈ ਰਿਹਾ, ਉੱਥੇ ਭਰਾ ਨੂੰ ਦਿਓ, ਉਹਨਾਂ ਸਾਂਭ ਤੂੰ ਕਰਨਾ ਹੀ ਨਿਆਣਿਆਂ ਨੂੰ ਕੀ ਕਰਨਾ ਜ਼ਮੀਨ ਉੱਥੇ ਜਾ ਕੇ। ਜੇ ਉੱਥੇ ਹੋਵੇ ਬ੍ਰਦਰ ਫਿਰ ਤਾਂ ਠੀਕ ਹੈ ਜੀ, ਫਿਰ ਤਾਂ ਠੀਕ ਹੈ। ਹਾਂਜੀ ਉੱਥੇ ਹੈਗਾ ਤਾਂ ਉਹਨੂੰ ਛੱਡ ਦਿਓ, ਬਾਕੀ ਰਿਸ਼ਤੇਦਾਰਾਂ ਨੂੰ ਨਹੀਂ ਚਾਹੀਦਾ ਏਦਾਂ ਵੀ ਉਹਦੇ ਨਾਲ ਤਾਂ ਵੇਚ ਲਓ ਫਿਰ ਠੀਕ ਆ। ਬ੍ਰਦਰ ਹੈਗਾ ਤੁਹਾਨੂੰ ਦੇ ਦਿਓ, ਕੋਈ ਫਰਕ ਕੁਛ ਨਹੀਂ ਜਾਂਦਾ। ਜੇ ਕੋਈ ਭੈਣ ਵੀ ਗਰੀਬ ਹੈਗੀ ਦੇ ਦਿਓ, ਤਾਂ ਵੀ ਕੁਛ ਨਹੀਂ ਹੁੰਦਾ। ਬਿਲਕੁਲ ਠੀਕ ਹੈ ਸਭ ਸਰੀ, ਬਿਲਕੁਲ ਠੀਕ। ਥੈਂਕ ਯੂ। ਨਾਨਕਜੀਤ ਸਿੰਘ ਜੀ। ਨਾਨਕਜੀਤ ਸਿੰਘ ਗੱਲ ਸਾਹਿਬ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਦੇਖੋ ਜੀ, ਜੇ ਮੈਂ ਸੋਚਾਂ ਵੀ ਮੈਂ ਪ੍ਰਵਾਸ, ਮੈਨੂੰ ਤਾਂ ਜੀ ਬਹੁਤ ਵਧੀਆ ਲੱਗਾ ਇੱਥੇ ਆਉਣਾ, ਕਿਉਂਕਿ ਜਿਹੜੀ ਉੱਥੇ ਹੁਣ ਜੀ ਮੈਂ ਆਪਣੇ ਸੋਚਣੀ ਆ ਵੀ ਉੱਥੇ ਹਰੇਕ ਆਦੀ ਡਿਫਰੈਂਟ ਸਿਚੁਏਸ਼ਨ ਆ। ਕਿਸੇ ਕੋਲ ਜ਼ਮੀਨ ਜ਼ਿਆਦਾ ਆ, ਉਹਨੂੰ ਇਹ ਮੇਰੇ ਮਸਲੇ ਲੱਭ ਜਾਣੀਆਂ। ਮੈਂ ਆਪਣੇ ਸਾਡੇ ਕੋਲ ਜ਼ਮੀਨ ਜ਼ਿਆਦਾ ਕੋਈ ਬਾੜੀ ਹੈ ਨੀ ਗੀ, ਉੱਥੇ ਵੀ ਖੇਤੀਬਾੜੀ ਉਦੋਂ ਕਰਦੇ ਸੀਗੇ, ਇੱਥੇ ਡੈਰੀ ਫਾਰਮ ਦੀ ਮਿਹਨਤ ਕਰਕੇ ਰੋਟੀ ਖਾਂਦੇ ਸੀਗੇ ਤੇ ਠੇਕੇ ਠੁਕੇ ਚੱਕ ਕੇ। ਜੇ ਹੁਣ ਕਹੀਏ ਠੇਕੇ ਠੁਕੇ ਚੱਕ ਕੇ ਖੇਤੀ ਕਰਨੀ, ਉਹ ਵੀ ਇੰਪੋਸੀਬਲ ਹੈ। ਠੇਕੇ ਇੰਨੇ ਵੱਧ ਕੇ ਗਾਹਾਂ ਜੋ ਫਸਲ ਦਾ ਕੋਈ ਪਤਾ ਨਹੀਂ, ਉਹਦਾ ਜਦੋਂ ਵੇਚ ਕੇ ਘਰ ਆਉਂਦੀ ਆ, ਉਹ ਪੈਸੇ ਆਉਂਦੇ ਆ, ਉਦੋਂ ਹੀ ਉਹਦਾ ਮੁੱਲ ਪੈਂਦਾ। ਇਹ ਨੀ ਪਤਾ ਰੱਬ ਦੀ ਕਹਿਰ ਉੱਥੇ ਕੀ ਵਰਤ ਜਾਣੀ ਆ। ਤੇ ਮੇਰੇ ਮਨ ਤਾਂ ਜਿੱਥੇ ਵਧੀਆ ਲੱਗਾ, ਸਾਡੇ ਕੋਲ ਹੈ ਨੀ ਗੀ, ਆਪਾਂ ਨੂੰ ਕੋਈ ਬੜਾ ਫਿਕਰ ਫਾਕਾ ਹੈ ਨੀ ਜੀ ਮਗਰ ਦਾ। ਥੈਂਕ ਯੂ। ਸਰ ਜਸਵੀਰ ਸਿੰਘ ਜੀ ਤੁਸੀਂ ਏਅਰ ਤੇ ਹੋ। ਹੈਲੋ ਜੀ। ਧੰਨਵਾਦ ਸਰਦਾਰ ਬਹਾਦਰ, ਤੁਸੀਂ ਤਾਂ ਉਹ ਕੀਤਾ ਹੈ ਵੀ ਜਿਵੇਂ ਗੂਠਾ ਨੱਪ ਦੀਏ ਤਾਂ ਚੀਜ਼ ਉੱਠ ਖੜਦੀ ਹੈ ਤੇ ਜਦੋਂ ਗੂਠਾ ਚੱਕ ਲਓ ਤੇ ਫੇਰ ਬੰਦਾ ਕਹਿੰਦਾ ਵੀ ਹੁਣ ਸਹੂਲਤਾਂ ਜਾ, ਫਿਰ ਟਸ ਕਰਨੋਂ ਹਟ ਜਾਂਦੀ ਹੈ। ਮੈਂ ਮੇਰੇ ਵੀ ਨਾਲ ਹੀ ਚੀਜ਼ ਆ ਜੀ, ਮੈਂ ਵੀ ਨਾਲ ਹੀ ਆ। ਸਾਰਿਆਂ ਦੀ ਕਾਮਨ ਗੱਲ ਕੀਤੀ ਸਰਦਾਰ ਬਹਾਦਰ। ਦੇਖੋ ਇੱਕ ਗੱਲ ਤਾਂ ਬਿਲਕੁਲ ਪੱਕੀ ਹੈ ਵੀ ਜਦੋਂ ਅਸੀਂ ਪੰਜਾਬ 'ਚ ਰਹਿੰਦੇ ਸੀਗੇ, ਕਲਕੱਤੇ ਬੰਬੇ ਜਾਂ ਯੂਪੀ ਜਾਂ ਉਧਰ ਵੀ ਅਸੀਂ ਲੋਕ ਉੱਥੋਂ ਉੱਠ ਕੇ ਤੇ ਕਈ ਪੁਸ਼ਤਾਂ ਤੋਂ ਪੰਜਾਬ ਛੱਡ ਕੇ ਚਲੇ ਗਏ ਜੀ। ਉੱਥੋਂ ਉਦੋਂ ਅਸੀਂ ਉੱਥੇ ਮੁੜ ਕੇ ਪੰਜਾਬ 'ਚ ਨਹੀਂ ਆਏ, ਹਜੇ ਵੀ ਬਹੁਤ ਪਰਿਵਾਰ ਜਿਹੜੇ ਨੇ ਉਹ ਬਾਹਰ ਵੱਸਦੇ ਨੇ। ਉਹਦਾ ਸਾਨੂੰ ਦੁੱਖ ਇਸ ਕਰਕੇ ਨਹੀਂ ਹੋਇਆ ਕਿ ਉਹ ਅਸੀਂ ਰਲਵੇਂ ਮਿਲਵੇਂ ਸੱਭਿਆਚਾਰ ਦੇ ਵਿੱਚ ਸੀਗੇ।
ਇੱਥੇ ਜਦੋਂ ਅਸੀਂ ਆਏ ਹਾਂ, ਇੱਥੇ ਦੋ ਕਿਸਮ ਦੀ ਮਤਲਬ ਦੋ ਕਿਸਮ ਦੇ ਅਸੀਂ ਸੋਚ ਵਾਲੇ ਬੰਦੇ ਇੱਥੇ ਬਾਹਰ ਆਏ ਹਾਂ। ਇੱਕ ਉਹ ਆਏ ਨੇ ਜਿਨ੍ਹਾਂ ਨੂੰ ਇਹ ਜ਼ਰੂਰਤ ਮਹਿਸੂਸ ਹੋਈ ਕਿ ਯਾਰ ਬਾਹਰ ਜਾ ਕੇ ਜੀਵਨ ਕੁਛ ਖੁਸ਼ਹਾਲ ਹੋ ਸਕਦਾ, ਵਧੀਆ ਹੋ ਸਕਦਾ, ਤੇ ਆਪਾਂ ਚੱਲੀਏ ਤੇ ਪਰਿਵਾਰ ਤੇ ਬੱਚੇ ਐਜੂਕੇਟਡ ਜਾਂ ਨੌਕਰੀ ਪੇਸ਼ਾ ਵਧੀਆ ਕਰ ਸਕਦੇ। ਉਹਨਾਂ ਦੀ ਸੋਚ ਨੂੰ ਆਪਣੇ ਪਰਿਵਾਰਾਂ ਦੇ ਵਿੱਚ ਤੇ ਹਾਲਾਤ ਨੂੰ ਸਾਕਾਰ ਕਰਕੇ ਉਹਦੇ ਮੁਤਾਬਕ ਜਿਉਣ ਦਾ ਜਿਹੜਾ ਉਹਨਾਂ ਨੇ ਚੱਜ ਆਚਾਰ ਸਿੱਖਿਆ ਉਹ ਸੌਖਾ ਉਹਨਾਂ ਲਈ। ਜਿਹੜੇ ਅਸੀਂ ਆਏ ਆ ਮਾਂ ਬਾਪ ਬਾਅਦ ਦੇ ਵਿੱਚ ਬੱਚਿਆਂ ਦੇ ਨਾਲ ਜਾਂ ਭੈਣ ਭਾਈ ਜਿਹੜੇ ਆਏ ਆ, ਉਹਨਾਂ ਨੂੰ ਦੇਖੋ ਜਦੋਂ ਬੰਦਾ ਤੁਰਦਾ ਹੈ ਉਹ ਇਹ ਸੋਚਦਾ ਕਿ ਮੈਂ ਚੰਗੇ ਲਈ ਚੱਲਿਆ, ਉਦੋਂ ਖੁਸ਼ ਹੈ। ਖੁਸ਼ ਦੇ ਵਿੱਚ ਜਦੋਂ ਪੰਜਾਬ 'ਚ ਅਸੀਂ ਰਹਿੰਦੇ ਹਾਂ, ਜਿਹੜਾ ਸਾਡਾ ਵਿਹਾਰਕ ਜੀਵਨ ਹੈ ਅਸੀਂ ਉਹ ਨਹੀਂ ਬਦਲਿਆ। ਵਿਹਾਰਕ ਜੀਵਨ ਹੀ ਮਨੁੱਖ ਨੂੰ ਤਕਲੀਫ ਦਿੰਦਾ ਹੈ। ਜਿੰਨੀ ਦੇਰ ਤੱਕ ਇਨਸਾਨ ਆਪਦੇ ਵਿਹਾਰਕ ਜੀਵਨ ਦੀ ਤਬਦੀਲੀ ਮੰਨ ਨਹੀਂ ਲੈਂਦਾ, ਇੱਕ ਹੁੰਦਾ ਤਬਦੀਲੀ ਕਰ ਲੈਣੀ ਆ ਪਰ ਠੀਕ ਹੈ ਯਾਰ ਬਈ ਠੀਕ ਹੈ ਕੋਈ ਨਹੀਂ ਚਰਜੋ ਹੋ ਗਿਆ, ਇੱਕ ਹੁੰਦਾ ਵੀ ਨਹੀਂ ਮੈਂ ਹੁਣ ਇਹਦੇ ਚੋਂ ਆਨੰਦ ਲੈਣਾ। ਸਾਡੀ ਸੁਰਤ ਦੇ ਵਿੱਚ ਇਹ ਦੋ ਚੀਜ਼ਾਂ ਦੇ ਵਿੱਚ ਜਿਹੜੀ ਮਿਲਾਪ ਹੋਣ ਦਾ ਤਰੀਕਾ ਨਾ ਉਹਦੇ ਚ ਬਹੁਤ ਵੱਡਾ ਦੂਰੀ ਹੈ। ਔਰ ਇਹਦਾ ਇੱਕੋ ਹੀ ਹੱਲ ਹੈ, ਮੈਂ ਜੋ ਮਹਿਸੂਸ ਕੀਤਾ ਕਿਉਂਕਿ ਮੈਨੂੰ ਵੀ ਬਹੁਤ ਸਮਾਂ ਹੋ ਗਿਆ ਇੱਥੇ ਆਏ ਨੂੰ। ਜਾਂ ਤਾਂ ਤੁਸੀਂ ਜਦੋਂ ਰਿਟਾਇਰ ਹੋ ਗਏ ਤੇ ਤੁਸੀਂ 6 ਮਹੀਨੇ ਉੱਥੇ ਜਾਓ ਤੇ ਇੱਥੇ ਰਹੋ ਤੇ ਜੀਵਨ ਆਪਦਾ ਵਧੀਆ ਗੁਜ਼ਾਰੋ। ਗਾਂ ਜਿਹੜੀ ਤੁਹਾਡੀ ਜਾਇਦਾਦ ਆ ਉਹ ਬੱਚਿਆਂ ਦੀ ਸਲਾਹ ਕਰਕੇ ਜੇ ਉਹਨਾਂ ਨੇ ਲੈਣੀਆਂ ਤਾਂ ਲੈ ਲੈਣ, ਵੇਚਣੀਆਂ ਤਾਂ ਵੇਚ ਦੇਣ। ਦੂਸਰਾ ਇਹ ਆ ਕਿ ਤੁਸੀਂ ਪੱਕਾ ਇੱਥੋਂ ਛੱਡ ਕੇ ਤੇ ਜਿੰਨੀ ਦੇਰ ਜਿਉਣਾ ਉੱਥੇ ਜਾ ਕੇ ਆਨੰਦ ਨਾਲ ਜੀਵਨ ਗੁਜ਼ਾਰੋ। ਜਦੋਂ ਬਾਅਦ ਦੇ ਵਿੱਚ ਜਿਹਦੀ ਹੋਊਗੀ ਜਿਹਨੇ ਚਾਹੀਦੀ ਉਹ ਲੈ ਜੂ। ਹੁਣ ਅਸੀਂ ਪਤਾ ਕੀ ਕੀਤਾ ਬਾਈ ਜੀ, ਅਸੀਂ ਇਹ ਕੀਤਾ ਹੋਇਆ ਵੀ ਮੈਂ ਹੁਣ ਜਿਉਣਾ, ਮੇਰੇ ਮਰਨ ਤੋਂ ਬਾਅਦ ਮੇਰੀ ਮਰਜ਼ੀ ਨਾਲ ਕੰਮ ਸਾਰੇ ਚੱਲਣ। ਇਹ ਸਾਡੀ ਜਿਹੜੀ ਨਾ ਦੋਗਲੀ ਸੋਚ ਹੈ, ਇਹਦੀ ਵਜ੍ਹਾ ਕਰਕੇ ਅਸੀਂ ਤਕਲੀਫ ਦੇ ਵਿੱਚ ਹਾਂ। ਅਸੀਂ ਜਦੋਂ ਇੱਥੇ ਆਏ ਸੀ ਸਾਨੂੰ ਕਿਸੇ ਨੇ ਜ਼ਬਰਦਸਤੀ ਤਾਂ ਭੇਜਿਆ ਨਹੀਂ ਹੈ। ਅਸੀਂ ਆਪਦੀ ਚੋਇਸ ਕਰਕੇ ਆਪਣੀ ਖਾਹਿਸ਼ ਨੂੰ ਮੁੱਖ ਰੱਖ ਕੇ ਪਰਿਵਾਰਾਂ ਨੂੰ ਜਾਂ ਬੱਚਿਆਂ ਨੂੰ ਅਸੀਂ ਇੱਥੇ ਲਿਆਂਦਾ ਜਾਂ ਭੇਜ ਰਹੇ ਹਾਂ। ਇਹ ਉਹ ਨਹੀਂ ਹੋ ਸਕਦਾ ਬਈ ਮੈਂ ਬੜੀ, ਉਹ ਹਿੰਦੀ ਦਾ ਇੱਕ ਗਾਣਾ ਹੈ ਕਹਿੰਦਾ ਬੜੀ ਮੁਸ਼ਕਿਲ ਮੈਂ ਹੂੰ ਮੈਂ ਕਿੱਧਰ ਜਾਊਂ ਇੱਧਰ ਜਾਊਂ ਕਿ ਉਧਰ ਜਾਊਂ। ਇਹ ਤਾਂ ਇੱਧਰ ਤੇ ਉਧਰ ਚੋਂ ਇੱਕ ਲੱਪਣਾ ਪੈਣਾ। ਦੋ ਭਾਵ ਦੇ ਵਿੱਚ ਅਸੀਂ ਜਿਉਂਦੇ ਹਾਂ। ਮਹਾਰਾਜ ਵੀ ਇਹਨਾਂ ਦੋਨਾਂ ਚੀਜ਼ਾਂ ਨੂੰ ਕਲੀਅਰ ਕਰਦੇ ਨੇ। ਉਹ ਕਹਿੰਦੇ ਨੇ ਜਿਹੜਾ ਬੰਦਾ ਦੁਬਿਧਾ ਵਿੱਚ ਜਿਉਂਦਾ ਜਾਂ ਜਿਹੜਾ ਬੰਦੇ ਦੇ ਦੋ ਕਿਸ਼ਤੀਆਂ 'ਚ ਪੈਰ ਰੱਖੇ ਨੇ ਉਹਨੇ ਡੁੱਬਣਾ ਹੀ ਡੁੱਬਣਾ। ਸਿਆਣਪ ਉਹਦੇ ਵਿੱਚ ਹੁੰਦੀ ਆ ਕਿ ਮਨੁੱਖ ਜੀਵਨ ਦੀ ਜਿਹੜੀ ਵੱਡੀ ਸਿੱਖੇ ਵੀ ਆਹ ਮੇਰੀ ਵੱਡੀ ਖੁਸ਼ਹਾਲੀ ਆ, ਹੁਣ ਇਹਦੇ ਵਿੱਚ ਮੈਂ ਜੀਵਨ ਬਸਰ ਕਰਨਾ। ਤੇ ਇੱਕ ਜਿਹੜਾ ਜੀਵਨ ਮਨੋਰਥ ਹੈ ਉਹ ਇਹ ਆ ਕਿ ਜਿਹੜਾ ਕੁਝ ਅਸੀਂ ਕੰਮ ਕਰਦੇ ਹਾਂ, ਜ਼ਮੀਨ ਜਾਇਦਾਦ ਬਣਾਉਂਦੇ ਹਾਂ, ਨੌਕਰੀ ਪੇਸ਼ਾ ਕਰਦੇ ਹਾਂ, ਪੈਸਾ ਇਕੱਠਾ ਕਰਦੇ ਹਾਂ, ਉਹਦਾ ਅਖੀਰ ਜਿਹੜਾ ਹੈ ਉਹ ਤਾਂ ਸਾਡੇ ਜੀਵਨ ਦਾ ਸੁਖਾਲਾਪਣ ਹੈ ਨਾ, ਕਿ ਮੈਂ ਸੁਖਾਲਾ ਹੋ ਕੇ ਜੀਵਨ ਗੁਜ਼ਾਰ ਲਵਾਂ। ਤੇ ਜੇ ਬੰਦੇ ਨੇ ਆਪਦੀ ਉਮਰ ਮੁਤਾਬਕ ਹਜੇ ਤੱਕ ਇਹ ਡਿਸਾਈਡ ਹੀ ਨਹੀਂ ਕੀਤਾ ਉਹਨੇ ਤੇ ਮੈਂ ਸੁਖਾਲਾਪਣ ਮਹਿਸੂਸ ਕਰਦਾ ਕਿ ਨਹੀਂ ਕਰਦਾ, ਉਹ ਤਾਂ ਭਾਵੇਂ ਇੱਥੇ ਰਹੇ ਭਾਵੇਂ ਉੱਥੇ ਰਹੇ, ਉਹਦੇ ਲਈ ਤਾਂ ਸੁੱਖ ਕੋਈ ਵੀ ਨਹੀਂ ਹੈ। ਉਹ ਇਸ ਕਰਕੇ ਸਾਨੂੰ ਇਹ ਚੀਜ਼ ਦੇ ਵਿੱਚੋਂ ਇਹ ਗੱਲ ਕਹਿਣੀ ਕਿ ਜੇ ਉੱਥੇ ਵਧੀਆ ਹੈ ਤੇ ਇੱਥੇ ਆ ਕੇ ਬੰਦਾ ਜਦੋਂ ਕਹਿੰਦਾ ਨਾ ਉੱਥੇ ਵਧੀਆ ਹੈ, ਇਹਦਾ ਮਤਲਬ ਹੈ ਉਹ ਝੂਠ ਬੋਲ ਰਿਹਾ। ਜੇ ਉੱਥੇ ਵਧੀਆ ਹੈ ਤੇ ਬੰਦੇ ਨੂੰ ਯਕੀਨ ਹੈ ਕਿ ਉੱਥੇ ਵਧੀਆ ਹੈ ਤੇ ਫਿਰ ਉਹ ਇੱਥੇ ਕੀ ਕਰਦਾ? ਜੇ ਇੱਥੇ ਵਧੀਆ ਤਾਂ ਫਿਰ ਉਹਨੂੰ ਕਿਉਂ ਯਾਦ ਕਰਦਾ? ਹਾਂ, ਇਹ ਗੱਲ ਹੈਗੀ ਆ। ਤੇ ਅਸੀਂ ਜਿੱਥੇ ਜੰਮਦੇ ਆ ਪਲਦੇ ਆ ਉਹਦੀਆਂ ਯਾਦਾਂ ਸਾਨੂੰ ਛੂਹਦੀਆਂ ਨੇ, ਪਰ ਯਾਦਾਂ ਤੇ ਸਰਦਾਰ ਬਹਾਦਰ ਸਮੇਂ ਨਾਲ ਹਾਲਾਤ ਮੁਤਾਬਕ ਬਦਲ ਜਾਂਦੀਆਂ ਨੇ। ਤੇ ਜਿਹੜਾ ਇਨਸਾਨ ਯਾਦਾਂ ਨੂੰ ਆਪਣੇ ਨਾਲ ਖੁਸ਼ਹਾਲੀ ਚ ਬਦਲਣ ਦੀ ਤਰਕੀਬ ਨਹੀਂ ਨਾ ਬਣਾ ਸਕਦਾ, ਉਹ ਬੰਦਾ ਸਾਰਾ ਕੁਝ ਹੁੰਦਿਆਂ ਹੋਇਆ ਵੀ ਦੁਖੀ ਰਹੂਗਾ ਤੇ ਉਹਦਾ ਕੋਈ ਇਲਾਜ ਨਹੀਂ ਹੈ। ਜਿਹੜਾ ਦੁੱਖ ਹੈ ਨਾ ਚੀਜ਼ਾਂ ਚ ਨਾ ਵਸਤੂਆਂ ਚ ਨਾ ਬਾਹਰ ਹੈ, ਦੁੱਖ ਮਨੁੱਖ ਦੀ ਆਪਣੀ ਜਿਹੜੀ ਸੀਰਤ ਹੈ, ਉਸ ਸੀਰਤ ਦੇ ਵਿੱਚ ਜਿਹੜੇ ਭਰਮ ਭੁਲੇਖੇ ਨੇ ਜਾਂ ਜਿਹੜਾ ਧੁੰਦਲਾਪਣ ਹੈ ਉਹ ਉਹਨੂੰ ਦੁਖੀ ਕਰਦਾ ਤੇ ਬੰਦੇ ਨੂੰ ਇਹਦੇ ਤੇ ਕੰਮ ਕਰਨ ਦੀ ਲੋੜ ਹੈ। ਔਰ ਹੈ ਵੈਸੇ ਇਹ ਦੁਖਾਂਤ ਵੱਡਾ, ਪਰ ਇਹ ਦੁਖਾਂਤ ਵਿੱਚੋਂ ਨਿਕਲਣਾ ਬੰਦੇ ਨੂੰ ਖੁਦ ਪੈਣਾ, ਉਹਨੂੰ ਕੋਈ ਹੋਰ ਨਹੀਂ ਕੱਢ ਸਕਦਾ। ਭਾਈ ਜੀ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਤੁਹਾਡੀ ਗੱਲਬਾਤ ਪਸੰਦ ਕੀਤੀ। ਸਰਦਾਰ ਰਣਜੀਤ ਸਿੰਘ ਢਿੱਲੋਂ ਪੰਜਾਬ 'ਚ ਪ੍ਰੋਗਰਾਮ ਸੁਣਦੇ ਆ 2:30 ਵਜੇ ਸਵੇਰ ਦੇ। ਧੰਨਵਾਦ ਹੈ। ਸਰਦਾਰ ਸੁਰਜੀਤ ਸਿੰਘ ਬਰਾੜ ਤਲਵੰਡੀ ਭਾਈ। ਬਾਈ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਮੇਰੀ ਤਾਂ ਬਾਈ ਆਪਦੀ ਸੋਚ ਹੈ ਵੀ ਉੱਥੇ ਜਾ ਕੇ ਰਹਿਣ ਵਾਸਤੇ ਕੋਈ ਜਗ੍ਹਾ ਜ਼ਰੂਰ ਚਾਹੀਦੀ ਹੈ, ਛੋਟੀ ਹੋਵੇ ਜੋ ਵੀ ਆਪਦੇ, ਪਰ ਹੋਰ ਜਿਹੜੀ ਕੋਈ ਜ਼ਮੀਨ ਹੈ
ਜ਼ਮੀਨ ਆ, ਪਲਾਟ ਕਮਰਸ਼ਲ ਹੈ, ਸਿਆਣਾ ਉਹ ਹੈ ਜਿਹੜਾ ਰੈਪ ਅਪ ਕਰਿਆ ਉਹ। ਇਹ ਮੇਰੀ ਆਪਦੀ ਸੋਚ ਹੈ ਜੀ। ਥੈਂਕ ਯੂ। ਬਿਲਕੁਲ ਠੀਕ ਹੈ। ਗਰਚਾ ਬ੍ਰਦਰਜ਼ ਦੀ ਮੀਟ ਸ਼ਾਪ ਇੱਕ ਨਵੀਂ ਖੁੱਲ ਰਹੀ ਹੈ ਜੀ, ਤੇ ਗ੍ਰੈਂਡ ਓਪਨਿੰਗ ਹੋ ਰਹੀ ਹੈ ਪਰਸੋਂ ਨੂੰ 7595 6 ਸਟਰੀਟ ਬਰਨਵੀ ਦੇ ਵਿੱਚ। 604 359 4400 ਤੁਸੀਂ ਗ੍ਰੈਂਡ ਓਪਨਿੰਗ ਦਾ ਫਾਇਦਾ ਲੈ ਸਕਦੇ ਹੋ। ਸਰ ਗੁਰਬਖਸ਼ ਸਿੰਘ ਜੀ। ਹੈਲੋ ਜੀ। हाँ जी भाई, जो पहला तो अपना बेनती भी तुम यूट्यूब पर सानू अगे की हो गया पत्ती दी खबर जी। नहीं जी, मैं तो पत्ती दी खबर सुना के हटे ਇਹਦੀ ਤਾਂ ਸੁਣ ਲੈਣੇ, ਜੋ ਜਦੋਂ ਮਾਰੀ ਸੋਨੇ ਦੇ ਵਿੱਚ ਆ ਜਾਂਦੀਆਂ ਸੀਗੀਆਂ ਫੋਨ ਤੇ। ਉਹ ਚੈਨਲ ਜੀ ਥੋੜੇ ਦਿਨਾਂ ਲਈ ਬੰਦ ਹੋਇਆ। ਇੱਕ ਨਵਾਂ ਚੈਨਲ ਮੈਂ ਸ਼ੁਰੂ ਕੀਤਾ, ਉਹ ਥੋੜਾ ਜਿਹਾ ਕਾਪੀਰਾਈਟ ਦਾ ਚੱਕਰ ਪੈ ਗਿਆ ਸੀ, ਚੱਲ ਪੈਣਾ ਇੱਕ ਅੱਧੇ ਦਿਨ ਚ। ਕੋਈ ਨਾ ਚੱਲ ਪੋ ਫਿਰ ਠੀਕ ਹੈ। ਤਾਂ ਉਹਦੇ ਅਦਾਸ ਜੋ ਹੱਥ ਨਾਲ ਦਿਨ ਹੋ ਗਏ ਸਾਰੀ ਸੁਣਿਆ ਨਹੀਂ ਜਾਂਦਾ, ਕੋਈ ਟਾਈਮ ਨਹੀਂ ਲੱਗਦਾ। ਕਿਸੇ ਜਵਾਕ ਨੂੰ ਕਿਉਂ ਮੇਰੇ ਨਾਲ ਗੱਲ ਕਰੂਗਾ, ਮੈਂ ਭੇਜ ਦੂੰਗਾ ਉਹਨੂੰ ਨਵਾਂ ਚੈਨਲ। ਠੀਕ ਆ ਜੀ, ਧੰਨਵਾਦ ਜੀ। ਹੁਣ ਕਰਾ ਇੱਕ ਮਿੰਟ ਕਰਾ ਜੀ ਗੱਲ ਹੁਣੇ ਕਰਵਾ ਦਿਓ। 1 ਵਜੇ ਤੋਂ ਬਾਅਦ ਕਰਵਾ ਦਿਓ ਜੀ ਮੇਰੇ ਨੰਬਰ ਤੇ। ਬਾਈ ਠੀਕ ਹੈ ਜੀ। ਹੈਲੋ। ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਹਾਂਜੀ, ਕਿਹੜਾ YouTube ਤੇ ਆਪਣਾ? ਮੈਂ ਚੈਨਲ ਭੇਜ ਦੂੰਗਾ ਜੀ, ਮੈਨੂੰ ਸੈੱਲ ਫੋਨ ਤੇ ਮੈਨੂੰ ਕੰਟੈਕਟ ਕਰ ਲਿਓ 604 729 1224। ਠੀਕ ਹੈ ਜੀ, ਚੰਗਾ ਜੀ, ਥੈਂਕ ਯੂ। ਗੁਰਜੀਤ ਸਿੰਘ ਜੀ, ਲਾਈਨ ਨੰਬਰ 1 ਤੁਸੀਂ ਏਅਰ ਤੇ ਹੋ। ਹੈਲੋ, ਸਤਿ ਸ਼੍ਰੀ ਅਕਾਲ ਬਾਈ ਜੀ। ਜੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਹੈ ਜੀ? ਵਧੀਆ ਕਾਇਮ ਆ ਪੂਰੇ ਜਮਾਂ ਹੀ। ਮੈਂ ਕਹਿੰਦਾ ਵੀ ਦੁਗਦੀ ਰਗ ਤੇ ਹੱਥ ਰੱਖ ਦਿੰਦੇ ਬਾਈ ਹੋਣੀ ਹੈ ਜੀ। ਮੇਰਾ ਭਾਣਜਾ ਗਿਆ ਹੋਇਆ ਜੀ ਇੰਡੀਆ, ਉਹਨੂੰ ਹੋ ਗਏ 2-2.5 ਸਾਲ ਹੋ ਗਏ ਗਏ ਨੂੰ। ਉਹਦੇ ਬੱਚਿਆਂ ਨੂੰ ਜਦੋਂ ਪੁੱਛੀਦਾ ਵੀ ਆਉਣਾ, ਉਹਦੇ ਕਿਉਂ ਇੱਥੇ ਕੀ ਕਰਨ ਆਉਣਾ ਸੀ। ਹਾਂ, ਐਤਕੀ ਉਹਨੇ ਝੋਨਾ ਝਾਨਾ ਵੀ ਆਪ ਲਾਇਆ ਸੀ, ਵੱਡਾ ਮੋਟਾ ਨਾਲ ਟਰੈਕਟਰ ਵੀ ਚਲਾਉਂਦਾ, ਤੇ ਉਹਨਾਂ ਦੇ ਨਜ਼ਾਰੇ ਆ ਕਹਿੰਦੇ ਇੱਥੇ, ਅਸੀਂ ਤਾਂ ਨਹੀਂ ਆਉਂਦੇ। ਵਿਗੜ ਗਏ। ਕੰਗ ਸਾਹਿਬ ਤੁਸੀਂ ਸੁਣਾਓ। ਗਿੱਲ ਸਾਹਿਬ, ਮੈਂ ਸੋਚਦਾ ਹਾਂ ਜਿਹਨਾਂ ਨੇ ਤਾਂ ਘਰ ਬਾਰ ਇੱਥੇ ਬਣਾ ਲਿਆ ਤੇ ਬੱਚੇ ਇੱਥੇ ਦੇ ਬੋਰ ਲਿਆ, ਉਹ ਤਾਂ ਬਈ ਇੱਕ ਪਾਸਾ ਕਰਨਾ ਪੈਣਾ। ਵੈਸੇ ਤਾਂ ਕੋਈ ਹੈ ਨਾ, ਕੋਈ ਆਂਢੀ ਗੁਆਂਢੀ ਜਾਂ ਪਤਾ ਲੱਗਦਾ ਕੋਈ ਰਿਸ਼ਤੇਦਾਰ ਵੀ ਕੋਈ ਜਦੋਂ ਵੇਚਦਾ ਇਹਦਾ ਦੁੱਖ ਤਾਂ ਬੜਾ ਹੁੰਦਾ, ਕਿਉਂਕਿ ਆਪਾਂ ਵਿਚਰੇ ਹੁੰਦੇ ਉੱਥੋਂ ਦੀ। ਪਰ ਇਹ ਤਕੋੜੀ ਸੱਚਾਈ ਆ ਵੀ ਇਹ ਤਾਂ ਕੰਮ ਕਰਨਾ ਪੈਣਾ। ਹਾਂ, ਜਿਹੜੇ 5-7 ਸਾਲਾਂ ਤੋਂ ਆ ਰਹੇ ਆ ਉਹਨਾਂ ਦਾ ਕੁਛ ਬਣਨਾ ਇੱਥੇ ਵੀ ਹੈ ਨਹੀਂ ਤਾਂ ਪਿਛਲਾ ਉੱਜੜ ਜਾਣਾ। ਉਹਨਾਂ ਨੂੰ ਥੋੜਾ ਦੇਖ ਸੋਚ ਕੇ ਇੱਕ ਮੈਨੂੰ ਲੱਗਦਾ ਵੀ ਕੰਮ ਕਰਨਾ ਚਾਹੀਦਾ। ਉਹ ਤਾਂ ਚੰਗੀ ਗੱਲ ਵੀ ਉਹ ਸਾਂਭੀ ਰੱਖਣ ਵਧੀਆ, ਕਿਉਂਕਿ ਉਮਰਾਂ ਦੇ ਤਕਾਜ਼ੇ ਆ ਵੀ ਕਿੰਨਾ ਕੁ ਬੰਦਾ ਕਿੰਨਾ ਕੁ ਚਿਰ ਜੀਂਦਾ ਰਹਿਣਾ, ਹਨਾ ਵੀ 5-7 ਸਾਲ ਕਹਿਣਗੇ ਬੱਚਿਆਂ ਦੇ ਭਵਿੱਖ ਲਈ ਉੱਥੇ ਚੱਲੇ ਆ ਤੇ ਉੱਥੇ ਬਣਾਵਾਂਗੇ। ਉਹਨਾਂ ਲਈ ਹਾਰਡ ਹੈ, ਉਹਨਾਂ ਨੂੰ ਸੋਚ ਹੀ ਲੈਣਾ ਚਾਹੀਦਾ, ਉਹਨਾਂ ਤੋਂ ਉੱਥੇ ਆਪਣਾ ਬਣਾ ਕੇ ਰੱਖਣਾ ਚਾਹੀਦਾ। ਬਾਕੀ ਆਪਣੀਆਂ ਜ਼ਮੀਨਾਂ ਵੀ ਜਿਹੜੀਆਂ ਉਹਨਾਂ ਨੇ ਲੈਣੀਆਂ, ਜਿਹੜੇ ਉੱਥੇ ਥੋੜੇ ਬਹੁਤੇ ਰਹਿਣਗੇ। ਤੇ ਮੇਰਾ ਮਤਲਬ ਦੱਸਦਾ, ਪਰ ਹੈ ਬੜੀ ਦੁੱਖ ਵਾਲੀ ਕਹਾਣੀ ਆ। ਧੰਨਵਾਦ ਜੀ। ਬਿਲਕੁਲ ਹੈ ਦੁੱਖ ਦੀ ਕਹਾਣੀ ਆ। ਹੁਣ ਕਰੀਏ ਕੀ, ਕੰਮ ਖਰਾਬ ਹੈ ਜੀ। ਸਮਾਂ ਮੇਰੇ ਕੋਲ ਘੱਟ ਗਿਆ ਹੁਣ। ਸੁਨੇਹੇ ਕੁਛ ਪੜ੍ਹਨੇ ਨੇ ਵਪਾਰਕ, ਤੇ ਗੱਲ ਅਖੀਰ 'ਚ ਇਹ ਆ ਵੀ ਰਾਂਝਾ ਰਾਜੀ ਰੱਖੋ ਮਿੱਤਰੋ। ਹੁਣ ਜਿਵੇਂ ਵਿੱਚ ਵਿਚਾਲੇ ਫਸਿਆ, ਹੁਣ ਝਿੰਗਾਂ ਦੇ ਵਿੱਚ ਪਹਾੜੀ ਕਿੱਕਰ ਦੀਆਂ ਨੇ, ਜਿੱਥੇ ਕਿ ਬੈਠੇ ਹੋ ਇੱਥੇ ਬਹਿ ਕੇ ਆਨੰਦ ਲੈ ਲਓ। ਜਿਹੜੇ ਆ ਕੰਡੇ ਨੇ ਨਾ ਫੁੱਲਾਂ ਵਰਗੇ ਨੇ, ਬਸ ਹੋਰ ਕੱਢਣ ਪਾਉਣ ਨੂੰ ਕੁਛ ਨਹੀਂ। ਕੰਨੇ ਨਾ ਭੋਰੋ ਆਪਣੇ। ਬਈ ਸੋਮਵਾਰ ਨੂੰ ਫਿਰ ਆ ਕੇ ਗੱਲਬਾਤ ਕਰਦੇ ਹਾਂ, ਫਿਰ ਤੋਰਾਂਗੇ ਗੱਲਬਾਤ। ਉਦੋਂ ਪ੍ਰਵਾਸ ਦੇ ਵਿੱਚ ਹੀ ਵਿਦਿਆਰਥੀਆਂ ਤੇ ਵਿਦਿਆਰਥਣਾਂ ਦੀ ਗੱਲ ਕਰਨੀ ਹੈ ਕਿ ਭਵਿੱਖ ਕੀ ਹੈ। ਮਾਣਕ ਤੇ ਰੱਬ ਰਾਖਾ ਚੜ੍ਹਦੀ ਕਲਾ 'ਚ ਰਹੋ।